ਦਾ ਸਫ਼ਰ ਅਤੇ ਟ੍ਰੇਨ ਵਿੱਚ ਕੀਤਾ ਸਫ਼ਰ ਬਹੁਤ ਹੀ ਮੇਲ ਖਾਂਦੇ ਨੇ। ਆਪਾਂ ਜੀਵਨ ਦਾ ਸਫ਼ਰ ਆਪਣੇ ਬਚਪਨ ਤੋਂ ਸ਼ੁਰੂ ਕਰਦੇ ਹਾਂ, ਬੁਢਾਪੇ ਤੱਕ ਜਾਂਦਾ ਹੈ, ਕਈਆਂ ਦਾ ਬੁਢਾਪੇ ਤੱਕ ਨਹੀਂ ਜਾਂਦਾ, ਕਈਆਂ ਦਾ ਬਚਪਨ ਵਿੱਚ ਹੀ ਸਫ਼ਰ ਖਤਮ ਹੋ ਜਾਂਦਾ। ਮੰਜ਼ਿਲ ਤੱਕ ਪਹੁੰਚਣ ਤੋਂ ਪਹਿਲਾਂ ਆਪਾਂ ਕਈ ਚੀਜ਼ਾਂ ਦੇਖਦੇ ਹਾਂ, ਟ੍ਰੇਨ ਵਿੱਚ ਵੀ ਅਤੇ ਆਪਣੇ ਜੀਵਨ ਦੇ ਵਿੱਚ ਵੀ। ਟ੍ਰੇਨ ਵਿੱਚ ਆਪਾਂ ਸ਼ਹਿਰ ਦੇਖਦੇ ਹਾਂ, ਬਿਲਡਿੰਗਾਂ ਦੇਖਦੇ ਹਾਂ, ਪਿੰਡ ਦੇਖਦੇ ਹਾਂ, ਪਰ ਜੀਵਨ ਦੇ ਵਿੱਚ ਆਪਾਂ ਖੁਸ਼ੀਆਂ, ਸੰਘਰਸ਼, ਭੈਣ ਭਰਾ, ਦੋਸਤ, ਦੁੱਖ ਸੁੱਖ ਬੜਾ ਕੁਛ ਦੇਖਦੇ ਹਾਂ। ਪਹਿਲੇ ਐਪੀਸੋਡ ਵਿੱਚ ਆਪਣੇ ਨਾਲ ਜੁੜ ਕੇ ਬੈਠੇ ਨੇ ਮੇਰੀ ਮੰਮੀ ਜੀ, ਕਿਉਂਕਿ ਅਸੀਂ ਸੋਚਿਆ ਕਿ ਇਸ ਪ੍ਰੋਗਰਾਮ ਦੀ ਸ਼ੁਰੂਆਤ ਆਪਣੇ ਘਰ 'ਚੋਂ ਹੀ ਕਰਦੇ ਹਾਂ, ਆਪਣੇ ਮੰਮੀ ਦੇ ਜੀਵਨ ਬਾਰੇ ਹੀ ਜਾਣਦੇ ਹਾਂ। ਉਹਨਾਂ ਨੇ ਸਫ਼ਰ ਦੇ ਵਿੱਚ, ਆਪਣੀ ਜ਼ਿੰਦਗੀ ਦੇ ਸਫ਼ਰ ਵਿੱਚ ਉਹਨਾਂ ਨੇ ਕੀ ਖੁਸ਼ੀਆਂ ਦੇਖੀਆਂ, ਕੀ ਗਮ ਦੇਖੇ, ਕੀ ਸੰਘਰਸ਼ ਦੇਖਿਆ, ਉਹਨਾਂ ਦਾ ਬਚਪਨ, ਜਵਾਨੀ ਉਹਨਾਂ ਨੇ ਕੀ ਦੇਖਿਆ ਅਤੇ ਅੱਜ ਕੱਲ੍ਹ ਕੀ ਬਦਲਾਵ ਆਇਆ ਹੋਇਆ। ਸੋ ਆਪਣੇ ਨਾਲ ਬੈਠੇ ਨੇ ਮੇਰੇ ਮੰਮੀ ਜੀ ਅਤੇ ਮੇਰੀ ਵਾਈਫ ਸੀਰਤ, ਅਸੀਂ ਅੱਜ ਉਹਨਾਂ ਦੇ ਜੀਵਨ ਬਾਰੇ ਕੁਛ ਜਾਣਾਂਗੇ। ਸੋ ਮੰਮੀ ਜੀ, ਤੁਹਾਡੇ ਜੀਵਨ ਦੀ ਸ਼ੁਰੂਆਤ, ਤੁਹਾਡੇ ਸਫ਼ਰ ਦੀ ਸ਼ੁਰੂਆਤ ਦੱਸੋ ਵੀ ਕਿੱਥੋਂ ਹੋਈ, ਆਪਣੇ ਬਚਪਨ ਬਾਰੇ ਕੁਝ ਦੱਸੋ, ਆਪਣੇ ਜੀਵਨ ਦੀ ਸ਼ੁਰੂਆਤ ਬਾਰੇ ਦੱਸੋ। ਮੇਰਾ ਜਨਮ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਹੋਇਆ, ਪਿੰਡ ਮਨਾਉਣਾ, ਸੰਧੂ ਪਰਿਵਾਰ 'ਚੋਂ ਅਸੀਂ। 63 ਵਿੱਚ ਮੇਰਾ ਜਨਮ ਹੋਇਆ, 65 ਵਿੱਚ ਮੇਰੇ ਪਾਪਾ ਜੀ ਹੋਣੀ ਪੈਲੀ ਇੱਥੇ ਆ ਕੇ ਉਹਨਾਂ ਖਰੀਦ ਲਈ ਪਟਿਆਲੇ ਜ਼ਿਲ੍ਹੇ 'ਚ, ਪਿੰਡ ਚਿੱਚੜਵਾਲਾ। ਪਿੰਡ ਚਿੱਚੜਵਾਲਾ ਪਟਿਆਲੇ ਤੋਂ ਕਿੰਨੀ ਕੁ ਦੂਰ ਪੈਂਦਾ? 70 ਕਿਲੋਮੀਟਰ ਦੂਰ ਪੈਂਦਾ। ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ ਪੈਂਦਾ, ਘੱਗਰ ਏਰੀਆ। ਪਿਛਲੇ ਪਿੰਡ ਦੀ ਤਾਂ ਮੈਨੂੰ ਕੋਈ ਯਾਦ ਨਹੀਂ ਹੈਗੀ, ਇੱਥੋਂ ਦਾ ਬਚਪਨ ਸਾਰਾ ਮੈਂ ਵੇਖਿਆ, ਮੈਨੂੰ ਯਾਦ ਹੈ। ਪਿੱਛੇ ਤਾਂ ਅਸੀਂ, ਮੈਂ ਬਹੁਤ ਛੋਟੀ ਸਾਂ ਜਦੋਂ ਅਸੀਂ ਆ ਗਏ ਸਾਂ। ਬਾਅਦ 'ਚ ਫਿਰ ਅਸੀਂ ਆਪਣੇ ਪਿੰਡ ਜਾਂਦੇ ਸੀ ਰਿਸ਼ਤੇਦਾਰਾਂ ਨੂੰ ਮਿਲਣ, ਵਿਆਹਾਂ 'ਤੇ। ਉਦੋਂ ਫਿਰ ਮੈਂ ਆਪਣਾ ਪਿੰਡ ਵੇਖਿਆ। ਇੱਥੇ ਹੀ ਮੈਂ ਪਲੀ, ਇੱਥੇ ਹੀ ਵੱਡੀ ਹੋਈ ਚਿੱਚੜ ਵਾਲੇ। ਚਿੱਚੜ ਵਾਲੇ ਦਾ ਨਾਮ ਕਰੀਮ ਨਗਰ ਵੀ ਹੈਗਾ ਸੁਣਿਆ? ਹਾਂਜੀ, ਕਾਗਜ਼ਾਂ 'ਚ ਕਰੀਮ ਨਗਰ ਹੈ, ਉਂਝ ਚਿੱਚੜ ਵਾਲੇ ਹੀ ਬੋਲਦੇ ਨੇ। ਕਾਫੀ ਪੁਰਾਣਾ ਪਿੰਡ ਹੈ, ਬਾਜੀਗਰ ਬਹੁਤ ਨੇ, ਜ਼ਿਮੀਂਦਾਰ 50-60 ਘਰ ਨੇ ਬਸ। ਮੇਰੇ ਪਰਿਵਾਰ 'ਚ ਅਸੀਂ 6 ਭੈਣ ਭਰਾ ਸੀ। ਪਹਿਲੋਂ ਮੇਰੇ ਤੋਂ ਮੇਰਾ ਭਰਾ ਵੱਡਾ ਸੀ, 4 ਭੈਣ ਭਰਾ ਮੇਰੇ ਤੋਂ ਛੋਟੇ ਸੀ। ਵੱਡੇ ਭਰਾ ਦਾ ਨਾਮ ਕੁਲਵੰਤ ਸਿੰਘ ਸੀ, ਕੰਤਾ ਕਹਿ ਕੇ ਬੋਲਦੇ ਸੀ ਉਹਨੂੰ। ਮੇਰਾ ਨਾਮ ਕੁਲਵੰਤ ਕੌਰ ਸੀ, ਮੈਨੂੰ ਕੰਤੀ ਕਹਿੰਦੇ ਸੀ। ਅਤੇ ਛੋਟੇ ਭਰਾਵਾਂ ਦਾ ਨਾਮ? ਛੋਟਾ ਮੇਰੇ ਤੋਂ ਛੋਟਾ ਸੁਖਬੀਰ ਸਿੰਘ ਉਰਫ ਸੁੱਖਾ, ਉਦੋਂ ਛੋਟੀ ਰਜਵੰਤ ਕੌਰ, ਉਹਨੂੰ ਮੰਤੀ ਕਹਿ ਕੇ ਪਿਆਰ ਨਾਲ ਕਹਿੰਦੇ ਸੀ। ਬਸ ਐਵੇਂ ਛੋਟੇ ਨਾਮ ਰੱਖੇ ਸੀ ਘਰਦਿਆਂ ਨੇ। ਉਹਦੇ ਤੋਂ ਛੋਟਾ ਸਾਹਿਬ ਸਿੰਘ, ਉਹਦੇ ਤੋਂ ਛੋਟਾ ਦਿਲਬਾਗ ਸਿੰਘ। ਤੁਹਾਡੇ ਮੰਮੀ ਡੈਡੀ ਦਾ ਨਾਮ? ਮੇਰੇ ਡੈਡੀ ਦਾ ਨਾਮ ਜਗਤਾਰ ਸਿੰਘ ਸੀ, ਮੰਮੀ ਦਾ ਨਾਮ ਮਿੰਦਰ ਕੌਰ ਸੀ। ਅਸੀਂ ਆਪਣੇ ਪਿਓ ਨੂੰ ਚਾਚਾ ਕਹਿੰਦੇ ਸੀ, ਮਾਂ ਨੂੰ ਚਾਚੀ ਕਹਿੰਦੇ ਸੀ, ਕਿਉਂਕਿ ਸਾਡਾ ਇਕੱਠਾ ਪਰਿਵਾਰ ਸੀ। ਮੇਰੇ ਡੈਡੀ ਨੂੰ 4 ਭਰਾ ਸੀ, ਜੋ ਉਹਨਾਂ ਦੇ ਬੱਚੇ ਪਹਿਲੋਂ ਮੇਰੇ ਮੰਮੀ ਬਾਅਦ 'ਚ ਵਿਆਹੇ ਸਨ, ਉਹ ਚਾਚੀ ਕਹਿੰਦੇ ਸੀ, ਅਸੀਂ ਵੀ ਚਾਚੀ ਕਹਿੰਦੇ ਸੀ। ਜਿਹੜੀ ਸਾਡੀ ਤਾਈ ਸੀ ਉਹਨੂੰ ਵੀ ਅਸੀਂ ਸਾਰੇ ਚਾਚੀ ਕਹਿੰਦੇ ਸੀ, ਜਿਹੜੀ ਚਾਚੀ ਸੀ ਉਹਨੂੰ ਅਸੀਂ ਬੀਬੀ ਕਹਿੰਦੇ ਸੀ, ਜਿਹੜਾ ਮੇਰਾ ਚਾਚਾ ਸੀ ਉਹਨੂੰ ਅਸੀਂ ਬਾਪੂ ਕਹਿੰਦੇ ਸੀ। ਵੱਡੇ ਭੈਣ ਭਰਾਵਾਂ ਵੱਲ ਵੇਖ ਕੇ ਉਵੇਂ, ਹਾਂ, ਜਿਵੇਂ ਇੱਕ ਪਰਿਵਾਰ ਦੇ ਜੀ ਕਹਿੰਦੇ ਸੀ, ਉਵੇਂ ਦੂਜੇ ਕਿਸੇ ਨਹੀਂ, ਕਿਸੇ ਸਾਨੂੰ ਇਹ ਦੱਸਿਆ ਹੀ ਨਹੀਂ ਵੀ ਇਹ ਚਾਚਾ, ਇਹ ਤਾਇਆ, ਇਹਨੂੰ ਐਵੇਂ ਕਹਿਣਾ, ਜਿਵੇਂ ਉਹਨਾਂ ਵੱਲ ਵੇਖ ਕੇ ਜੋ ਕਹਿੰਦੇ ਸੀ ਉਹੀ। ਕੋਈ ਫਰਕ ਹੀ ਨਹੀਂ ਸੀ ਰਿਸ਼ਤਿਆਂ। ਹਾਂਜੀ। ਹੋਰ ਤੁਹਾਡੇ ਪਿੰਡ ਦੇ ਵਿੱਚ ਜਾਂ ਤੁਹਾਡੇ ਘਰ ਦੇ ਨੇੜੇ ਆਂਢ ਗੁਆਂਢ ਸੀ ਜਾਂ ਤੁਸੀਂ ਡੇਰੇ ਤੇ ਰਹਿੰਦੇ ਸੀ? ਉੱਧਰੋਂ ਜਦੋਂ ਜ਼ਮੀਨ ਵੇਚ ਕੇ ਉੱਧਰੋਂ ਜ਼ਮੀਨ ਇੱਥੇ ਆ ਕੇ ਖਰੀਦੀ ਹੈ, 3 ਘਰ ਮੇਰੇ ਨਾਨਕਿਆਂ ਦੇ ਆਏ ਸੀ। ਮੇਰੇ ਨਾਨੇ ਹੋਣੀ 3 ਭਰਾ ਸੀ ਅਤੇ 4 ਭਰਾ ਮੇਰੇ ਚਾਚਾ ਜੀ ਹੋਣੀ ਸੀ, ਅਤੇ 7 ਘਰ ਇਕੱਠੇ ਆਏ ਸਨ ਅਤੇ ਇਕੱਠਾ ਹੀ ਇਹਨਾਂ ਡੇਰਾ ਪਾਇਆ ਸੀ ਆ ਕੇ। ਇਕੱਠੀ ਜ਼ਮੀਨ ਲਈ ਸੀ 100-200 ਕਿੱਲਾ, ਜਿੰਨੀ ਜਿੰਨੀ ਸਾਰਿਆਂ ਦੇ ਹਿੱਸੇ 'ਚ 250 ਕਿੱਲਾ ਜ਼ਮੀਨ ਇਹਨਾਂ ਇਕੱਠੀ ਲਈ ਸੀ ਆ ਕੇ। ਬਸ ਸਾਰਾ ਇਕੱਠਾ ਹੀ ਡੇਰਾ ਸੀ ਸਾਡੇ ਵਿੱਚੇ, ਮਾਸੀਆਂ, ਮਾਮੇ, ਚਾਚੇ, ਤਾਏ, ਉਹਨਾਂ ਦੇ ਬੱਚੇ, ਸਾਰਿਆਂ ਦੇ ਪਰਿਵਾਰ ਸਨ, ਨਾਨੀਆਂ, ਨਾਨੇ ਸਾਰੇ ਮੌਜੂਦ ਸਨ, ਤਾਏ, ਤਾਈਆਂ ਸਾਰੇ ਬਜ਼ੁਰਗ ਹੋ ਕੇ ਗਏ ਨੇ, ਕੋਈ ਨਹੀਂ ਘੱਟ ਉਮਰ 'ਚ ਕੋਈ ਨਹੀਂ ਗਿਆ। ਸਭ ਤੋਂ ਜ਼ਿਆਦਾ ਪਿਆਰ ਤੁਹਾਨੂੰ ਬਚਪਨ 'ਚ ਕਿੱਥੋਂ ਮਿਲਿਆ? ਸਭ ਤੋਂ ਜ਼ਿਆਦਾ ਲਗਾਵ ਤੁਹਾਡਾ ਕਿਹਦੇ ਨਾਲ ਸੀ? ਦਾਦੀ ਨਾਲ ਲਗਾਵ ਬਹੁਤ ਸੀ, ਜਿਵੇਂ ਵੀ ਸਾਰੇ ਬੱਚਿਆਂ ਨੂੰ ਬਹੁਤ ਪਿਆਰ ਕਰਦੀ ਸੀ ਸਾਡੀ ਦਾਦੀ। ਦਾਦਾ ਜੀ ਤਾਂ ਅਸੀਂ ਨਹੀਂ ਵੇਖੇ, ਉਹ ਤਾਂ ਸਾਡੇ ਬਹੁਤ ਹੀ ਛੋਟੇ ਸਨ ਉਹ ਜਦੋਂ ਉਹਨਾਂ ਦੀ ਡੈਥ ਹੋ ਗਈ ਸੀ, ਅਤੇ ਦਾਦੀ ਕਾਫੀ ਬਜ਼ੁਰਗ ਹੋ ਕੇ ਸੁਰਗਵਾਸ ਹੋਏ ਨੇ। ਮੇਰਾ ਵਿਆਹ ਤੋਂ ਬਾਅਦ ਮੇਰੇ 4 ਬੱਚੇ ਵੀ ਹੋ ਗਏ ਸੀ, ਮੇਰੀ ਦਾਦੀ ਸੋਨੇ ਦੀ ਪੌੜੀ ਚੜ੍ਹੀ ਸੀ, 5ਵੀਂ ਪੀੜ੍ਹੀ 'ਚ ਉਹਨਾਂ ਦੀ ਡੈਥ ਹੋਈ। ਅਤੇ ਸੋਨੇ ਦੀ ਪੌੜੀ, ਇਹਦਾ ਕੀ ਰਿਵਾਜ਼ ਸੀ ਤੁਹਾਡੇ? ਇਹ ਕੋਈ ਪਰੰਪਰਾ ਹੈ, ਹੁਣ ਵੀ ਹੈਗਾ ਵੀ ਜਿਹਦੀ 5ਵੀਂ ਪੀੜ੍ਹੀ ਸ਼ੁਰੂ ਹੋ ਜਾਵੇ, ਪੋਤਾ 5ਵੀਂ ਪੀੜ੍ਹੀ ਦਾ ਪੋਤਾ ਜਿਹਦੇ ਹੋ ਜਾਵੇ, ਉਹਨੂੰ ਸੋਨੇ ਦੀ ਪੌੜੀ ਚੜ੍ਹਾਉਂਦੇ ਨੇ। ਛੋਟੇ ਜਿਹੇ ਸੋਨੇ ਦੀ
ਦੋ ਡੰਡੇ ਉੱਧਰ ਅਤੇ ਪੰਜ ਡੰਡੇ ਲਾ ਕੇ ਅਤੇ ਫਿਰ ਜਦੋਂ ਉਹਦਾ ਸੰਸਕਾਰ ਕੀਤਾ ਸੀ ਉਹਦੇ ਗੂਠੇ ਨੂੰ ਛੁਆ ਕੇ ਫਿਰ ਉਹ ਲਾਗੀਆਂ ਨੂੰ ਦੇ ਦਿੰਦੇ ਨੇ ਜਿਹੜੇ ਸਾਡੇ ਪਿੰਡ ਦੇ ਪੈਂਚ ਨਾਈ ਜਿਹੜੇ ਹੁੰਦੇ ਨੇ। ਤੁਹਾਡੇ ਕਿੰਨੇ ਮਤਲਬ ਤੁਹਾਡੇ ਸਾਰੇ ਪੰਜ ਛੇ ਜਿੰਨੇ ਵੀ ਪਰਿਵਾਰ ਸੀ ਤੁਹਾਡੇ ਮਾਮੇ ਮਾਸੀਆਂ ਦੇ ਇਕੱਠੇ ਹੀ ਡੇਰਾ ਸੀ ਤੁਹਾਡਾ? ਹਾਂ ਇਕੱਠੇ। ਕਿੰਨੇ ਬੱਚੇ ਸੀ ਟੋਟਲ? ਜਿਵੇਂ ਸਾਰੇ 50-60 ਜੀ ਤੇ ਹੋਣਗੇ, ਬਾਕੀ ਜਿਵੇਂ ਮੇਰੀਆਂ ਮਾਸੀਆਂ ਲੱਗਦੀਆਂ ਸੀ ਉਹਨਾਂ ਦੇ ਬੱਚੇ ਵੀ ਆਏ ਰਹਿੰਦੇ ਸੀ। ਪਹਿਲੋਂ ਕਿਹੜਾ ਬੱਚੇ ਪੜ੍ਹਦੇ ਸੀ, ਜੇ ਨਾਨਕੇ ਆ ਜਾਣਾ 6-6 ਮਹੀਨੇ ਰਹਿ ਜਾਣਾ। ਮੇਰੀਆਂ ਮਾਸੀਆਂ ਦੇ ਵੀ ਬੱਚੇ ਆਉਂਦੇ ਸੀ, ਦੂਜੀਆਂ ਮਾਸੀਆਂ ਦੇ ਵੀ ਆਉਂਦੇ ਸੀ, ਰਿਸ਼ਤੇਦਾਰਾਂ 'ਚ ਵੀ ਕੋਈ ਨਾ ਕੋਈ ਬੱਚਾ, ਕਿਸੇ ਦਾ ਭਤੀਜਾ ਕਿਸੇ ਦਾ ਭਰਾ ਕੋਲ ਆਇਆ ਰਹਿੰਦਾ ਸੀ। ਪੂਰਾ ਰੌਣਕ ਅਤੇ ਗੜ ਸੀ। ਇਕੱਲਾ ਸਾਡਾ ਆਪਣਾ ਹੀ ਡੇਰਾ ਸੀ, ਕੋਈ ਬਾਹਰ ਦਾ ਲਾਂਭ ਦਾ ਓਪਰਾ ਜੀ ਨਹੀਂ ਸੀ ਹੈਗਾ, ਅਤੇ ਨਾ ਕੋਈ ਸਾਨੂੰ ਰੁਕਾਵਟ ਸੀ ਵੀ ਇਹਦੇ ਘਰ ਨਹੀਂ ਜਾਣਾ ਉਹਦੇ ਘਰ ਨਹੀਂ ਜਾਣਾ। ਓਪਰਾ ਕੋਈ ਹੈ ਨਹੀਂ ਸੀ, ਇਕੱਠੇ ਅਸੀਂ ਰਹਿੰਦੇ ਸੀ, ਕੰਧ ਕੌਲਾ ਹੈ ਨਹੀਂ ਸੀ। ਆਪਣੇ ਆਪਣੇ ਛੋਟੇ ਛੋਟੇ ਸਾਰਿਆਂ ਨੇ, ਜਿਵੇਂ ਉਦੋਂ ਦੇ ਹਾਲਾਤ ਨਾਲ ਘਰ ਸੀ, ਕੱਚੇ ਘਰ ਸੀ, ਕੋਈ ਕੰਧ ਨਹੀਂ ਸੀ, ਕੋਈ ਗੇਟ ਨਹੀਂ ਸੀ, ਬਸ ਇਕੱਠਾ ਵਿਹੜਾ ਸੀ। ਤੁਹਾਡਾ ਤੁਸੀਂ ਦੱਸਿਆ 63-65 ਚ ਜਨਮ ਹੋਇਆ ਤੇ ਹੁਣ ਆਪਾਂ 2022 ਦੇ ਵਿੱਚ ਚੱਲਦੇ ਪਏ ਹਾਂ, ਬਹੁਤ ਸਮਾਂ ਹੋ ਗਿਆ। ਉਸ ਬਚਪਨ ਵਿੱਚ ਤੇ ਇਸ ਬਚਪਨ ਵਿੱਚ, ਅੱਜ ਦੇ ਬਚਪਨ ਜਿਹੜੇ ਤੁਹਾਡੇ ਪੋਤਰੇ ਨੇ ਦੋਹਤਰੇ ਨੇ, ਉਹਨਾਂ ਦੇ ਵਿੱਚ ਕੋਈ ਬਦਲਾਅ ਮਹਿਸੂਸ ਹੁੰਦਾ ਜਾਂ ਮਨ 'ਚ ਗੱਲ ਆਉਂਦੀ ਵੀ ਸਾਡਾ ਬਚਪਨ ਚੰਗਾ ਸੀ ਜਾਂ ਇਹਨਾਂ ਦਾ ਬਚਪਨ ਚੰਗਾ ਜਾਂ ਸਾਰਿਆਂ ਦਾ ਹੀ ਬਚਪਨ ਸੇਮ ਹੁੰਦਾ ਵਧੀਆ ਹੁੰਦਾ? ਕਿਉਂ ਹੁਣ ਦੇ ਬੱਚਿਆਂ ਦਾ ਤੇ ਸਾਡਾ ਬਹੁਤ ਫਰਕ ਹੈ। ਹੁਣ ਇੰਨਾ ਕੁਛ ਮਿਲਦਿਆਂ, ਇੰਨਾ ਸਮਾਨ ਮਿਲਦਿਆਂ ਫਿਰ ਵੀ ਬੱਚੇ ਅਪਸੈਟ ਹੋ ਜਾਂਦੇ ਨੇ, ਪਰ ਅਸੀਂ ਤਾਂ ਕਦੇ ਹੋਏ ਨਹੀਂ ਸਾਂ। ਸਾਨੂੰ ਤਾਂ ਘਰ ਦੀਆਂ ਚੀਜ਼ਾਂ ਹੀ ਨਾ ਕੋਈ, ਸਾਨੂੰ ਖਿਡੌਣੇ ਮਿਲਦੇ ਸੀ ਨਾ ਕੋਈ, ਉਦੋਂ ਸਾਨੂੰ ਇੰਨਾ ਇੰਨਾ ਘੁੰਮਣ ਘੁਮਾਉਣ ਦਾ ਹੁੰਦਾ ਸੀ, ਬਸ ਘਰ ਹੀ ਰੰਗ ਵਾਲੇ ਚੌਲ ਬਣਾਉਂਦੇ ਨੇ ਮਾਵਾਂ ਨੇ, ਫੁੱਲੇ ਬਣਾ ਕੇ ਲੈ ਆਉਣੇ, ਛੋਲੇ ਚੌਲ, ਬਾਕੀ ਮੱਸਿਆ ਵਾਲੇ ਦਿਨ ਦੁੱਧ ਨਹੀਂ ਸੀ ਰਿੜਕਦੇ, ਖੋਇਆ ਬਣਾ ਦੇਣਾ, ਆਹ ਹੀ ਚੀਜ਼ਾਂ ਸੀ ਸਾਡੇ ਖਾਣ ਨੂੰ। ਗੁੜ ਖਾ ਲੈਣਾ, ਛੱਲੀਆਂ ਚੱਬ ਲੈਣੀਆਂ, ਗੰਨੇ ਚੂਪ ਲੈਣੇ, ਮੁੱਲ ਦਾ ਤਾਂ ਕੁਛ ਵੀ ਨਹੀਂ ਸੀ ਹੁੰਦਾ, ਕੁਛ ਡੇਰਾ ਸੀ, ਡੇਰੇ 'ਤੇ ਤਾਂ ਜਮ੍ਹਾਂ ਹੀ ਨਹੀਂ ਸੀ ਹੁੰਦਾ। ਕੁਲਫੀ ਵਾਲਾ ਭਾਈ ਕਦੇ ਕਦਾਈ ਜ਼ਰੂਰ ਆ ਜਾਂਦਾ ਸੀ, ਕੁਲਫੀ ਕਿੰਨਾ ਕੁ ਚਾਅ ਚੜ੍ਹਦਾ ਸੀ ਕੁਲਫੀ ਵਾਲੇ ਭਾਈ ਨੂੰ ਵੇਖ ਕੇ, ਬਸ ਉਹਦੀ ਸਾਰੀ ਡਿੱਗੀ ਖਾਲੀ ਹੋ ਜਾਂਦੀ। ਉਦੋਂ ਤੁਸੀਂ ਕੀ ਰੁਪਈਏ ਦੀ ਕੁਲਫੀ ਹੁੰਦੀ ਸੀ ਜਾਂ ਆਟਾ ਦਾਣਾ ਕੀ ਦਿੰਦੇ ਹੁੰਦੇ? ਨਹੀਂ, 5 ਪੈਸੇ ਦੀ, 10 ਪੈਸੇ ਦੀ ਕੁਲਫੀ, ਇੱਕ 10 ਪੈਸੇ ਵਾਲੀ ਹੁੰਦੀ ਸੀ, ਇੱਕ 5 ਪੈਸੇ ਵਾਲੀ ਹੁੰਦੀ ਸੀ, 10 ਪੈਸੇ ਵਾਲੀ ਹੁੰਦੀ ਸੀ ਖੋਏ ਮਲਾਈ ਦੀ, ਤੇ ਇੱਕ 5 ਪੈਸੇ ਵਾਲੀ ਉਹ ਰੰਗ ਵਾਲੀ ਹੁੰਦੀ ਸੀ ਬਰਫ ਜੀ ਵਾਲੀ। ਕੁਲਫੀਆਂ ਦੇ ਚੋਕਲੇਟ ਚੁਕਲੇਟ ਫਲੇਵਰ ਕੁਛ ਨਹੀਂ ਸੀ? ਨਾ, ਚੋਕਲੇਟਾਂ ਦਾ ਪਤਾ ਹੀ ਨਹੀਂ ਸੀ ਕਿਸੇ ਨੂੰ ਕੀ ਹੁੰਦੀਆਂ। ਤੁਹਾਨੂੰ ਕੀ ਲੱਗਦਾ ਕਿ ਅੱਜ ਕੱਲ ਦੇ ਬੱਚੇ ਕਿਉਂ ਅਪਸੈਟ ਹੋ ਜਾਂਦੇ ਨੇ, ਕੀ ਕਾਰਨ, ਕੀ ਵੀ ਅਪਸੈਟ ਹੋ ਜਾਂਦੇ ਨੇ ਬੱਚੇ? ਪਤਾ ਨਹੀਂ ਕਿਉਂ ਅਪਸੈਟ ਹੋ ਜਾਂਦੇ, ਇਕੱਲੇ ਇਕੱਲੇ ਰਹਿੰਦੇ ਨੇ ਘਰਾਂ 'ਚ, ਮਾਂ ਪਿਓ ਤੋਂ ਖਿੱਝ ਜਾਂਦੇ ਨੇ ਇਕੱਲੇ ਹੋਣ ਕਰਕੇ। ਉਦੋਂ ਤੇ ਪਰਿਵਾਰਾਂ ਦੇ ਵਿੱਚ ਪਤਾ ਹੀ ਨਹੀਂ ਸੀ ਲੱਗਦਾ, ਇਕੱਠੇ ਖੇਡਣਾ, ਲੁਕਣ ਮੀਟੀਆਂ ਖੇਡਣਾ, ਗੁੱਡੀਆਂ ਪਟੋਲੇ, ਮਿੱਟੀ ਚੀਕਣੀ ਲੈ ਕੇ ਉਹਦੇ ਭਾਂਡੇ ਬਣਾ ਲੈਣੇ, ਬਲਦ ਢੱਗੇ ਬਣਾ ਲੈਣੇ, ਮੁੰਡੇ ਢੱਗੇ ਬਣਾਉਂਦੇ ਸੀ, ਕੁੜੀਆਂ ਥਾਲੀਆਂ ਕੌਲੀਆਂ, ਐਵੇਂ ਕਰਕੇ ਬਸ ਐਵੇਂ ਦਾ ਹੀ ਸਿਸਟਮ ਸੀ। ਥੱਕ ਟੁੱਟ ਕੇ ਬਸ ਉਵੇਂ ਪੈਰ ਧੋਣ ਵਾਲੇ ਲਿਬੜੇ ਪੈਰਾਂ 'ਚ ਹੀ ਸੌ ਜਾਈਦਾ ਸੀ, ਕਈ ਵਾਰੀ ਮਾਵਾਂ ਸੁੱਤਿਆਂ ਦੇ ਪੈਰ ਧੋਂਦੀਆਂ ਸੀ। ਅਤੇ ਜਦੋਂ ਤੁਸੀਂ ਛੋਟੇ ਹੁੰਦੇ ਸੀ, ਕਦੀ ਤੁਹਾਡੇ ਮਾਂ ਪਿਓ ਨੇ ਜਾਂ ਤੁਹਾਡੇ ਦਾਦਾ ਦਾਦੀ ਨੇ ਵੀ ਇਹ ਗੱਲ ਕੀਤੀ ਸੀ ਕਿ ਉਹਨਾਂ ਦਾ ਬਚਪਨ ਤੁਹਾਡੇ ਬਚਪਨ ਨਾਲੋਂ ਜ਼ਿਆਦਾ ਵਧੀਆ ਸੀ? ਕਦੀ ਇਹ ਗੱਲ ਹੋਈ ਕਿ ਨਹੀਂ? ਤੁਹਾਨੂੰ ਪਤਾ ਹੋਏ ਉਹਨਾਂ ਨੇ ਕਦੀ ਕਿਹਾ ਹੋਇਆ ਕਿ ਸਾਡਾ ਬਚਪਨ ਜ਼ਿਆਦਾ ਵਧੀਆ ਸੀ? ਐਵੇਂ ਦੀਆਂ ਥੋੜ੍ਹੀਆਂ ਬਹੁਤੀਆਂ ਕਰਦੇ ਸੀ ਵੀ ਹੁਣ ਦੇ ਬੱਚੇ ਚਲਾਕ ਨੇ, ਸਾਡੇ ਵੇਲੇ 'ਤੇ ਬਹੁਤ ਬੱਚੇ ਭੋਲੇ ਹੁੰਦੇ ਸੀ। ਮੇਰੀ ਦਾਦੀ ਆਉਂਦੀ ਸੀ ਵੀ ਮੇਰਾ ਇੱਕ, ਮੇਰੇ ਚਾਚੀ ਦੀ ਡੈਥ ਹੋ ਗਈ ਸੀ, ਉਹਦੀਆਂ 4 ਕੁੜੀਆਂ ਸੀ, ਅਤੇ ਉਹਦਾ ਪਿਓ ਨੂੰ ਇਹ ਹੁੰਦਾ ਸੀ ਵੀ ਮੇਰੀਆਂ ਕੁੜੀਆਂ ਬਾਹਰ ਨਾ ਨਿਕਲਣ, ਉਹ ਪਿੰਡ 'ਚ ਰਹਿੰਦੇ ਸੀ, ਅਤੇ ਉਹ ਨਾ ਕਣਕ ਦੇ ਵਿੱਚ ਮਿੱਟੀ ਰਲਾ ਕੇ ਅਤੇ ਕੁੜੀਆਂ ਨੂੰ ਦੇ ਜਾਂਦਾ ਸੀ ਥਾਲੀਆਂ 'ਚ ਪਾ ਕੇ ਵੀ ਮੇਰੇ ਆਉਂਦਿਆਂ ਨੂੰ ਸਾਰੇ ਦਾਣੇ ਚੁਣਨੇ ਨੇ, ਅਤੇ ਉਹ ਫਿਰ ਇੱਕ ਇੱਕ ਦਾਣਾ ਕਰਕੇ ਚੁਣਦੀਆਂ ਰਹਿੰਦੀਆਂ ਸੀ, ਵੀ ਇੰਨਾ ਜ਼ਮਾਨਾ ਭੋਲਾ ਸੀ। ਅਤੇ ਫਿਰ ਅਸੀਂ ਹੱਸਦੇ ਸਾਂ ਦਾਦੀ ਨੂੰ ਵੀ ਅਸੀਂ ਤਾਂ ਆਉਂਦੇ, ਅਸੀਂ ਤਾਂ ਛੱਟ ਕੇ ਛਾਣ ਕੇ ਇਸ 'ਤੇ ਚੱਟ ਕਣਕ ਕੱਢ ਦੇਣੀ ਸੀ। ਆਉਂਦੀ ਨਹੀਂ, ਹੁਣ ਦੇ ਜ਼ਮਾਨੇ ਦਾ ਬਹੁਤ ਫਰਕ ਹੈ ਵੀ ਸਾਡੇ ਵੇਲੇ ਤੇ ਬਾਤੇ ਭੋਲੇ ਲੋਕ ਸਨ। ਜਦੋਂ ਤੁਸੀਂ ਬਚਪਨ ਸੀ ਉਦੋਂ ਵੀ ਇਹ ਗੱਲਾਂ ਹੁੰਦੀਆਂ ਸੀ ਕਿ ਤੁਹਾਡੇ ਬਜ਼ੁਰਗ ਕਹਿੰਦੇ ਸੀ ਕਿ ਹੁਣ ਦੇ ਬੱਚੇ ਚਲਾਕ ਨੇ, ਜਿਵੇਂ ਹੁਣ ਸਾਨੂੰ ਲੱਗਦਾ ਕਿ ਹੁਣ ਦੇ ਬੱਚੇ ਚਲਾਕ ਨੇ, ਤੇ ਤੁਹਾਨੂੰ ਵੀ ਲੱਗਦਾ ਕਿ ਹੁਣ ਦੇ ਬੱਚੇ ਚਲਾਕ ਨੇ? ਨਹੀਂ, ਹੁਣ ਦੇ ਬੱਚੇ ਫਿਰ ਯੁੱਗ ਦਾ, ਹੁਣ 2 ਸਾਲਾਂ ਦਾ ਬੱਚੇ ਨੂੰ ਤਾਂ ਪੜ੍ਹਾਈ ਸ਼ੁਰੂ ਹੋ ਜਾਂਦੀ ਹੈ, ਸਾਨੂੰ ਤਾਂ ਪੜ੍ਹਾਈ ਦਾ ਵੀ ਨਹੀਂ ਸੀ ਪਤਾ ਇੰਨਾ। 5 ਸਾਲ ਦਾ ਹੁੰਦਾ ਸੀ ਬੱਚਾ, ਫਿਰ ਸਕੂਲ ਘੱਲਦੇ ਸੀ, ਸਕੂਲ 'ਚ ਇੱਦਾਂ ਹੁੰਦਾ ਨਹੀਂ ਸੀ ਅੱਗੋਂ। ਤੁਸੀਂ ਵੀ ਸਕੂਲ ਗਏ ਕਦੀ ਕਿ ਨਹੀਂ? ਕਿੰਨਾ ਕੁ ਪੜ੍ਹਾਈ ਤੁਸੀਂ? ਕਿੰਨੀ ਸਕੂਲ ਤੇ ਮੈਂ ਜਾਂਦੀ ਰਹੀ ਹਾਂ, ਪਰ ਸਕੂਲ ਬਿਲਕੁਲ ਕੱਚਾ ਸਕੂਲ ਸੀ, ਬੈਕਵਰਡ ਸਾਡਾ ਏਰੀਆ ਸੀ, ਫਲੱਡ ਏਰੀਆ ਸੀ, ਇੱਕ ਪਾਸੇ ਘੱਗਰ ਸੀ, ਇੱਕ ਪਾਸੇ ਪਾੜਾ ਸੀ। ਜਦੋਂ ਮੀਂਹ ਪੈਂਦੇ ਸੀ 3-3 ਮਹੀਨੇ ਪਾਣੀ
ਆ ਜਾਂਦਾ ਸੀ, ਘੱਗਰ ਵੀ ਭਰ ਜਾਂਦਾ ਸੀ, ਪਾੜਾ ਵੀ, ਮਾਸਟਰ 3 ਮਹੀਨੇ ਤੇ ਮਾਸਟਰ ਹੀ ਨਹੀਂ ਸੀ ਆਉਂਦਾ, ਫਿਰ ਛੁੱਟੀਆਂ ਮਨਾਉਂਦੇ 3 ਮਹੀਨੇ। ਹਾਂ ਬਸ ਫਿਰ ਛੁੱਟੀਆਂ, ਜੇ ਕੋਈ ਘਰ ਪ੍ਰਾਹੁਣਾ ਆ ਜਾਂਦਾ ਤਾਂ ਵੀ ਨਹੀਂ ਸੀ ਸਕੂਲ ਜਾਈਦਾ, ਹੁਣ ਤੇ ਕੋਈ ਇਹੋ ਜਿਹਾ ਹੈ ਨਹੀਂ, ਉਦੋਂ ਤੇ ਆਖੀ ਦਾ ਸੀ ਆ ਪ੍ਰਾਹੁਣਾ ਆਇਆ ਅਸੀਂ ਨਹੀਂ ਜਾਣਾ, ਮਾਪਿਆਂ ਦੇ ਸੀ ਨਾ ਜਾਓ, ਕੋਈ ਗੱਲ ਨਹੀਂ, ਉਦੋਂ ਪੜ੍ਹਾਈ ਦਾ ਪਤਾ ਹੀ ਨਹੀਂ ਸੀ, ਕੋਈ 8-10 ਦਿਨ ਸਕੂਲ ਜਾਂਦੇ ਸੀ ਮਹੀਨੇ ਦੇ ਵਿੱਚ ਬਸ। ਕਦੀ ਘਰਦਿਆਂ ਨੇ ਵੀ ਜ਼ੋਰ ਜ਼ਬਰਦਸਤੀ ਨਹੀਂ ਕੀਤੀ ਵੀ ਤੁਸੀਂ ਪੜ੍ਹੋ, ਇਹ ਕਰੋ, ਤੁਸੀਂ ਵੱਡੇ ਅਫਸਰ ਬਣਨਾ ਹੈ ਜਾਂ ਡਾਕਟਰ ਬਣਨਾ ਹੈ, ਕੁਛ ਵੀ ਨਹੀਂ ਸੀ ਹੈਗਾ? ਨਹੀਂ, ਘਰਦਿਆਂ ਵੀ ਕਦੀ ਨਹੀਂ ਇੰਨਾ ਕੀਤਾ, ਬਸ ਜੇ ਉਂਝ ਕੋਈ ਵੇਰਦਾ ਸੀ ਫਿਰ ਉਹ ਜਦੋਂ ਦੂਜੇ ਬੱਚੇ ਜਾਂਦੇ ਸੀ ਉਹਦੀ ਰੀਸ ਨਾਲ ਫਿਰ ਛੋਟੇ ਵੀ ਨਾਲ ਤੁਰ ਪੈਂਦੇ ਸੀ, ਜੇ ਕੋਈ ਪ੍ਰਾਹੁਣੇ ਪ੍ਰਾਹੁਣੇ ਆ ਜਾਂਦੇ ਸੀ, ਵਿਆਹ ਹੁੰਦਾ ਸੀ 8-10 ਦਿਨ ਵਿਆਹ 'ਚ ਛੁੱਟੀਆਂ ਵੱਜ ਜਾਂਦੀਆਂ ਸੀ, ਜੇ ਕਿਤੇ ਮੱਸਿਆ ਆ ਗਈ ਮੇਲਾ ਆ ਗਿਆ ਉੱਥੇ ਚਲੇ ਗਏ, ਬਸ ਐਵੇਂ ਛੁੱਟੀਆਂ ਹੁੰਦੀਆਂ ਰਹਿੰਦੀਆਂ ਸੀ। ਫਿਰ ਬਸ ਐਵੇਂ ਖਿੱਚ ਧੂ ਕੇ ਪ੍ਰਾਇਮਰੀ ਤੱਕ ਤੇ ਮੈਂ ਪੜ੍ਹੀ ਹਾਂ, ਅੱਗੋਂ ਸਕੂਲ ਹੀ ਨਹੀਂ ਸੀ ਹੈਗਾ। ਭਰਾ ਮੇਰੇ ਨੂੰ ਬਹੁਤ ਸ਼ੌਂਕ ਸੀ ਪੜ੍ਹਨ ਦਾ, ਉਹ ਤੇ ਫਿਰ ਘੋੜੀ ਤੇ ਪੜ੍ਹਨ ਜਾਂਦਾ ਹੁੰਦਾ ਸੀ, ਕਿਉਂ ਨਾ ਤੇ ਸਾਡੇ ਸੜਕ ਸੀ, ਕੱਚਾ ਰਾਹ ਸੀ, ਪਾਣੀ ਆ ਕੇ ਉਹ ਰਾਹ 'ਚ ਖੋਭਾ ਹੋ ਜਾਂਦਾ ਸੀ, ਘੋੜੀ ਕੱਚਿਆਂ ਪੱਕਿਆਂ ਖੋਭਿਆਂ ਖੋਭਿਆਂ ਵਿੱਚੋਂ ਨਿਕਲ ਜਾਂਦੀ। ਉਹ ਕਿੱਥੇ ਪੜ੍ਹਨ ਜਾਂਦੇ ਹੁੰਦੇ ਸੀ ਘੋੜੀ ਤੇ, ਕੋਈ ਤੁਹਾਡੇ ਪਿੰਡ ਦੇ ਵਿੱਚ ਹੀ ਸਕੂਲ ਸੀ ਜਾਂ ਕਿਧਰੇ ਦੂਰ? ਨਹੀਂ, ਉਹ ਸਕੂਲ ਸਤਰਾਣੇ ਸਾਈਡ ਨੂੰ ਕਰਤਾਰਪੁਰਾ ਪਿੰਡ ਪੈਂਦਾ, ਹਾਲੇ ਵੀ ਉਹ ਪਿੰਡ ਵਧੀਆ ਏ। ਉਸ ਟਾਈਮ ਤੁਹਾਡੇ ਕੋਲ ਘੋੜੀਆਂ ਹੁੰਦੀਆਂ ਸੀ? ਘੋੜੀਆਂ ਸਾਡੇ ਕੋਲ ਬਹੁਤ ਹੁੰਦੀਆਂ ਸੀ, ਹਰੇਕ ਘਰ ਕੋਲ, ਵੀ ਮੇਰੇ ਵੀ ਚਾਚੇ ਹੋਣਾਂ ਕੋਲ ਤੇ ਬਹੁਤ ਘੋੜੀਆਂ ਸੀ, ਇਹਨਾਂ ਦੀਆਂ ਘੋੜੀਆਂ ਤੇ ਸਾਰੇ ਇਲਾਕੇ ਚ ਮਸ਼ਹੂਰ ਸੀ। ਤੇ ਤੁਸੀਂ ਕਿਉਂ ਨੀ ਪੜ੍ਹਨ ਗਏ ਫਿਰ ਘੋੜੀਆਂ ਤੇ ਸਕੂਲ? ਸਾਰੇ ਮੁੰਡੇ ਤੇ ਘੋੜੀਆਂ ਘੜੀਆਂ ਭਜਾ ਕੇ ਲੈ ਜਾਂਦੇ ਸੀ ਕੁੜੀਆਂ, ਤੇ ਫਿਰ ਘੋੜੀ ਤੇ ਜਾਣਾ ਤੇ ਔਖਾ ਹੀ ਲੱਗਦਾ ਸੀ, ਜਾਂ ਤੇ ਸਾਰੀਆਂ ਕੁੜੀਆਂ ਜਾਣ, ਫਿਰ ਇੱਕ ਅੱਧੀ ਕੁੜੀ ਇਕੱਲੀ ਨਹੀਂ ਸੀ ਜਾਂਦੀ। ਹੋਰ ਕੋਈ ਸਾਧਨ ਨਹੀਂ ਸੀ ਹੈਗਾ, ਨਾ ਕੋਈ ਬੱਸ, ਨਾ ਕੋਈ ਟਰਾਲੀ ਟਰੈਕਟਰ, ਕੁਛ ਨਹੀਂ ਸੀ ਜਾਂਦਾ ਬਸ। ਤੁਹਾਡੇ ਡੇਰੇ 'ਚ ਫਿਰ ਕੁੜੀਆਂ ਕਿੰਨੀਆਂ ਸੀ ਤੁਹਾਡੀਆਂ, ਚਾਚੇ ਤਾਈਆਂ ਦੀ ਭੈਣ? ਅਸੀਂ ਚਾਚੇ ਤਾਏ ਦੀਆਂ ਵੈਸੇ ਤੇ 7 ਭੈਣਾਂ, ਮਤਲਬ ਸਾਰੇ ਚਾਚੇ ਤਾਏ ਦੀਆਂ, ਦੋ ਤਿੰਨਾਂ ਦੀਆਂ ਦੋ ਸੀ, ਇੱਕ ਮੇਰੇ ਚਾਚੇ ਦੀ ਇੱਕ ਕੁੜੀ ਸੀ, ਉਹ ਸਾਰੀਆਂ ਮੇਰੇ ਤੋਂ ਵੱਡੀਆਂ ਸਨ। ਇੱਕ ਤੇ ਕਾਫੀ ਵੱਡੀ ਸੀ, ਉਹ ਤੇ ਉਹਦੇ ਤੇ ਵਿਆਹ ਦੀ ਵੀ ਨਹੀਂ ਮੈਨੂੰ ਸੰਭਾਲ ਹੈ, ਮੇਰੇ ਤਾਏ ਦੀ ਵੱਡੀ ਕੁੜੀ ਦੀ, ਉਹਦੇ ਤੇ ਬੱਚੇ ਸਾਡੇ ਨਾਲ ਪਿਹਾਣੀ ਹੋ ਗਏ ਸਨ, ਤੇ ਦੂਜੀਆਂ ਵੀ 5-5, 6-6 ਸਾਲ ਵੱਡੀਆਂ ਸੀ, ਉਹਨਾਂ ਤੋਂ ਮੈਂ ਛੋਟੀ ਸਾਂ, ਮੇਰੇ ਤੋਂ ਮੇਰੀ ਭੈਣ ਛੋਟੀ ਸੀ, ਕਿਉਂ ਮੇਰੇ ਮੰਮੀ ਡੈਡੀ ਦਾ ਵਿਆਹ ਸਾਰੇ ਭਰਾਵਾਂ ਤੋਂ ਬਾਅਦ 'ਚ ਹੋਇਆ ਸੀ। ਤੁਹਾਨੂੰ ਕੋਈ ਤੁਹਾਡੇ ਬਚਪਨ ਦੀ ਕੋਈ ਐਸੀ ਯਾਦ ਤੁਸੀਂ ਜੋ ਸਾਨੂੰ ਦੱਸ ਸਕੋ? ਬਸ ਐਵੇਂ ਖੇਡ ਖੁੱਡ ਕੇ ਟਾਈਮ ਪਾਸ ਹੋ ਜਾਂਦਾ ਸੀ, ਨਾਨੀਆਂ ਨਾਨੇ ਦਾਦੀਆਂ ਦਾਦੀ ਸੀ, ਨਾਨੇ ਨਾਨੀਆਂ ਸੀ, 3 ਨਾਨੇ ਨਾਨੀਆਂ ਸੀ, 3 ਭਰਾ ਸੀ ਮੇਰੇ ਨਾਨੇ ਹੋਣੀ, ਇੱਕ ਮੇਰੇ ਭਾਪੇ ਹੋਣਾਂ ਦੀ ਮਾਸੀ ਸੀ ਇੱਥੇ, ਉਹ ਵੀ ਸਾਡੀ ਦਾਦੀ ਸੀ, ਉਹਦੇ ਜਿਹੜਾ ਉਹਦੇ ਬੱਚੇ ਸੀ ਉਹ ਵੀ ਸਾਡੇ ਹੀ, ਵੀ ਸਾਡੇ ਤੋਂ ਥੋੜ੍ਹੇ ਥੋੜ੍ਹੇ ਵੱਡੇ ਸੀ, ਉਹ ਵੀ ਸਾਡੇ ਨਾਲ ਹੀ ਸੀ, ਉਹਨਾਂ ਸਮੇਤ ਸਾਡੇ 8 ਘਰ ਸਨ ਇੱਥੇ ਡੇਰੇ ਦੇ ਵਿੱਚ। ਵਧੀਆ ਟਾਈਮ ਪਾਸ ਹੁੰਦਾ ਸੀ, ਕੋਈ ਟੈਨਸ਼ਨਾਂ ਨਹੀਂ ਸੀ, ਕਦੇ ਕੁਛ ਮੰਗਿਆ ਨਹੀਂ ਸੀ, ਕੁਲਫੀ ਜ਼ਰੂਰ ਗਰਮੀਆਂ 'ਚ ਖਾਧੀ, ਹੋਰ ਨਹੀਂ ਕਦੇ ਕੁਛ ਮੰਗਿਆ। ਸੋ ਇਹ ਤਾਂ ਤੁਹਾਡਾ ਬਚਪਨ ਸੀ, ਬੜਾ ਹੀ ਖੁਸ਼ੀਆਂ ਭਰਿਆ ਬਚਪਨ ਸੀ ਤੁਹਾਡਾ, ਇਕੱਠਾ ਪਰਿਵਾਰ ਸੀ, 60-70 ਜੀ ਸੀ, ਇਕੱਠਾ ਡੇਰਾ ਸੀ, ਮਾਮੇ ਮਾਸੀਆਂ ਇਕੱਠੇ ਸੀ, ਸਕੂਲ ਜਾਣ ਦੀ ਕੋਈ ਟੈਨਸ਼ਨ ਨਹੀਂ ਸੀ, ਪੜ੍ਹਾਈ ਦੀ ਕੋਈ ਟੈਨਸ਼ਨ ਨਹੀਂ ਸੀ, ਤੁਹਾਡੇ ਮਾਂ ਪਿਓ ਵੱਲੋਂ ਵੀ ਕੋਈ ਦਬਾਅ ਨਹੀਂ ਸੀ ਕਿ ਤੁਸੀਂ ਪੜ੍ਹਾਈ ਕਰਨੀ ਹੈ, ਪੜ੍ਹਨਾ, ਡਾਕਟਰ ਬਣਨਾ ਜਾਂ ਕੁਛ ਕਰਨਾ। ਸੋ ਇਹ ਤੁਹਾਡਾ ਬਚਪਨ ਸੀ, ਅਤੇ ਜਦੋਂ ਮਾੜੀ ਜਿਹੀ ਹੋਸ਼ ਸੰਭਾਲੀ ਕਿ ਜਦੋਂ ਤੁਸੀਂ 8-10 ਸਾਲ ਦੀ ਉਮਰ 'ਚ ਹੋਏ, ਉਹਦੇ ਬਾਰੇ ਕੋਈ ਗੱਲਾਂ ਦੱਸੋ ਸਾਨੂੰ, ਵੀ ਉਹ ਸਮਾਂ ਕਿਵੇਂ ਸੀ, ਕੀ ਕਰਦੇ ਹੁੰਦੇ ਸੀ ਸਾਰਾ ਦਿਨ? ਜੇ ਤੁਸੀਂ ਸਾਰਾ ਦਿਨ ਤੁਸੀਂ ਦੱਸਿਆ ਤੁਸੀਂ ਸਕੂਲ ਨਹੀਂ ਸੀ ਜਾਂਦੇ, ਫਿਰ ਤੁਸੀਂ ਸਾਰਾ ਦਿਨ ਕਿਵੇਂ ਟਾਈਮ ਪਾਸ ਕਰਦੇ ਸੀ? ਮਾੜੇ ਜੀ ਜਦੋਂ ਅਸੀਂ ਵੱਡੇ ਹੋਏ ਫਿਰ ਮਾਵਾਂ ਨਾਲ ਹੈਲਪ ਕਰਨੀ, ਬੁੱਕਰ ਫੇਰਨੀ, ਭਾਂਡੇ ਮਾਂਜਣੇ, ਭਾਂਡਿਆਂ ਦੀ ਟੋਕਰੀ ਭਰ ਕੇ ਵਿਹੜੇ 'ਚ, ਸਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਹੀ ਬੋਰ ਸਨ, ਇੰਜਣ ਸਨ, ਲੈਟ ਨਹੀਂ ਸੀ ਹੈਗੀ, ਅਤੇ ਇੰਜਣ ਚੱਲਦੇ ਸੀ, ਫਿਰ ਉੱਥੇ ਅਸੀਂ ਭਾਂਡੇ ਮਾਂਜ ਕੇ ਲਿਆਉਂਦੇ ਸਾਂ, ਫਿਰ ਬੁੱਕਰ ਫੇਰਦੇ ਸਾਂ, ਫਿਰ ਜਦੋਂ ਇੱਕ ਘਰ ਪੋਚਾ ਫੇਰਨਾ ਫਿਰ ਆਖਣਾ ਅਸੀਂ ਵੀ ਪੋਚਾ ਫੇਰਨਾ, ਫਿਰ ਮਿੱਟੀ ਦੇ ਪੋਚੇ ਲਾਉਂਦੇ ਸੀ, ਉਦੋਂ ਗੋਹੇ ਦੇ, ਗੋਹਾ ਵਿੱਚ ਥੋੜ੍ਹੀ ਬਹੁਤੀ ਮਿੱਟੀ ਪਾ ਕੇ, ਫਿਰ ਬੜਾ ਸ਼ੌਂਕ ਹੁੰਦਾ ਸੀ ਵੀ ਸਾਨੂੰ ਵੀ ਮੰਮੀ ਪੋਚਾ ਫੇਰਨਾ, ਫਿਰ ਮਾਂ ਕਈ ਵਾਰਾਂ 'ਤੇ ਲੜਦੀ ਸੀ ਵੀ ਨਹੀਂ ਤੂੰ ਲਿਬੜ ਜਾਏਗੀ, ਮੈਂ ਨਹੀਂ ਫੇਰਨਾ, ਫਿਰ ਮੇਰੀ ਦਾਦੀ ਨੇ ਆਖਣਾ ਕੋਈ ਨਹੀਂ ਜਾਤ ਸਿੱਖਣ ਦੇ, ਥੋੜ੍ਹਾ ਬਹੁਤਾ ਗੋਹਾ ਲੈ ਕੇ ਪੋਚਾ ਵੀ ਫੇਰਨਾ, ਫਿਰ ਇਸ ਤਰ੍ਹਾਂ ਕਰਕੇ ਘਰਦਿਆਂ ਕੰਮਾਂ ਜਿਹੜੇ ਕੰਮ ਮਾਂ ਕਰਦੀ ਸੀ ਉਹ ਨਾਲ ਕਰਨੇ, ਕੱਪੜੇ ਸੁੱਕਣੇ ਪਾ ਦੇਣੇ ਕੋਲੋਂ, ਭਾਂਡੇ ਧੋ ਦੇਣੇ, ਚਾਹ ਸਾਰਿਆਂ ਨੂੰ ਦੇ ਕੇ ਆਉਣੀ ਥਾਈਂ ਥਾਈਂ, ਰੋਟੀਆਂ ਬਾਹਰ ਲੈ ਕੇ ਜਾਣੀਆਂ ਜਿਵੇਂ ਪੈਲੀ ਵਾਹੁੰਦੇ ਸੀ, ਭੱਜ ਕੇ ਪਾਣੀ ਦੇ ਆ, ਮੰਮੀ ਨੇ ਕਹਿਣਾ ਭੱਜ ਕੇ ਪਾਣੀ ਦੇ ਆ, ਇਸ ਤਰ੍ਹਾਂ ਕਰਕੇ ਸਾਰਾ ਦਿਨ ਐਵੇਂ, ਜਿਹਦੀ ਕੁ ਵੱਡੇ ਹੋਏ ਤੇ ਐਵੇਂ, ਜਦੋਂ ਮੌਕਾ ਮਿਲਣਾ ਫਿਰ ਖੇਡ ਲੈਣਾ, ਅੱਡੀ ਸਟਾਪੂ, ਟਾਹਣੂ ਖੇਡਣਾ, ਗੀਟੇ, ਇਸ ਤਰ੍ਹਾਂ ਹੀ ਟਾਈਮ ਪਾਸ ਹੋ ਜਾਂਦਾ ਸੀ। ਭੈਣ ਭਰਾ ਛੋਟੇ ਹੁੰਦੇ ਫਿਰ ਆਪਸ 'ਚ ਲੜਦੇ ਵੀ ਸੀ ਜਾਂ ਪਿਆਰ ਹੀ ਪਿਆਰ ਸੀ?
ਵਾਧੂ ਲੜਦੇ ਸੀ ਭੈਣ ਭਰਾ, ਇੱਕ ਦੂਜੇ ਨੂੰ ਕੁੱਟ ਵੀ ਲੈਂਦੇ ਸੀ, ਜਿਹਦਾ ਦਾ ਲੱਗਣਾ ਉਹਨੇ ਕੁੱਟ ਲੈਣਾ, ਜੇ ਰੋੜਾ ਮਾਰ ਦੇਣਾ ਕਦੇ। ਬਸ ਇੱਕ ਵਾਰੀ ਮੇਰੇ ਭਰਾ ਨੇ ਮੈਨੂੰ ਸੋਟੀ ਮਾਰੀ, ਮੈਂ ਉਹਦੇ ਕੜਛੀ ਮਾਰੀ ਉਹਦੇ ਬੁੱਲ ਦੇ ਵਿੱਚ। ਕਿਹੜੇ ਭਰਾ ਦਾ ਨਾਂ ਕੀ ਸੀ? ਉਹ ਕੰਤਾ ਵੱਡਾ, ਉਹ ਕੁੱਟ ਦਿੰਦਾ ਹੁੰਦਾ ਸੀ ਮੈਨੂੰ, ਮੈਂ ਛੋਟੀ ਸਾਂ ਉਹਦੇ ਤੋਂ। ਫਿਰ ਉਹ ਆਖੇ ਮੈਂ ਚਾਚੇ ਨੂੰ ਦੱਸਾਂਗਾ, ਮੈਂ ਆਖਾਂ ਮੈਂ ਚਾਚੇ ਨੂੰ ਦੱਸਾਂਗਾ ਤੂੰ ਮੈਨੂੰ ਸੋਟੀ ਮਾਰੀ ਹੈ। ਫਿਰ ਜਦੋਂ ਚਾਚੇ ਦੀ ਘੋੜੀ ਦੇਖੀ ਫਿਰ ਭੱਜ ਕੇ ਆ ਕੇ ਉਹਨੇ ਮੈਨੂੰ ਜੱਫੀ ਪਾ ਲਈ, ਆਉਂਦਾ ਚਾਚਾ ਆ ਗਿਆ, ਆਉਂਦਾ ਭੈਣ ਬਣ ਕੇ ਦੱਸੀ ਨਾ, ਮੈਂ ਵੀ ਨਹੀਂ ਦੱਸਦਾ, ਤੂੰ ਵੀ ਨਾ ਦੱਸੀ। ਫਿਰ ਚਾਚੇ ਨੇ ਪੁੱਛਿਆ ਕੀ ਹੋਇਆ ਬੁੱਲ ਤੇ, ਆਉਂਦਾ ਮੈਂ ਡਿੱਗ ਪਿਆ ਸੱਚ ਬੱਚੇ ਤੇ ਨਹਾਉਣ ਲੱਗਾ, ਰੋੜਾ ਵੱਜ ਗਿਆ, ਬਸ ਦਿਹਾੜੀ 'ਚ ਠੀਕ ਠੂਕ ਹੋ ਗਿਆ। ਅਤੇ ਮਾਂ ਪਿਓ ਦਾ ਡਰ ਕਿੰਨਾ ਕੁ ਹੁੰਦਾ ਸੀ? ਮਾਂ ਦਾ ਡਰ ਸੀ ਜ਼ਿਆਦਾ ਜਾਂ ਪਿਓ ਦਾ ਡਰ ਸੀ ਜ਼ਿਆਦਾ, ਦੋਵਾਂ ਦਾ ਬਹੁਤ ਡਰ ਸੀ ਜਾਂ ਦਾਦੇ ਦਾ ਡਰ ਸੀ ਘਰ ਦੇ ਵਿੱਚ? ਪਿਓਾਂ ਤੋਂ ਤੇ ਬਹੁਤ ਹੀ ਡਰਦੇ ਸੀ ਬੱਚੇ, ਮਾਵਾਂ ਤੋਂ ਵੀ ਡਰਦੇ ਸੀ। ਹੁਣ ਵਾਲੇ ਬੱਚੇ ਤੇ ਬਹੁਤ ਸਵਾਲ ਜਵਾਬ ਕਰਦੇ ਨੇ, ਅਸੀਂ ਆਹ ਨਹੀਂ ਕਰਨਾ, ਅਸੀਂ ਉਹ ਕਰਨਾ, ਅਸੀਂ ਇੱਥੇ ਨਹੀਂ ਬਹਿਣਾ, ਅਸੀਂ ਉੱਥੇ ਬਹਿਣਾ, ਪਰ ਅਸੀਂ ਨਹੀਂ ਸਾਂ ਉਦੋਂ ਕਹਿ ਸਕਦੇ। ਜਿੱਥੇ ਮਾਂ ਨੇ ਕਹਿਣਾ ਆਹ ਕੰਮ ਕਰ, ਉਹ ਕਰਨ ਲੱਗ ਜਾਣਾ। ਜੇ ਪਿਓ ਅੱਗੇ ਤਾਂ ਕੋਈ ਬੋਲਦਾ ਹੀ ਨਹੀਂ ਸੀ ਨਾ, ਉਂਝ ਪਿਓ ਪਿਆਰ ਵਾਧੂ ਕਰਦੇ ਸੀ, ਜੱਫੀਆਂ ਪਾਉਣੀਆਂ ਜਦੋਂ ਪਿਓ ਆਉਂਦਾ ਸੀ ਬਾਹਰੋਂ, ਫਿਰ ਭੱਜ ਕੇ ਸਾਰਿਆਂ ਨੇ ਅੱਗਲ ਵੰਡੀ ਜਾਣਾ, ਭੱਜ ਕੇ ਸਾਰਿਆਂ ਨੇ ਮਿਲਣਾ, ਇੰਝ ਲੱਗਦਾ ਸੀ ਜਿਵੇਂ ਕਈਆਂ ਦਿਨਾਂ ਤੋਂ ਮਿਲੇ ਆ। ਸਵੇਰੇ ਜਾ ਕੇ ਸ਼ਾਮ ਨੂੰ ਆ ਜਾਂਦੇ ਸੀ, ਸਤਿ ਸ਼੍ਰੀ ਅਕਾਲ ਬੁਲਾਉਣੀ, ਭੱਜ ਕੇ ਜੱਫੀਆਂ ਪਾਉਣੀਆਂ। ਪਿਆਰ ਤੇ ਬਹੁਤ ਕਰਦੇ ਸੀ ਪਰ ਡਰਦੇ ਬਹੁਤ ਸੀ, ਇੰਝ ਨਹੀਂ ਸੀ ਕਹਿ ਸਕਦੇ ਵੀ ਅਸੀਂ ਆਹ ਚੀਜ਼ ਨਹੀਂ ਖਾਣੀ ਜਾਂ ਅਸੀਂ ਇੱਥੇ ਤੁਹਾਡੇ ਆਖੇ ਨਹੀਂ ਜਾਣਾ ਜਾਂ ਅਸੀਂ ਆਹ ਕੰਮ ਨਹੀਂ ਕਰਨਾ। ਇਹ ਤੇ ਕਦੀ ਸੋਚਿਆ ਵੀ ਨਹੀਂ ਸੀ ਵੀ ਇੰਝ ਹੁੰਦਾ ਸੀ ਵੀ ਪਿਓ ਨੂੰ ਤੇ ਆਪਾਂ ਜਵਾਬ ਦੇ ਹੀ ਨਹੀਂ ਸਕਦੇ। ਸਿੱਖਿਆ ਹੀ ਇਹੋ ਜਿਹੀ ਸੀ। ਮੇਰਾ ਪਿਓ 85 ਸਾਲਾਂ ਦਾ ਹੋ ਕੇ ਮਰਿਆ ਤੇ ਉਹ ਮੰਜੀ ਤੇ ਬੈਠਾ ਸੀ ਤੇ ਉਹ ਜਦੋਂ ਵੀ ਕੋਈ ਵੀ ਹੁਣ ਮਰਦਿਆਂ ਤੀਕ ਵੀ ਉਹ ਜਦੋਂ ਆਵਾਜ਼ ਮਾਰਦਾ ਸੀ ਮੇਰੇ ਭਰਾਵਾਂ ਨੂੰ, ਵੱਡੇ ਵੱਡੇ ਉਹਨਾਂ ਦੇ ਬੱਚੇ ਵੀ ਸੀ, ਫਿਰ ਵੀ ਬਸ ਹਾਂਜੀ ਚਾਚਾ ਜੀ ਜਿੱਥੇ ਹੁੰਦੇ ਸੀ ਉੱਥੇ ਕੰਮ ਛੱਡ ਕੇ ਭੱਜ ਕੇ ਬਾਪੂ ਦੇ ਕੋਲ ਆ ਜਾਂਦੇ ਸੀ। ਵੀ ਪਤਾ ਨਹੀਂ ਰੱਬੋਂ ਹੀ ਸਤਿਕਾਰ ਸੀ, ਕੋਈ ਹੋਰ ਉਹ ਕੁੱਟਦਾ ਵੀ ਨਹੀਂ ਸੀ ਸਾਨੂੰ, ਮਾਰਦਾ ਵੀ ਨਹੀਂ ਸੀ ਕਦੀ, ਪਿਓ ਨੇ ਥੱਪੜ ਵੀ ਨਹੀਂ ਸੀ ਮਾਰਿਆ, ਕਦੇ ਗਾਲ ਵੀ ਨਹੀਂ ਸੀ ਕੱਢੀ, ਡਾਂਟ ਜ਼ਰੂਰ ਦਿੰਦੇ ਸੀ ਕਦੇ ਕਦੇ ਜੇ ਸੁਣ ਲੈਂਦੇ ਸੀ ਰੌਲਾ ਉਹਨਾਂ ਦੇ ਸਾਹਮਣੇ, ਤੇ ਅਸੀਂ ਰੌਲਾ ਵੀ ਨਹੀਂ ਸੰਭਾਉਂਦੇ। ਪਰ ਜੇ ਉਹਨਾਂ ਨੂੰ ਸਾਡੀ ਬੇਪਛਾਣੇ ਵੀ ਨਹੀਂ ਵੇਖਿਆ ਤੇ ਅਸੀਂ ਰੌਲਾ ਪਾਇਆ, ਉਹਨਾਂ ਦਬਕਾ ਮਾਰਨਾ ਉੱਥੇ ਸਾਰਿਆਂ ਨੇ ਕੰਧ ਨਾਲ ਲੱਗ ਜਾਣਾ। ਰੱਬੋਂ ਸਤਿਕਾਰ ਸੀ ਵੀ ਇਹੀ ਸੀ ਵੀ ਵੱਡਿਆਂ ਤੋਂ ਕੁਝ ਇਹ ਨਹੀਂ ਸੀ ਵੀ ਕੋਈ ਦਬਾਅ ਨਾਲ ਨਹੀਂ ਸੀ, ਮਰਦਿਆਂ ਤੀਕ ਵੀ ਮੇਰੇ ਪਿਓ ਦਾ ਦਬਕਾ ਚੱਲਦਾ ਰਿਹਾ, ਨੂੰਹਾਂ ਵੀ ਡਰਦੀਆਂ ਹਾਂਜੀ ਬਾਪੂ ਜੀ, ਬਸ ਉੱਚੀ ਸਾਰੀ ਉੱਚੀ ਬਹੁਤ ਬੋਲਦੇ ਸੀ, ਜਦੋਂ ਉੱਚੀ ਸਾਰੀ ਆਵਾਜ਼ ਮਾਰਦੇ ਸੀ ਜਿੱਥੇ ਮੇਰਾ ਭਰਾ ਵੱਡਾ ਛੋਟਾ ਜਿਹੜਾ ਹੁੰਦਾ ਹਾਂਜੀ ਚਾਚਾ ਜੀ ਉਸੇ ਵੇਲੇ ਆ ਜਾਂਦੇ ਸੀ। ਹੁਣ ਤੇ ਜੇ ਬੱਚੇ ਨੂੰ ਕਿਸੇ ਕੰਮ ਤੋਂ ਰੋਕਿਆ ਵੀ ਜਾਏ ਉਹਦਾ ਵੀ ਜਵਾਬ ਦੇਣਾ ਪੈਂਦਾ ਕਿ ਅਸੀਂ ਤੁਹਾਨੂੰ ਕਿਉਂ ਇਹ ਕੰਮ ਲਈ ਰੋਕ ਰਹੇ ਹਾਂ, ਉਦੋਂ ਕੋਈ ਪੁੱਛਦਾ ਹੀ ਨਹੀਂ ਸੀ ਹੁੰਦਾ। ਬਸ ਉਦੋਂ ਮਾਵਾਂ ਵੀ ਬਹੁਤ ਡਰਦੀਆਂ ਸੀ ਤੇ ਬਸ ਸਾਰੇ ਉਂਝ ਦਬਦਬਾ ਹੀ ਹੁੰਦਾ ਸੀ, ਹੋਰ ਇਹ ਤੇ ਨਹੀਂ ਵੀ ਰੋਜ਼ ਕੋਈ ਜਾਂ ਉਹ ਦਬਾਉਂਦੇ ਸੀ ਜਾਂ ਗਾਲਾਂ ਕੱਢਦੇ ਸੀ, ਇਹੋ ਜਿਹੀ ਕੋਈ ਗੱਲ ਨਹੀਂ ਸੀ, ਪਰ ਡਰ ਹੀ ਹੁੰਦਾ ਸੀ। ਜਿਵੇਂ ਅਸੀਂ ਤੇ ਕੀ ਡਰਨਾ, ਮੇਰੀਆਂ ਚਾਚੀਆਂ ਤਾਈਆਂ ਵੀ ਮੇਰੇ ਪਿਓ ਤੋਂ ਬਹੁਤ ਡਰਦੀਆਂ ਸੀ ਵੀ ਜੇ ਕਿਤੇ ਕਿਸੇ ਦੇ ਘਰ ਕੋਈ ਮਰਗ ਹੋ ਗਈ ਆ ਜਾਂ ਵਿਆਹ 'ਤੇ ਜਾਣਾ, ਪਹਿਲਾਂ ਇਹਨਾਂ ਦੀ ਇਜਾਜ਼ਤ ਲੈਣੀ ਆ ਵੀ ਅੱਜ ਫਲਾਣੇ ਥਾਂ ਕੰਮ ਹੈ ਅਸੀਂ ਉੱਥੇ ਜਾ ਸਕਦੇ ਹਾਂ, ਫਿਰ ਉਹਨਾਂ ਆਖਣਾ ਜਾਓ ਤੇ ਚਲੇ ਜਾਣਾ, ਜੇ ਆਖਣਾ ਨਹੀਂ ਅੱਜ ਤੇ ਪ੍ਰਾਹੁਣੇ ਫਲਾਣੇ ਨੇ ਆਉਣਾ ਨਹੀਂ ਜਾਣਾ ਫਿਰ ਨਹੀਂ ਜਾਣਾ। ਤੇ ਛੋਟੇ ਹੁੰਦੇ ਫਿਰ ਤੁਸੀਂ ਸ਼ਰਾਰਤਾਂ ਵੀ ਕਰਦੇ ਸੀ? ਹਾਂ ਵਾਧੂ ਕਰਦੇ ਸੀ, ਜਦੋਂ ਕੋਲ ਨਹੀਂ ਸੀ ਵੱਡੇ ਕੋਲ ਨਹੀਂ ਸੀ ਹੁੰਦੇ ਉਦੋਂ ਲੜਦੇ ਘੁਲਦੇ ਖੇਡਦੇ ਪੀਂਘਾਂ ਝੂਟਦੇ ਬਸ ਸਾਹਮਣੇ ਤੇ ਬਸ ਹਾਂਜੀ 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 ਹਾਂਜੀ। ਸੰਸਕਾਰ ਹੀ ਇਹੋ ਜਿਹੇ ਸੀ, ਕਿਸੇ ਨੂੰ ਇਹ ਨਹੀਂ ਸੀ ਪਤਾ ਕਿਸੇ ਨੂੰ ਵੀ ਆਪਾਂ ਆਪਣੋ ਆਪ ਤੋਂ ਵੱਡੇ ਦੇ ਅੱਗੇ ਬੋਲ ਵੀ ਸਕਦੇ ਹਾਂ। ਜਿਹੜੇ ਸਾਡੇ ਚਾਚੇ ਤਾਇਆਂ ਦੇ ਮੁੰਡੇ ਸੀ ਉਹਨਾਂ ਨੂੰ ਅਸੀਂ ਭਾਜੀ ਕਹਿੰਦੇ ਸਾਂ, ਵੱਡਿਆਂ ਨੂੰ ਜਿਹੜੀਆਂ ਭੈਣਾਂ ਸੀ ਉਹਨਾਂ ਨੂੰ ਅਸੀਂ ਭੈਣ ਜੀ ਕਹਿ ਕੇ ਬੁਲਾਉਂਦੇ ਸਾਂ। ਹੁਣ ਇੱਥੇ ਤੇ ਹਰ ਰੋਜ਼ ਕੁਛ ਨਾ ਕੁਛ ਦੁਕਾਨ ਤੋਂ ਸਮਾਨ ਸ਼ੋਪਿੰਗ ਸੈਂਟਰੋਂ ਸਮਾਨ ਲਿਆਉਣਾ ਪੈਂਦਾ, ਦੁੱਧ ਲੈਓ, ਹਰ ਰੋਜ਼ ਹੀ ਜਾਣਾ ਪੈਂਦਾ, ਤਕਰੀਬਨ ਕਈ ਵਾਰ ਦਿਨ 'ਚ 2 ਵਾਰ ਵੀ ਜਾਣਾ ਪੈਂਦਾ ਗਰੋਸਰੀ ਲੈਣ। ਤੇ ਉਦੋਂ ਤੁਸੀਂ ਕੀ ਸਾਰਾ ਸਮਾਨ ਘਰ ਦਾ ਹੁੰਦਾ ਸੀ ਜਾਂ ਤੁਹਾਨੂੰ ਵੀ ਸ਼ਹਿਰ ਜਾਣਾ ਪੈਂਦਾ ਸੀ ਦੁਕਾਨ ਤੇ ਜਾਣਾ ਪੈਂਦਾ ਸੀ? ਕੀ ਸਾਧਨ ਸੀ? ਸਾਡੇ ਘਰ ਦਾ ਮੱਕੀ ਹੁੰਦੀ ਸੀ, ਛੋਲੇ, ਮਸਰ, ਸਰੋਂ, ਤੇਲ ਕਰਦਾ ਸੀ, ਦੇਸੀ ਘਿਓ ਕਰਦਾ ਸੀ, ਦਾਲਾਂ ਸਾਰੀਆਂ ਸਾਡੇ ਘਰ ਦੀਆਂ ਹੁੰਦੀਆਂ ਸੀ, ਗੁੜ ਸਾਡੇ ਘਰ ਦਾ ਹੁੰਦਾ ਸੀ, ਮਿਰਚਾਂ ਲਾਲ ਸਾਡੇ ਘਰ ਦੀਆਂ ਹੁੰਦੀਆਂ ਸੀ, ਬਾਕੀ ਜਿਹੜਾ ਥੋੜ੍ਹਾ ਬਹੁਤਾ ਲੂਣ, ਕਾਲੀ ਮਿਰਚ, ਮਸਾਲਾ ਐਵੇਂ ਦਾ, ਚਾਹ ਪੱਤੀ, ਇਹ ਫਿਰ ਘੋੜੀਆਂ ਅਤੇ ਖੁਰਜੀਆਂ ਪਾਈਆਂ ਸੀ, ਜਿਵੇਂ ਸਾਡੇ ਕੋਲ ਘੋੜੀਆਂ ਹੁੰਦੀਆਂ ਸੀ, ਸੂਤਰ ਦੀ ਦਰੀ ਆ ਕੋਈ ਖੁਰਜੀ ਵੱਡੀ ਸਾਰੀ ਬਣਾ ਕੇ ਉਹ ਘੋੜੀ ਦੇ ਉੱਤੇ ਪਾ ਦੇਈ ਦੀ ਸੀ, ਉੱਤੇ ਬੰਦਾ ਬਹਿ ਜਾਂਦਾ ਸੀ, ਉਹ ਖੁਰਜੀ ਦੇ ਖਾਨੇ ਬਣੇ ਹੁੰਦੇ ਸਨ, ਉਹ ਖੁਰਜੀ ਦੇ ਜਾ ਕੇ ਸ਼ਹਿਰ ਜਿਹੜਾ ਨੇੜੇ ਲੱਗਦਾ ਸੀ ਉਸ ਸ਼ਹਿਰ ਤੋਂ ਜਿਹੜਾ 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 ਥੋੜ੍ਹਾ ਬਹੁਤਾ ਸਮਾਨ ਉਹ ਫਿਰ ਸ਼ਹਿਰੋਂ ਇੱਕੋ ਵਾਰੀ ਇਕੱਠਾ ਲੈ ਆਉਂਦੇ ਸੀ, ਸਾਬਣ ਜਿਵੇਂ ਕਿ ਸਰਫ ਤਾਂ ਉਦੋਂ ਕੋਈ ਵਰਤਦਾ ਹੀ ਨਹੀਂ ਸੀ।
ਖਾਣਾ ਤੇ ਕੱਪੜੇ ਧੋਈਦੇ ਸੀ ਸਾਬਣਾਂ ਨਾਲ ਸੋਟੇ ਥਾਪੇ ਨਾਲ ਕਿਹੜੀਆਂ ਮਸ਼ੀਨਾਂ ਸੀ। ਕਿੰਨੇ ਦਿਨਾਂ ਬਾਅਦ ਜਾਂਦੇ ਸੀ ਸ਼ਹਿਰ? ਸ਼ਹਿਰ ਜਿਵੇਂ ਵੀ ਮੇਰੇ ਪਾਪਾ ਜੀ ਉਹਨਾਂ ਦਾ ਤੇ ਗੇੜਾ ਲੱਗਦਾ ਹੀ ਰਹਿੰਦਾ ਸੀ। ਜਦੋਂ ਜਾਣਾ ਫਿਰ ਉਹਨਾਂ ਨੂੰ ਕਹਿ ਦੇਣਾ ਅੱਜ ਆਹ ਚੀਜ਼ ਹੈਣੀ ਲਈ ਆਇਓ, ਅੱਜ ਆਹ ਚੀਜ਼ ਹੈਣੀ। ਉਹ ਘੋੜੀਆਂ 'ਤੇ ਜਾਂਦੇ ਸੀ ਜਦੋਂ ਕੋਈ ਬੂਟ ਬਾਟ ਲੈਣੇ ਹੁੰਦੇ ਸੀ ਜਾਂ ਕੋਈ ਹੋਰ ਕੋਈ ਚੀਜ਼ ਲੈਣੀ ਹੁੰਦੀ ਸੀ, ਫਿਰ ਉਹ ਸਾਨੂੰ ਵੀ ਨਾਲ ਲੈ ਜਾਂਦੇ ਸੀ ਘੋੜੀ 'ਤੇ ਬਿਠਾ। ਅਤੇ ਕਿੰਨੀਆਂ ਘੋੜੀਆਂ ਸੀ ਤੁਹਾਡੀਆਂ? ਤੁਸੀਂ ਵੀ ਕਦੀ ਘੋੜੀ ਬੈਠੇ? ਨਹੀਂ, ਅਸੀਂ ਜਦੋਂ ਬੁਖਾਰ ਹੁੰਦਾ ਸੀ ਜਿਵੇਂ ਉਦੋਂ ਫੋੜੇ ਫਿੰਮਣੀਆਂ ਬੱਚਿਆਂ ਨੂੰ ਬਹੁਤ ਬੜੇ ਨਿਕਲਦੇ ਸੀ ਕਿਉਂ ਗੁੜ ਸ਼ੱਕਰ ਬਹੁਤ ਖਾਂਦੇ ਸੀ ਬੱਚੇ, ਅਤੇ ਫਿਣਸੀਆਂ ਹੋ ਜਾਂਦੀਆਂ ਸੀ, ਫਿਰ ਘੋੜੀ 'ਤੇ ਲੈ ਕੇ ਜਾਂਦੇ ਸੀ। ਸਾਡੇ ਲਾਗੇ ਹਰਿਆਣੇ 'ਚ ਖਰਕਾਂ ਨੇ, ਖਰਕਾਂ ਤੋਂ ਦਵਾਈ ਲੈ ਕੇ ਆਉਂਦੇ ਸੀ, ਘੋੜੀ 'ਤੇ ਹੀ ਜਾਂਦੇ ਸੀ, ਘੋੜੀ 'ਤੇ ਹੀ ਆਉਂਦੇ ਸੀ। ਉੱਥੋਂ ਫਿਰ ਕੋਈ ਹਰੀ ਸਬਜ਼ੀ ਲੈ ਆਉਣੀ, ਕੋਈ ਫਰੂਟ, ਉੱਥੇ ਦੁਕਾਨਾਂ ਵਾਹਵਾ ਸੀ, ਸਾਡੇ ਪਿੰਡ 'ਚ ਕੋਈ ਫਰੂਟ ਫਰਾਰ ਨਹੀਂ ਸੀ ਮਿਲਦਾ। ਅਤੇ ਸ਼ਹਿਰ ਜਾ ਕੇ ਤੁਸੀਂ ਕੀ ਡਿਮਾਂਡਾਂ, ਕੋਈ ਆਪਣੀਆਂ ਚੀਜ਼ਾਂ ਲੈਂਦੇ ਸੀ? ਕੀ ਬਚਪਨ 'ਚ ਕੀ ਖਾਂਦੇ, ਉੱਥੋਂ ਤੁਸੀਂ ਕੀ ਲੈਂਦੇ ਹੁੰਦੇ ਸੀ? ਬਸ ਫਰੂਟ ਤਾਂ ਉਦੋਂ ਵੀ ਹੁੰਦਾ ਸੀ, ਕੇਲੇ ਲੈ ਲੈਣੇ, ਸੇਬ ਲੈ ਲੈਣੇ, ਅੰਬ ਵਾਹਵਾ ਸਾਰੇ 5-7 ਕਿਲੋ ਲੈ ਕੇ ਖੁਰਜੀ 'ਚ ਪਾ ਲੈਣੇ, ਦੋ ਆਉਣ ਸਾਰੀ ਇੱਕੋ ਦਿਨ 'ਚ ਅਸੀਂ ਖਤਮ ਕਰ ਲੈਂਦੇ ਸੀ, ਕਦੀ ਸੰਭਾਲ ਕੇ ਨਹੀਂ ਸੀ ਫਰੂਟ ਰੱਖਿਆ। ਅਤੇ ਮੇਲੇ ਮੱਸਿਆ 'ਤੇ ਵੀ ਜਾਂਦੇ ਹੁੰਦੇ ਸੀ, ਤਿਉਹਾਰਾਂ ਦਾ ਮੇਲਿਆਂ ਦਾ ਕਿੰਨਾ ਕੁ ਚਾਅ ਹੁੰਦਾ ਸੀ? ਮੇਲੇ ਮੱਸਿਆ ਵੀ ਮਤਲਬ ਸਾਡੇ ਤੋਂ 5-6 ਕਿਲੋਮੀਟਰ ਬਹਿਰ ਸਾਹਿਬ ਹੈ, ਉੱਥੇ ਮੱਸਿਆ ਲੱਗਦੀ ਸੀ, ਗੁਰੂ ਤੇਗ ਬਹਾਦਰ ਦਾ ਗੁਰਦੁਆਰਾ, ਅਸੀਂ ਉੱਥੇ ਮੱਸਿਆ 'ਤੇ ਜਾਂਦੇ ਹੁੰਦੇ ਸੀ। ਪਹਿਲਾਂ ਅਸੀਂ ਛੋਟੇ ਹੁੰਦੇ ਸੀ, ਅਸੀਂ ਤੁਰ ਕੇ ਜਾਂਦੇ ਸੀ, ਸਵੇਰੇ ਹੀ ਸੂਰਜ ਨਿਕਲਣ ਤੋਂ ਪਹਿਲਾਂ ਤੁਰ ਪੈਣਾ, 8-9 ਵਜੇ ਉੱਥੇ ਉੱਪੜ ਜਾਈਦਾ ਸੀ। ਨਾਨੀਆਂ, ਤਾਈਆਂ, ਚਾਚੀਆਂ, ਜਿਹਦਾ ਜਿਹਦਾ ਟਾਈਮ ਲੱਗਣਾ, ਸਾਰੀਆਂ ਤਾਂ ਨਹੀਂ ਸੀ ਜਾਂਦੀਆਂ, 1-1, 2-2 ਜਾਣੀਆਂ ਸਾਰੇ ਘਰਾਂ ਸੀਤੀ ਵੀ, ਬਾਕੀ ਉਦੋਂ ਕੰਮ ਹੀ ਐਵੇਂ ਦੇ ਹੁੰਦੇ ਸੀ, ਸਾਰੇ ਜਾਣੇ ਜਾ ਨਹੀਂ ਸੀ ਸਕਦੇ। ਮਗਰੋਂ ਡੰਗਰ, ਮਾਲ, ਸੀਰੀ ਪਾਲੀ, ਉਹਨਾਂ ਦਾ ਰੋਟੀ ਪਾਣੀ ਬਣਾਉਣਾ, ਜਿਨ੍ਹਾਂ ਨੇ ਬਸ ਜਿਨ੍ਹਾਂ ਨੇ ਟਾਈਮ ਮਿਲਣਾ ਉਹਨਾਂ ਕੁੜੀਆਂ ਮੁੰਡਿਆਂ ਨੂੰ ਨਾਲ ਲੈ ਕੇ ਇਸ ਵਕਤ 'ਤੇ ਠੰਡੇ ਠੰਡੇ ਤੁਰ ਪੈਣਾ, ਅਤੇ ਤੁਰ ਕੇ ਪਤਾ ਹੀ ਨਹੀਂ ਸੀ ਲੱਗਦਾ ਹੁੰਦਾ। ਉੱਥੇ ਫਿਰ ਸਾਰਾ ਦਿਨ ਦੀਵਾਨ ਕੀਰਤਨ ਸੁਣਨੇ, ਮੇਲਾ, ਖਿਡਾਉਣਾ ਖਡੂਣਾ, ਮਾੜਾ ਮੋਟ ਜਿਹੜਾ ਕੋਈ ਚੱਕਲਾ ਮਿਲਣਾ ਲੈ ਆਉਣਾ ਉੱਥੋਂ, ਕੋਈ ਨਿੱਕਾ ਜਿਹਾ, ਨਿੱਕੇ ਨਿੱਕੇ ਖਿਡਾਉਣੇ ਜੇ ਕੋਈ, ਬਸ ਭਾਂਡਾ ਭੁੰਡਾ ਕੋਈ, ਹੁਣ ਜਿੰਨੇ ਤਾਂ ਨਹੀਂ, ਉਦੋਂ ਤਾਂ ਮਾੜੇ ਮੋਟੇ ਖਿਡਾਉਣੇ ਹੁੰਦੇ ਸੀ। ਕੁੱਕੜਾ ਲੈ ਆਉਣਾ, ਚੂੜੀਆਂ ਬਾਲੀ ਪਵਾਉਂਦੀਆਂ ਹੁੰਦੀਆਂ ਸੀ ਕੁੜੀਆਂ 'ਤੇ, ਚੂੜੀਆਂ ਚੜਾ ਲਓ ਮੱਸਿਆ ਤੋਂ, ਚੂੜੀਆਂ ਲੈ ਆਉਣੀਆਂ ਰੰਗ ਬਿਰੰਗੀਆਂ, ਤੁਰ ਕੇ ਜਾਣਾ, ਤੁਰ ਕੇ ਆ ਜਾਣਾ, ਕੋਈ ਪਤਾ ਹੀ ਨਹੀਂ ਸੀ ਲੱਗਦਾ ਬਚਪਨ ਦੇ ਵਿੱਚ। ਇਹ ਤਾਂ ਹੋ ਗਈਆਂ ਤੁਹਾਡੇ ਬਚਪਨ ਦੀਆਂ ਗੱਲਾਂ। ਕਿੰਨਾ ਸੋਹਣਾ ਬਚਪਨ ਸੀ, ਕੋਈ ਟੈਨਸ਼ਨ ਨਹੀਂ ਸੀ, ਕੋਈ ਖਿਡੌਣਿਆਂ ਦੀ ਲੜਾਈ, ਕੋਈ ਚੀਜ਼ਾਂ ਦੀ ਲੜਾਈ ਨਹੀਂ ਸੀ, ਸਾਰੇ ਪਰਿਵਾਰਾਂ ਨੇ ਇਕੱਠੇ ਰਹਿਣਾ, ਇਕੱਠੇ ਬਹਿਣਾ, ਇਕੱਠੇ ਖਾਣਾ, ਮੇਲੇ ਮੱਸਿਆ 'ਤੇ ਤੁਰ ਕੇ ਜਾਣਾ, ਕਿੰਨਾ ਵਧੀਆ ਬਚਪਨ ਸੀ। ਉਸ ਤੋਂ ਬਾਅਦ ਤੁਹਾਨੂੰ ਕੋਈ ਤੁਹਾਡੀਆਂ 10-15 ਸਾਲ ਦੀਆਂ ਯਾਦਾਂ ਹੋਣ? ਤੁਸੀਂ ਦੱਸਿਆ ਕਿ ਤੁਹਾਡਾ ਭਰਾ ਘੋੜੀ 'ਤੇ ਜਾਂਦਾ ਸੀ, ਉਹ ਕਿੱਥੋਂ ਤੱਕ ਪੜ੍ਹੇ ਜਾਂ ਤੁਸੀਂ ਕਿੱਥੋਂ ਤੱਕ ਪੜ੍ਹੇ, ਅੱਗੇ ਕੀ ਸਫ਼ਰ ਕੀਤਾ ਤੁਸੀਂ? ਮੈਂ ਤਾਂ ਫਿਰ ਪਿੰਡ 'ਚ 5ਵੀਂ ਤੱਕ ਹੀ ਪੜ੍ਹੀ ਹਾਂ, ਪੇਪਰ ਤਾਂ ਸਾਡੇ ਹੋ ਹੀ ਗਏ ਸੀ 5ਵੀਂ ਦੇ, ਮਤਲਬ ਪੜ੍ਹਾਈ ਭਾਵੇਂ ਥੋੜ੍ਹਾ ਚਿਰ ਜਾਂਦੇ ਸਨ, ਬਹੁਤਾ ਚਿਰ ਪੇਪਰ 'ਤੇ ਹੁੰਦੇ ਹੀ ਸੀ ਆਏ ਸਾਲ, ਫਿਰ ਮਾਸਟਰ ਪਾਸ ਵੀ ਕਰ ਦਿੰਦਾ ਸੀ। ਕੰਤਾ ਭਰਾ ਮੇਰੇ ਨੂੰ ਫਿਰ ਕਰਤਾਰਪੁਰੇ ਪੜ੍ਹਨ ਲਾਇਆ ਸੀ 6ਵੀਂ ਤੋਂ, ਅਤੇ ਸਾਈਕਲ ਦਾ ਰਸਤਾ ਨਹੀਂ ਸੀ ਹੁੰਦਾ ਅਤੇ ਘੋੜੀ 'ਤੇ ਉਹਨੂੰ ਇਕੱਲੀ ਦਾ ਸੀ, ਕਿਉਂ ਪਾਣੀ ਆ ਜਾਂਦਾ ਸੀ ਨਾ, ਕੱਚਾ ਰਾਹ ਸੀ, ਖੋਭਾ ਹੁੰਦਾ ਸੀ, ਅਤੇ ਫਿਰ ਉੱਥੇ ਜਦੋਂ ਘੋੜੀ ਬੰਨ੍ਹਦਾ ਸੀ ਜਾ ਕੇ ਕਰਤਾਰਪੁਰੇ, ਉੱਥੇ ਜਿੰਨਾ ਘੋੜੀ ਕਦੇ ਵੇਖੀ ਨਹੀਂ, ਉਹ ਫਿਰ ਤਾੜੀਆਂ ਮਾਰਦੇ ਸੀ ਵੀ ਆ ਮੁੰਡਾ ਘੋੜੀ 'ਤੇ ਪੜ੍ਹਨ ਆਉਂਦਾ, ਫਿਰ ਉਹ ਘਰ ਆ ਕੇ ਕਈ ਵਾਰ ਰੋ ਪੈਂਦਾ ਸੀ ਵੀ ਮੈਂ ਤਾਂ ਸਾਈਕਲ 'ਤੇ ਜਾਵਾਂਗਾ, ਮੈਂ ਨਹੀਂ ਘੋੜੀ 'ਤੇ ਜਾਣਾ, ਵੀ ਮੇਰੀ ਘੋੜੀ ਵੇਖ ਕੇ ਮੁੰਡੇ ਹੱਸਦੇ ਨੇ। ਅੱਛਾ, ਉਦੋਂ ਘੋੜੀ ਨੂੰ ਵੇਖ ਕੇ ਟੀਚਰ ਸਮਝੀ ਜਾਂਦੀ ਸੀ? ਬਸ ਜਿਨ੍ਹਾਂ ਨੇ ਘੋੜੀ ਕਦੀ ਨਹੀਂ ਸੀ ਨਾ ਵੇਖੀ, ਉਹਨਾਂ ਨੂੰ ਇੰਝ ਅਜੀਬ ਲੱਗਦਾ ਸੀ ਨਾ ਵੀ ਇਹ ਉੱਤੇ ਘੋੜੀ ਦੇ ਕਿਵੇਂ ਬਹਿ ਜਾਂਦਾ ਹੈ, ਤੇ ਇੱਕ ਡੰਗਰ ਹੈ, ਜਾਨਵਰ ਹੈ। ਅੱਜ ਕੱਲ ਘੋੜੀਆਂ ਮੂਵੀ ਚ ਆਉਂਦੀਆਂ ਨੇ, ਸ਼ੌਂਕੀਆਂ ਰੱਖੇ, ਲੱਖਾਂ ਲੱਖਾਂ ਰੁਪਏ ਲਾਉਂਦੇ ਨੇ ਲੋਕ। ਤੇ ਸਾਡੀਆਂ ਘੋੜੀਆਂ ਤੇ ਚੰਗੀਆਂ ਰਵੇ ਦੀਆਂ ਮਹਿੰਗੀਆਂ, ਹੁਣ ਉਹ ਘੋੜੀ 5-5 ਲੱਖ ਦੀ ਵੀ ਨਹੀਂ ਮਿਲਦੀ ਜਿਹੜੀਆਂ ਘੋੜੀਆਂ ਸਾਡੇ ਕੋਲ ਹੁੰਦੀਆਂ ਸੀ। ਬਹੁਤ ਵਧੀਆ ਘੋੜੀਆਂ ਹੁੰਦੀਆਂ ਸੀ, ਘੋੜੀਆਂ ਨੂੰ ਖੁਰਾਕ ਵੀ ਬੜੀ ਪਾਣੀ ਪੈਂਦੀ ਸੀ, ਪੜੋਲਾ 1-1 ਛੋਲਿਆਂ ਦਾ ਘੋੜੀਆਂ ਵਾਲੀ ਛਪੈ 'ਚ ਰੱਖਿਆ ਜਾਂਦਾ ਸੀ। ਫਿਰ ਮੇਰੇ ਪਿਓ ਨੇ ਝਿੜਕਣਾ ਉਹਨੂੰ ਵੀ ਤੂੰ ਕਿਵੇਂ ਸਾਈਕਲ 'ਤੇ ਜਾਏਂਗਾ, ਸਾਈਕਲ 'ਤੇ ਤੇਰਾ ਖੋਭੇ 'ਚ ਉਹਨੇ ਅੱਗੋਂ ਘੱਗਰ 'ਚ ਪਾਣੀ ਹੁੰਦਾ ਸੀ, ਉਹਦੇ 'ਚ ਵੀ ਤੁਰ ਕੇ ਲੰਘਣਾ ਪੈਂਦਾ ਸੀ ਘੋੜੀ 'ਤੇ। ਘੋੜੀ 'ਤੇ ਹਰ ਇੱਕ ਚਿੱਕੜ, ਖੋਭੇ 'ਚੋਂ ਵਾਹਣਾ, ਇੱਟਾਂ 'ਚੋਂ ਘੋੜੀ 'ਤੇ ਭੱਜ ਕੇ ਲੰਘ ਜਾਂਦੀ, ਘੋੜੀ ਨੂੰ ਕੋਈ ਦਿੱਕਤ ਨਹੀਂ ਹੁੰਦੀ। ਘੱਗਰ ਦੀ ਦੋ ਪਾਸਿਆਂ 'ਤੇ ਉਤਰਾਈ ਸੀ, ਚੜ੍ਹਾਈ ਸੀ, ਫਿਰ ਉਹ ਸਾਈਕਲ 'ਤੇ ਚੜ੍ਹਾਉਣਾ ਵੀ ਔਖਾ ਸੀ, ਲਾਹਣਾ ਵੀ ਔਖਾ ਸੀ, ਫਿਰ ਉਹਨੂੰ ਮਸਾਂ ਸਮਝਾਉਣਾ, ਫਿਰ ਜਦੋਂ ਪਾਣੀ ਆ ਜਾਂਦਾ ਸੀ ਫਿਰ ਉੱਥੇ ਖੱਤਰੀ ਮਾਸਟਰ ਸੀ ਸਾਡੇ ਪਿੰਡ ਦਾ, ਪਿੱਛੋਂ ਮਨਾਵੇਂ ਦਾ ਲੱਗਾ, ਉਹਦੇ ਕੋਲ 1-2 ਮਹੀਨੇ ਛੱਡ ਦੇਈਦਾ ਸੀ। ਕੰਤਾ ਮੇਰਾ ਭਰਾ ਬਹੁਤ ਪੜ੍ਹਾਈ 'ਚ ਹੁਸ਼ਿਆਰ ਸੀ, ਉਹਨੂੰ ਇਹ ਸੀ ਵੀ ਮੈਂ ਕੋਈ ਵੱਡਾ ਅਫਸਰ ਬਣਨਾ, ਵੀ ਮੈਂ ਪੜ੍ਹਨਾ ਜ਼ਰੂਰ ਹੈ, ਜਿਸ ਤਰ੍ਹਾਂ ਮਰਜ਼ੀ ਮੈਂ ਪੜ੍ਹਾਂ।
ਤੇ ਪੜ੍ਹਦਾ ਵੀ ਉਹ ਬਹੁਤ ਸੀ। ਉਹਦੇ ਦਸਵੀਂ 'ਚ ਉਸ ਵੇਲੇ 90% ਨੰਬਰ ਆਏ ਸੀ। ਅਤੇ ਬਾਅਦ 'ਚ ਫਿਰ ਕੁਛ ਕਰਦੇ ਹਾਲਾਤ ਹੋਣ ਕਰਕੇ ਕੁਛ ਵੀ ਮਤਲਬ ਉਹ ਵੱਡਾ ਸੀ ਘਰ 'ਚ, ਬਾਕੀ ਬੱਚੇ ਛੋਟੇ ਸੀ, ਉਹਨਾਂ ਨੂੰ ਪੜ੍ਹਨ ਲਾ ਤਾ ਵਾਹੀ ਜੋਤੀ ਦਾ ਕੰਮ ਸੀ, ਫਿਰ ਉਹਨੂੰ ਹਟਣਾ ਪਿਆ ਪੜ੍ਹਨ। ਜਿਵੇਂ ਤੁਸੀਂ ਕਿਹਾ ਕਿ ਤੁਹਾਡਾ ਵੱਡਾ ਭਰਾ ਪੜ੍ਹਾਈ 'ਚ ਬਹੁਤ ਹੁਸ਼ਿਆਰ ਸੀ, ਬਟ ਕਿਸੇ ਕਾਰਨਾਂ ਕਰਕੇ ਉਹਨਾਂ ਨੂੰ ਪੜ੍ਹਾਈ ਛੱਡਣੀ ਪਈ, ਐਵੇਂ ਦੇ ਕਿਹੜੇ ਕਾਰਨ ਸੀ ਕਿ ਉਹਨੂੰ ਆਪਣੀ ਪੜ੍ਹਾਈ ਛੱਡ ਕੇ ਘਰ ਰਹਿਣਾ ਪਿਆ? ਐਵੇਂ ਦੀਆਂ ਕੀ ਮਜਬੂਰੀਆਂ ਸੀ ਉਸ ਸਮੇਂ? ਉਸ ਸਮੇਂ ਇਹ ਮਜਬੂਰੀਆਂ ਵੀ ਸਾਡੀ ਜ਼ਮੀਨ ਚੌਖੀ ਹੁੰਦੀ ਸੀ ਅਤੇ ਨਾਲ ਵਾਲੇ ਹੋਰ ਵੀ ਘਰ ਉੱਧਰੋਂ ਹੀ ਆਏ ਸਨ ਲਾਗੇ ਸਾਡੇ ਡੇਰਾ, ਉਹਨਾਂ ਨਾਲ ਸਾਡਾ ਜ਼ਮੀਨ ਦਾ ਝਗੜਾ ਝੁਗੜਾ ਚੱਲਦਾ ਸੀ। ਉਹਦੇ ਕਰਕੇ ਇੱਕ ਦੋ ਵਾਰੀ ਲੜਾਈ ਹੋ ਗਈ। ਲੜਾਈ ਕਾਰਨ ਵੀ ਫਿਰ ਮੇਰੇ ਪਿਓ ਨੂੰ ਟਾਈਮ ਨਹੀਂ ਸੀ ਮਿਲਦਾ, ਕਦੇ ਥਾਣੇ ਕਦੇ ਪੰਚਾਇਤਾਂ 'ਚ ਕਦੇ, ਫਿਰ ਉਹ ਘਰ ਦਾ ਕੰਮ ਮਾਲ ਡੰਗਰ ਵਾਹੀ ਜੋਤੀ ਸਾਰੀ ਉਹਨੂੰ ਭਰਾ ਨੂੰ ਸੰਭਾਲਣੀ ਪੈਂਦੀ ਸੀ, ਫਿਰ ਇਸ ਕਰਕੇ ਉਹ ਅੱਗੇ ਪੜ੍ਹ ਨਹੀਂ ਸਕਿਆ। ਕਿਉਂ ਉਦੋਂ ਜੀਵੀਦਾਰਾਂ ਦੇ ਕੰਮ ਬੜੇ ਹੁੰਦੇ ਸੀ, ਹਲਾਣਾ ਵਾਹੀਆਂ ਕਰਨੀਆਂ, ਸਾਰਾ ਕੰਮ ਆਪ ਹੱਥੀਂ ਕਰਨਾ, ਫਿਰ ਸੀਰੀ 'ਤੇ ਇਕੱਲੇ ਕੁਛ ਕਰਦੇ ਨਹੀਂ ਸੀ, ਫਿਰ ਉਹਨੂੰ ਪੜ੍ਹਨੋਂ ਹਟਾਉਣਾ ਪਿਆ। ਅਤੇ ਫਿਰ ਤੁਸੀਂ ਪੰਜਵੀਂ ਤੋਂ ਬਾਅਦ ਅੱਗੇ ਕੋਈ ਪੜ੍ਹਾਈ ਕੀਤੀ ਜਾਂ ਨਹੀਂ ਕੀਤੀ? ਉਸ ਤੋਂ ਬਾਅਦ ਕੋਈ ਵੀ ਤੁਸੀਂ ਹੋਰ ਅੱਗੇ ਪੜ੍ਹੇ? ਕਿਉਂ ਅਸੀਂ ਕੁੜੀਆਂ ਸਾਂ, ਕੋਈ ਸਾਧਨ ਹੈ ਨਹੀਂ ਸੀ, ਅਸੀਂ ਬਾਹਰ ਤਾਂ ਕਿਤੇ ਜਾ ਨਹੀਂ ਸਕੀਆਂ। ਸਾਡੇ ਪਿੰਡ ਤੋਂ, ਪਿੰਡ 'ਚ ਪੰਜਵੀਂ ਤੋਂ ਬਾਅਦ ਸਕੂਲ ਨਹੀਂ ਸੀ ਹੈਗਾ। ਅਸੀਂ ਤਾਂ ਫਿਰ ਮੇਰੀ ਦਾਦੀ ਜੀ ਨੇ ਫਿਰ ਬਾਬੇ ਗ੍ਰੰਥੀ ਨੂੰ ਸੱਦ ਕੇ ਘਰ ਕਿਹਾ ਸੀ ਵੀ ਸਾਡੀਆਂ ਕੁੜੀਆਂ ਨੂੰ ਸੰਥਿਆ ਦੇ ਕੇ ਜਾਇਆ ਕਰੋ ਅਤੇ ਇਹਨਾਂ ਨੂੰ ਪਾਠ ਸਿਖਾ ਦਿਓ। ਫਿਰ ਅਸੀਂ ਆਪਣੇ ਡੇਰੇ 'ਚ ਹੀ ਗੁਰਦੁਆਰਾ ਬਣਾਇਆ ਸੀ ਅਤੇ ਉੱਥੇ ਫਿਰ ਬਾਬਾ ਜੀ ਆ ਜਾਂਦੇ ਸੀ, ਫਿਰ ਅਸੀਂ ਸਾਰੀਆਂ ਕੁੜੀਆਂ ਬਾਬਾ ਜੀ ਕੋਲ ਪੜ੍ਹਦੀਆਂ ਸੀ। ਫਿਰ ਉਹ ਸਾਨੂੰ ਪੰਜ ਗ੍ਰੰਥੀ ਤੋਂ ਲੈ ਕੇ ਸੈਂਚੀਆਂ ਸਾਰੀਆਂ ਉਹਨਾਂ ਸੰਥਿਆ ਦੇ ਕੇ ਸਾਨੂੰ ਪੜ੍ਹਾਈਆਂ। ਫਿਰ ਵੀ ਅਸੀਂ ਸਾਰਾ, ਫਿਰ ਉਦੋਂ ਬਾਅਦ ਭਾਈ ਗੁਰਦਾਸ ਦੀਆਂ ਵਾਰਾਂ ਪੜ੍ਹਾਈਆਂ, ਫਿਰ ਉਹਨਾਂ ਆਖਿਆ ਵੀ ਤੁਸੀਂ ਹੁਣ ਪਾਠ ਕਰ ਸਕਦੇ ਹੋ, ਕਰੋ। ਫਿਰ ਅਸੀਂ ਸਾਰੀਆਂ ਕੁੜੀਆਂ ਰਲ ਕੇ ਖੁੱਲ੍ਹਾ ਪਾਠ ਰੱਖਦੀਆਂ ਸੀ ਗੁਰਦੁਆਰੇ। ਮਹੀਨੇ ਦੇ ਵਿੱਚ ਅਸੀਂ ਆਏ ਮਹੀਨੇ ਉਹਦਾ ਭੋਗ ਪਾ ਕੇ ਅੱਗੋਂ ਮਹੀਨੇ ਵਾਲੇ ਦਿਨ ਫਿਰ ਨਵਾਂ ਸ਼ੁਰੂ ਕਰ ਲੈਂਦੀਆਂ ਸੀ। ਤੁਹਾਡੇ ਛੋਟੇ ਭੈਣ ਭਰਾ ਦੱਸਿਆ ਕਿ ਤੁਹਾਡਾ ਵੱਡਾ ਭਰਾ ਦੀ ਪੜ੍ਹਾਈ 'ਚ ਬਹੁਤ ਹੁਸ਼ਿਆਰ ਸੀ, ਦਸਵੀਂ ਤੱਕ ਪੜ੍ਹ ਸਕਿਆ, ਘਰ ਦੀਆਂ ਜ਼ਿੰਮੇਵਾਰੀਆਂ ਪੈ ਗਈਆਂ ਉਹਦੇ ਕਰਕੇ ਅੱਗੇ ਪੜ੍ਹ ਨਹੀਂ ਸਕਿਆ, ਪੜ੍ਹਾਈ 'ਚ ਬਹੁਤ ਹੁਸ਼ਿਆਰ ਸੀ। ਪਰ ਛੋਟੇ ਜਿਹੜੇ ਤੁਹਾਡੇ ਭੈਣ ਭਰਾ ਸੀ, ਤੁਹਾਡੀ ਛੋਟੀ ਭੈਣ, ਮੇਰੀ ਮਾਸੀ, ਮਾਮਾ ਜੀ ਹੋਣੀ, ਛੋਟੇ ਮਾਮਾ ਜਿਹੜੇ, ਮਾਮਾ ਸਾਹਿਬਾ ਅਤੇ ਮਾਮਾ ਬਾਗਾ, ਉਹਨਾਂ ਦੀ ਪੜ੍ਹਾਈ ਬਾਰੇ ਦੱਸੋ ਕਿ ਕਿਉਂਕਿ ਉਹ ਤੁਹਾਡੇ ਤੋਂ ਕਾਫ਼ੀ ਛੋਟੇ ਸੀ। ਮੇਰਾ ਜਿਹੜਾ ਮੇਰੇ ਤੋਂ ਛੋਟਾ ਭਰਾ ਸੀ ਸੁੱਖਾ, ਉਹਨੂੰ ਡੰਗਰਾਂ ਦਾ ਬਹੁਤ ਸ਼ੌਂਕ ਸੀ, ਉਹਨੂੰ ਤਾਂ ਬਹੁਤ ਜ਼ੋਰ ਲਾਇਆ ਸੀ ਕਿਉਂ ਉਦੋਂ ਕੰਮ ਸੰਭਾਲਣ ਨੂੰ ਮੇਰਾ ਵੱਡਾ ਭਰਾ ਵੀ ਹੈਗਾ ਸੀ, ਮੇਰਾ ਪਿਓ ਵੀ ਸੀ, ਉਹਨੂੰ ਆਖਿਆ ਸੀ ਵੀ ਤੂੰ ਪੜ੍ਹ ਲਾ। ਉਹਨੂੰ ਸਕੂਲ ਘੱਲੀ ਦਾ ਸੀ, ਉਹ ਸਕੂਲ ਬਸਤਾ ਰੱਖ ਕੇ ਅਤੇ ਡੰਗਰਾਂ ਛੇੜੂਆਂ ਨਾਲ ਤੁਰ ਜਾਂਦਾ ਸੀ ਘੱਗਰ 'ਤੇ, ਉਹਨੂੰ ਡੰਗਰਾਂ ਦਾ ਬਹੁਤ ਸ਼ੌਂਕ ਸੀ। ਉਹਨੇ ਮੱਝਾਂ ਦੇ ਅੱਡ ਅੱਡ ਨਾਂ ਰੱਖੇ ਸੀ, ਉਹਨਾਂ ਦੇ ਗਲਾਂ 'ਚ ਟੱਲੀਆਂ ਪਾਈਆਂ ਸੀ, ਉਹ ਸਾਰਾ ਦਿਨ ਮੱਝਾਂ ਨਾਲ ਹੀ ਪਿਆਰ ਕਰਦਾ ਰਹਿੰਦਾ ਸੀ ਅਤੇ ਫਿਰ ਉਹਨੂੰ ਘੱਗਰ 'ਤੇ ਨਹਾਉਣ ਦਾ ਸ਼ੌਂਕ ਹੁੰਦਾ ਸੀ। ਸਾਨੂੰ ਫਿਰ ਸਕੂਲੋਂ ਬਸਤਾ, ਉਹ ਜਿਹੜੇ ਦੂਜੇ ਆਂਢੀਆਂ ਗੁਆਂਢੀਆਂ ਦੇ ਲਾਗੇ ਡੇਰਿਆਂ ਦੇ ਜਵਾਕ, ਉਹ ਸਾਨੂੰ ਝੋਲਾ ਦੇ ਕੇ ਜਾਂਦੇ ਸੀ ਉਹਦਾ। ਉਹ ਤਾਂ ਸਕੂਲ ਪੜ੍ਹਿਆ ਹੀ ਨਹੀਂ, ਉਹ ਤਾਂ ਫਿਰ ਡੰਗਰਾਂ 'ਚ ਹੀ ਰਿਹਾ। ਫਿਰ ਉਹਨੂੰ ਬਥੇਰਾ ਕਈ ਵਾਰ ਕੁੱਟਣਾ ਵੀ, ਝਿੜਕਣਾ ਵੀ, ਸਕੂਲ ਛੱਡ ਕੇ ਵੀ ਆਉਣਾ, ਫਿਰ ਉੱਥੋਂ ਨਿਕਲ ਜਾਂਦਾ ਹੁੰਦਾ ਸੀ ਡੰਗਰਾਂ ਦੇ ਨਾਲ। ਸਰ ਅਸੀਂ ਛੇੜੂ ਰੱਖੇ ਹੁੰਦੇ ਸੀ, ਉਹ ਡੰਗਰ ਲੈ ਕੇ ਜਾਂਦੇ ਸੀ ਅਤੇ ਉਹ ਉਹਨਾਂ ਦੇ ਨਾਲ ਅੱਪੜ ਜਾਂਦਾ ਹੁੰਦਾ ਸੀ। ਉਹ ਨਹੀਂ ਪੜ੍ਹਿਆ, ਨਾ ਮੇਰੀ ਭੈਣ ਪੜ੍ਹੀ ਹੈ। ਸਾਨੂੰ ਵੱਡਿਆਂ ਭੈਣ ਭਰਾਵਾਂ ਨੂੰ ਬਹੁਤ ਸ਼ੌਂਕ ਸੀ ਪੜ੍ਹਾਈ ਦਾ ਅਤੇ ਇਹਨਾਂ ਨੂੰ, ਮੇਰੇ ਤੋਂ ਛੋਟੇ ਜਿਹੜੇ ਦੋਵੇਂ ਭੈਣ ਭਰਾ, ਇਹਨਾਂ ਨੂੰ ਕੋਈ ਸ਼ੌਂਕ ਨਹੀਂ ਸੀ। ਅਤੇ ਜਿਹੜੇ ਦੋ ਛੋਟੇ ਹੋਰ ਸੀ ਤੁਹਾਡੇ ਤੋਂ, ਸਭ ਤੋਂ ਛੋਟੇ, ਉਹਨਾਂ ਦੇ ਟਾਈਮ ਨੂੰ ਤਾਂ ਫਿਰ ਕਾਫ਼ੀ ਸੁਧਾਰ ਹੋ ਗਿਆ, ਸਕੂਲ ਪਿੰਡ 'ਚ ਵਧੀਆ ਬਣ ਗਿਆ, ਹਾਲਾਤ ਸੁਧਰ ਗਏ, ਕਿਉਂ ਵਾਹਵਾ ਛੋਟੇ ਨੇ ਸਾਡੇ ਤੋਂ। ਕਿੰਨੇ ਛੋਟੇ ਨੇ ਤੁਹਾਡੇ? ਮੇਰੇ ਤੋਂ ਸਾਹਿਬ ਸਿੰਘ ਤਾਂ 11 ਸਾਲ ਛੋਟਾ ਹੈ, ਦਿਲਬਾਗ ਸਿੰਘ 12-13 ਸਾਲ ਛੋਟਾ, ਫਿਰ ਕਾਫ਼ੀ ਫਰਕ ਪੈ ਗਿਆ ਨਾ। ਉਹਨਾਂ ਨੂੰ ਫਿਰ ਅਸੀਂ ਭਲੋ ਭਲਾ ਕੇ ਆਖਣਾ ਵੀ ਜਾਓ ਪੜ੍ਹਨ, ਜੂੜੇ ਉਹਨਾਂ ਦੇ ਮੈਂ ਕਰਨੇ, ਉਹਨਾਂ ਨੂੰ ਘੱਲਣਾ ਪੜ੍ਹਨ, ਉਹ ਬੜੀ ਖੁਸ਼ੀ ਨਾਲ ਜਾਂਦੇ ਸੀ ਪੜ੍ਹਨ। ਪੰਜਵੀਂ ਤੱਕ ਤਾਂ ਉਹ ਪੜ੍ਹੇ ਨੇ ਪਿੰਡ, ਬਾਅਦ 'ਚ ਫਿਰ ਉਹ ਮੇਰਾ, ਫਿਰ ਮੇਰਾ ਤਾਂ ਵਿਆਹ ਹੋ ਗਿਆ ਸੀ, ਮੇਰੇ ਵਿਆਹ ਤੋਂ ਬਾਅਦ ਫਿਰ ਉਸ ਤਰ੍ਹਾਂ ਨੇ ਪੜ੍ਹੇ। ਪਲੱਸ ਟੂ ਕੀਤੀ ਸੀ ਸਾਹਿਬ ਨੇ ਅਤੇ ਦਿਲਬਾਗ ਨੇ BA ਕੀਤੀ, ਉਹ ਹੁਣ ਪੁਲਿਸ 'ਚ ਲੱਗ ਗਿਆ। ਫਿਰ ਤੁਹਾਡੇ ਛੋਟੇ ਛੋਟੇ ਭਰਾ ਜਿਹੜੇ, ਸਭ ਤੋਂ ਛੋਟੇ ਸੀ ਤੁਸੀਂ ਦੱਸਿਆ, 11-12 ਸਾਲ ਛੋਟੇ ਸੀ, ਉਹ ਚਿਤਰਾਣੇ ਪੜ੍ਹਨ ਲੱਗੇ, ਫਿਰ ਉਹ ਵੀ ਘੋੜੀਆਂ 'ਤੇ ਜਾਂਦੇ ਸੀ ਜਾਂ ਉਹ ਸਾਈਕਲ 'ਤੇ ਜਾਂ ਬੱਸਾਂ 'ਤੇ ਜਾਂ ਕਾਹਦੇ 'ਤੇ, ਕੀ ਸਾਧਨ ਸੀ ਉਹਨਾਂ ਦੇ ਸਮੇਂ? ਨਹੀਂ, ਉਹ ਸਾਈਕਲਾਂ 'ਤੇ ਜਾਂਦੇ ਸੀ, ਕਿਉਂ ਰਾਹ ਬਣ ਗਿਆ ਸੀ, ਸੜਕ ਬਣ ਗਈ ਸੀ, ਰਾਹਾਂ ਦਾ ਸੁਧਾਰ ਹੋ ਗਿਆ ਸੀ, ਬੜਾ ਸਿਸਟਮ ਸਾਡੇ ਵੇਲੇ ਤੋਂ ਫਿਰ ਸਿਸਟਮ ਬਦਲ ਗਏ ਸੀ, ਕਿਉਂ ਰਾਹ ਵਧੀਆ ਬਣ ਗਏ ਸੀ। ਉਹ ਸਾਈਕਲਾਂ 'ਤੇ, ਪੁਲ 'ਤੇ ਨਹੀਂ ਸੀ ਬੱਜਾ, ਪਰ ਸਾਈਕਲਾਂ 'ਤੇ ਜਾਂਦੇ ਸੀ। ਉਹ ਘੱਗਰ ਦੇ ਵਿੱਚੋਂ ਉਹਨਾਂ ਕੁ ਰਸਤਾ ਬਣਾਇਆ ਸੀ
ਪੱਥਰ ਪੁੱਥਰ ਲਾ ਕੇ ਵੀ ਉਹਦੇ ਥੋੜੇ ਥੋੜੇ ਪਾਣੀ ਚ ਸਾਈਕਲ ਲਗਾ ਲੈਂਦੇ ਸੀ। ਹੁਣ ਇਹ ਤੁਹਾਡਾ ਜੀਵਨ ਹੋ ਗਿਆ ਲਾ ਲਓ ਕਿ 15 ਸਾਲ ਦੀ ਉਮਰ ਤੱਕ, ਮੈਨੂੰ ਵੀ ਜਿੰਨਾ ਤੁਸੀਂ ਦੱਸਿਆ ਕਿ ਤੁਹਾਡਾ 18-20 ਸਾਲ ਦੀ ਉਮਰ 'ਚ ਤੇ ਵਿਆਹ ਹੀ ਹੋ ਗਿਆ ਸੀ, ਫਿਰ 15 ਤੋਂ ਜਿਹੜਾ ਵਿਆਹ ਤੱਕ ਦਾ ਸਮਾਂ ਸੀ ਉਹਦੇ ਤੁਸੀਂ ਕੀ ਕੀਤਾ, ਵਿਆਹਾਂ ਦਾ ਕੀ ਸਿਸਟਮ ਸੀ, ਮਤਲਬ ਇਹਦੇ ਬਾਰੇ ਕੁਝ ਦੱਸੋ ਵੀ ਉਹ ਜੀਵਨ ਕਿਵੇਂ ਨਿਕਲਿਆ ਤੁਹਾਡਾ, ਕੀ ਕਰਦੇ ਸੀ ਵਿਹਲੇ ਟਾਈਮ, ਕੀ ਕਰਦੇ ਸੀ, ਜਾਂ ਉਦੋਂ ਟੀਵੀ ਵੀ ਨਹੀਂ ਸੀ ਹੁੰਦੇ, ਸਾਰਾ ਦਿਨ ਘਰੇ ਕੀ ਕਰਦੇ ਸੀ, ਕੀ ਕਾਰਜ ਕਰਦੇ ਸੀ? ਕੰਮ ਦੇ ਵੇਲੇ ਤੇ ਮਾਂ ਨਾਲ ਕੰਮ ਕਰਾਉਂਦੇ ਸੀ, ਬਾਕੀ ਡੰਗਰਾਂ ਨੂੰ ਪਾਣੀ ਪੂਣੀ ਵੀ ਡਵਾ ਦਿੰਦੇ ਸੀ ਨਾਲ, ਮੱਝਾਂ ਕਾਫੀ ਸਨ ਛੱਡੀਆਂ, ਘੋੜੀਆਂ ਸਨ, ਘੋੜੀਆਂ ਤੇ ਨਹੀਂ ਸੀ ਅਸੀਂ ਖੋਲਦੇ ਬੰਨਦੇ, ਉਹ ਤੇ ਮੁੰਡੇ ਜਾਂ ਸੀਰੀ ਸਾਡੇ ਹੀ ਡਰ ਲੱਗਦਾ ਸੀ ਘੋੜੀ ਤੋਂ ਥੋੜਾ ਜਿਹਾ, ਉਂਝ ਘੋੜੀ ਤੇ ਸਵਾਰੀ ਬਹੁਤ ਕੀਤੀ ਅਸੀਂ, ਜਿੱਥੇ ਜਾਂਦੇ ਸਾਂ ਘੋੜੀ ਤੇ ਹੀ ਜਾਂਦੇ ਸਾਂ, ਤੇ ਵੀ ਆਪਦੇ ਪਾਪਾ ਦੇ ਨਾਲ ਬਹਿ ਕੇ ਘੋੜੀ ਦੇ ਉੱਤੇ ਦਵਾਈ ਲੈਣ ਜਾਣਾ, ਬੂਟ ਬਾਟ ਕੋਈ ਚੀਜ਼ ਲਿਆਉਣੀ ਘੋੜੀ ਤੇ ਹੀ ਜਾਂਦੇ ਸਾਂ, ਲਾਗੇ ਕੋਈ ਵਿਆਹ ਵਿਉਹ ਵੀ ਹੁੰਦਾ ਸੀ ਤੇ ਉੱਥੇ ਵੀ ਘੋੜੀਆਂ ਤੇ ਵਾਰੀ ਵਾਰੀ ਇੱਕ ਨੂੰ ਛੱਡ ਆਉਣਾ, ਦੂਜੇ ਨੂੰ ਲੈ ਜਾਣਾ, ਫਿਰ ਬਸ ਉਹਨਾਂ ਸਮਿਆਂ 'ਚ ਫਿਰ ਕਢਾਈ ਸਿਲਾਈ ਸਿੱਖੀ ਹੌਲੀ ਹੌਲੀ, ਜਿਵੇਂ ਵੱਡੀਆਂ ਕੁੜੀਆਂ ਕੱਢਦੀਆਂ ਸੀ, ਫਿਰ ਮੇਰੀ ਮਾਂ ਮੈਨੂੰ ਵੀ ਆਉਂਦੀ ਸੀ ਤੂੰ ਇਹਨਾਂ ਦੇ ਕੋਲ ਵਿਆਹ ਕਰ, ਇਹਨੂੰ ਵੀ ਸਿਖਾਓ ਜਾਚ, ਫਿਰ ਉਹਨਾਂ ਕੋਲੋਂ ਜਿਹੜੀ ਮੈਂ ਕੋਈ ਚੀਜ਼ ਸਿੱਖਣ ਲੱਗਦੀ ਸਾਂ ਥੋੜ੍ਹੇ ਹਫ਼ਤੇ 'ਚ ਹੀ ਮੈਨੂੰ ਉਹਦੀ ਜਾਚ ਆ ਜਾਂਦੀ ਸੀ, ਜਿਵੇਂ ਪੱਖੀਆਂ, ਚਾਦਰਾਂ, ਸਿਰਾਣੇ, ਕਿਉਂ ਉਦੋਂ ਬਹੁਤ ਰਿਵਾਜ਼ ਸੀ, ਬਹੁਤ ਚਾਦਰਾਂ ਕੱਢੀਆਂ, ਸੂਤ ਬਣਾਏ, ਚਰਖੇ ਕੱਤੇ, ਰਾਤ ਨੂੰ ਉਹ ਕੱਤਦੀਆਂ ਸੀ ਫਿਰ ਮੈਂ ਉਹਨਾਂ ਦੇ ਨਾਲ ਚਰਖਾ ਕੱਤਦੀ ਸਾਂ, ਦਿਨੇ ਉਹ ਕੱਢਦੀਆਂ ਸੀ ਜਦੋਂ ਅੰਨ ਪਾਣੀ ਤੋਂ ਵਿਹਲੇ ਹੋਣਾ 10-11 ਵਜੇ, ਰੁੱਖਾਂ ਥੱਲੇ ਬਹਿਦਾ ਸੀ, ਉਦੋਂ ਕਿਹੜੇ ਏਸੀ ਪੱਖੇ ਸੀ, ਰੁੱਖਾਂ ਥੱਲੇ ਬਹਿ ਕੇ ਅਸੀਂ ਇਕੱਠੀਆਂ ਸਾਰੀਆਂ ਨੇ ਚਾਦਰਾਂ ਸਿਰਾਣੇ ਕੱਢਣੇ, ਬਸ ਇਸ ਤਰ੍ਹਾਂ ਕਰਕੇ ਦਾਜ ਬਣਾਇਆ। ਉਦੋਂ ਤੇ ਬੜਾ ਉਹ ਸਮਝਦੇ ਸੀ ਵੀ ਜਿਹਨੂੰ ਐਵੇਂ ਦਾ ਕੰਮ ਨਹੀਂ ਆਉਂਦਾ ਉਹ ਤੇ ਕਚੱਜੀ ਹੁੰਦੀ ਹੈ, ਵੀ ਕੱਢਣਾ ਬੁਣਨਾ ਕੱਤਣਾ ਸਾਰਾ ਕੁਛ ਹੋਣਾ ਚਾਹੀਦਾ। ਫਿਰ ਸਿਲਾਈਆਂ ਵੀ ਓਨੀਆਂ ਸਿੱਖੀਆਂ ਮੈਂ, ਆਪਣੇ ਦਾਜ ਦੀਆਂ ਸੱਸ ਸਹੁਰੇ ਦੀਆਂ ਕੋਟੀਆਂ ਬਣਾਈਆਂ, ਸਾਰੇ ਟੱਬਰ ਦੀਆਂ ਆਪਦੀਆਂ ਕੋਟੀਆਂ ਬਣਾਈਆਂ, ਇਸ ਤਰ੍ਹਾਂ ਕਰਕੇ ਮਾਵਾਂ ਧੀਆਂ ਅਸੀਂ ਰਲ ਕੇ ਸਾਰਾ ਦਾਜ ਬਣਾਇਆ। ਬਾਕੀ ਰਾਤ ਨੂੰ ਫਿਰ ਜਦੋਂ ਕਈ ਵਾਰਾਂ ਫਿਰ ਸਮਾਂ ਮਿਲਦਾ ਸੀ ਫਿਰ ਜਨਮ ਸਾਖੀ ਤੇ ਪੜ੍ਹਨਾ, ਲੰਮੀਆਂ ਸਿਆਲ ਦੀਆਂ ਰਾਤਾਂ ਹੁੰਦੀਆਂ ਸੀ, ਫਿਰ ਦੋ ਦੋ ਦਿਨੇ ਤੇ ਚਾਦਰਾਂ ਕੱਢ ਲਈਦੀਆਂ ਸੀ ਰਾਤ ਨੂੰ, ਫਿਰ ਕਿਉਂ ਬਿਜਲੀ ਤੇ ਹੁੰਦੀ ਨਹੀਂ ਸੀ ਰਾਤ ਨੂੰ ਕਿਹੜਾ ਚਾਦਰ ਕੱਢਣੀ, ਫਿਰ ਦੀਵਾ ਲੰਪ ਜਗਾ ਕੇ ਫਿਰ ਸਾਖੀਆਂ ਪੜ੍ਹਨੀਆਂ, ਗੁਰੂ ਨਾਨਕ ਦੀ ਸਾਖੀ ਪੜ੍ਹੀ, ਮਹਾਰਾਜੇ ਰਣਜੀਤ ਸਿੰਘ ਦੀ, ਦੁਸ਼ਟ ਦਮਨ ਪ੍ਰਕਾਸ਼ ਪੜ੍ਹਿਆ, ਬੰਦਾ ਬਹਾਦਰ ਪੜ੍ਹਿਆ, ਰਮਾਇਣ ਪੜ੍ਹੀ, ਜੋ ਵੀ ਇਤਿਹਾਸ ਦੀਆਂ ਕਿਤਾਬਾਂ, ਭਗਤਾਂ ਦੀਆਂ ਬਾਣੀਆਂ ਪੜ੍ਹੀਆਂ, ਵੀ ਬੜੀ ਸਾਖੀਆਂ ਸੁਣਨ ਦੀ ਮੇਰੀ ਦਾਦੀ ਨੂੰ, ਮੇਰੇ ਪਿਓ ਨੂੰ ਲਗਨ ਸੀ, ਉਹ ਫਿਰ ਮੈਨੂੰ ਆਉਂਦੇ ਸੀ ਸਾਨੂੰ ਪੜ੍ਹ ਕੇ ਸੁਣਾ, ਫਿਰ ਮੈਂ ਪੜ੍ਹਦੀ ਸੀ। ਅਤੇ ਉਦੋਂ ਜਿਵੇਂ ਤੁਸੀਂ ਦੱਸਿਆ ਵੀ ਲਾਈਟ ਵੀ ਨਹੀਂ ਸੀ ਹੁੰਦੀ, ਜੇ ਲਾਈਟ ਹੁੰਦੀ ਵੀ ਹੋਏਗੀ ਪਤਾ ਨਹੀਂ ਟੀ ਵੀ ਹੁੰਦੇ ਸਨ ਕਿੰਨੀ ਸੀ ਹੁੰਦੇ, ਹੁਣ ਅੱਜ ਕੱਲ੍ਹ ਦਾ ਕੀ ਸਿਸਟਮ ਕਿ ਰਾਤ ਨੂੰ ਹਰ ਘਰ ਦੇ ਵਿੱਚ ਟੀ ਵੀ ਚੱਲਦਾ, 9-10 ਵਜੇ ਤੱਕ ਟੀ ਵੀ ਚੱਲਦਾ, ਬੱਚੇ ਦੇਰ ਦੇਰ ਦਾ ਕਾਰਟੂਨ ਮੂਵੀਆਂ ਦੇਖਦੇ ਨੇ, ਕਈ ਬੱਚੇ ਲੇਟ ਸੁਣਦੇ ਨੇ, ਕਈ ਮਾਂ ਪਿਓ ਵੀ ਅੱਜ ਕੱਲ੍ਹ ਲੇਟ ਸੁਣਦੇ ਨੇ, ਦੇਰ ਦੇਰ ਤੱਕ ਟੀ ਵੀ ਦੇਖਦੇ ਨੇ, ਉਦੋਂ ਸੌਣ ਦਾ ਕੀ ਸਿਸਟਮ ਸੀ, ਤੁਸੀਂ ਜਲਦੀ ਸੋ ਜਾਂਦੇ ਸੀ ਜਾਂ ਮਤਲਬ ਸਭ ਦੇ ਵੱਖੋ ਵੱਖ, ਬੱਚਿਆਂ ਦੇ ਅੱਡ ਕਮਰੇ, ਮਾਪਿਆਂ ਦੇ ਅੱਡ ਕਮਰੇ, ਕੀ ਹਿਸਾਬ ਸੀ? ਨਹੀਂ ਉਦੋਂ ਕਿਸੇ ਦੇ ਅੱਡ ਅੱਡ ਕਮਰੇ ਨਹੀਂ ਸੀ ਹੁੰਦੇ, ਵੱਡਾ ਵੱਡਾ ਮੇਨ ਕਮਰਾ ਸੀ, ਸਾਰਾ ਟੱਬਰ ਇੱਕੋ ਕਮਰੇ ਚ ਸੌਂਦਾ ਸੀ, ਗਰਮੀ ਚੜ੍ਹਦੀ ਨਾਲ ਹੀ ਬਾਹਰ ਸੌਂਦੇ ਸੀ ਸਾਰੇ, ਜਿਵੇਂ ਰਾਤ ਪੈਂਦੀ ਸੀ ਰੋਟੀ ਪਾਣੀ ਖਾ ਕੇ ਮੇਰੇ ਮਾਮੇ ਨੇ ਆ ਕੇ ਬਹਿ ਜਾਣਾ, ਮੇਰੇ ਤਾਏ ਦੇ ਮੁੰਡੇ ਨੇ ਆ ਜਾਣਾ, ਉਹਨੂੰ ਗੱਲਾਂ ਸੁਣਨੀਆਂ ਇੰਨਾ ਉੱਚੀ ਉੱਚੀ ਕਰਨੀਆਂ, ਚਾਚੇ ਦੇ ਮੁੰਡੇ ਨੇ ਆ ਜਾਣਾ, 9-9, 10-10, 11-11 ਵਜੇ ਤੱਕ ਬਹਿ ਕੇ ਗੱਲਾਂ ਮਾਰਦੇ ਰਹਿੰਦੇ ਸੀ, ਹੋਰ ਕੋਈ ਟੀ ਵੀ ਨਹੀਂ ਸੀ, ਕੋਈ ਕੁਛ ਨਹੀਂ ਸੀ, ਫਿਰ ਮੇਰੇ ਪਿਓ ਨੇ ਆਖਣਾ ਵੀ ਇਹਨਾਂ ਨੂੰ ਗੱਲਾਂ ਕਰਨ ਦੇ, ਤੂੰ ਵੀ ਇੱਕ ਪਾਸੇ ਹੋ ਕੇ ਲੈ, ਤੂੰ ਮੈਨੂੰ ਸਾਖੀ ਸੁਣਾ, ਫਿਰ ਮੇਰਾ ਮਾਮਾ ਵੀ ਬੜੀਆਂ ਸਾਖੀਆਂ ਪੜ੍ਹਦਾ ਹੁੰਦਾ ਸੀ, ਕਈ ਵਾਰੀ ਫਿਰ ਉਹਨੇ ਸੁਣਾਉਣੀ, ਕਈ ਵਾਰੀ ਮੈਂ ਸੁਣਾਉਣੀ, ਅਤੇ ਕਈ ਵਾਰਾਂ ਸਾਖੀ ਦੇ ਧਿਆਨੇ ਲੱਗ ਜਾਣਾ, ਕਈ ਵਾਰ ਗੱਲਾਂ ਮਾਰੀ ਜਾਣੀਆਂ, ਜਦੋਂ ਸਾਖੀ ਬੰਦ ਕਰਨੀ ਫਿਰ ਵੀ ਘੰਟਾ ਘੰਟਾ ਸਾਰਿਆਂ ਨੇ ਗੱਲਾਂ ਕਰੀ ਜਾਣੀਆਂ, ਬਸ ਫਿਰ ਆਖਣਾ ਬਾਪੂ ਨੇ ਕਹਿਣਾ ਵੀ ਜਾਓ ਭਾਈ ਹੁਣ ਸਮੋ, ਸਾਰੇ ਸਵੇਰ ਉੱਠਣਾ, ਸਮੋ ਸਮੋ ਸਾਰੇ ਮੁੰਡਿਆਂ ਨੂੰ ਚੜਕ ਚੁੜਕ ਕੇ ਫਿਰ ਆਖਣਾ ਜਾਓ ਸਮੋ। ਤੇ ਉਸ ਵੇਲੇ ਫਿਰ ਤੁਹਾਡੇ ਘਰ, ਤੁਸੀਂ ਕਿਹਾ ਇੱਕੋ ਇਕੱਠੇ ਕਮਰੇ ਹੁੰਦੇ, ਉਦੋਂ ਤੁਹਾਡੇ ਘਰ ਕੱਚੇ ਸੀ, ਕਿਵੇਂ ਸੀ ਤੁਹਾਡੇ ਘਰਾਂ ਦੇ, ਕੀ ਨਕਸ਼ੇ ਹੁੰਦੇ ਸੀ ਉਦੋਂ? ਬਸ ਕੱਚੇ ਘਰ ਹੁੰਦੇ ਸੀ, ਇੱਕ ਮਾੜੀ ਮੋਟ ਅੱਗੇ ਸਬਾਤ ਜੀ ਬਣਾਈ ਹੁੰਦੀ ਸੀ ਮੀਂਹ ਗਣੀ ਦੇ ਵਿੱਚ, ਉਹਦੇ ਥੱਲੇ ਚੁੱਲ੍ਹਾ ਧਰ ਲਈਦਾ ਸੀ, ਨਹੀਂ ਤੇ ਚੁੱਲ੍ਹੇ ਤੇ ਅੱਗ ਬਾਲੀ ਦੀ ਸੀ, ਗੋਹੇ ਬਾਲਣੇ, ਲੱਕੜਾਂ ਬਾਲਣੀਆਂ, ਕੋਈ ਹੀਟਰ ਨਹੀਂ ਸੀ, ਕੋਈ ਸਟੋਪ ਨਹੀਂ ਸੀ, ਕੁਛ ਨਹੀਂ ਸੀ, ਬਸ ਗੋਹੇ ਬਾਲਣੇ, ਸਵੇਰੇ ਜਦੋਂ ਚਾਹ ਬਣਾਉਣੀ ਦਾਬੜਾ ਬਾਹਰੋਂ ਗੋਹਿਆਂ ਦਾ ਭਰ ਕੇ ਲਿਆਉਣਾ, ਸਵਾਹ ਦਾ ਦਾਬੜਾ ਸੁੱਟ ਕੇ ਆਉਣਾ, ਫਿਰ ਬੋਰ ਤੋਂ ਇੱਕ ਬਾਲਟੀ ਤਾਜ਼ੇ ਪਾਣੀ ਦੀ ਲੈ ਕੇ ਆਉਣੀ, ਫਿਰ ਉਹ ਚਾਹ ਦਾ ਪਤੀਲਾ, ਪਿੱਤਲ ਦੇ ਪਤੀਲੇ ਹੁੰਦੇ ਸੀ, ਪਤੀਲਾ ਚਾਹ ਦਾ ਬਣਾਉਣਾ, ਫਿਰ ਗੜਵੀ ਗੜਵੀ ਸੀਰੀਆਂ ਨੂੰ ਦੇਣੀ, ਫਿਰ ਸਾਰੇ ਟੱਬਰ ਨੇ ਬਹਿ ਕੇ ਇਕੱਠੀ ਚਾਹ ਪੀਣੀ। ਆਪਣੇ ਹੱਥੀਂ ਥੱਪਿਆ ਵੀ ਇਹ ਗੋਹਾ? ਗੋਹਾ ਸਾਡੀ ਜਿਵੇਂ ਡੰਗਰ ਚੋਖੇ ਕਾਫੀ ਹੁੰਦੇ ਸੀ, ਅਸੀਂ ਚੂੜੀਆਂ ਲਾਉਂਦੇ ਸਾਂ ਗੋਹੇ ਨੂੰ, ਗੋਹਾ ਚੂ
ਚੂੜੀ ਸੁੱਟਦੀ ਹੁੰਦੀ ਸੀ ਤੇ ਉਹ ਇਹ ਗੱਲ ਕਹਿੰਦੀ ਸੀ ਵੀ ਮੈਂ ਥੱਪ ਨਹੀਂ ਸਕਦੀ ਵੀ ਇੰਨਾ ਤੁਹਾਡਾ ਗੋਹਾ ਮੈਂ ਤਾਂ ਸੁੱਟਾਂ ਸੁੱਟਾਂਗੀ। ਫਿਰ ਅਸੀਂ ਕਹਿੰਦੇ ਹਾਂ ਸ਼ੁਕਰ ਵੀ ਸਾਨੂੰ ਸੁੱਟਣਾ ਨਾ ਪੈ ਗਿਆ, ਸੁੱਟ ਹੀ ਜਾਵੇ। ਫਿਰ ਉਹਨੂੰ ਆਉਂਦੇ ਸਾਂ ਚੰਗਾ ਚੰਗਾ ਗੋਹਾ ਇੱਕ ਪਾਸੇ ਕਰਦੇ, ਫਿਰ ਉਹ ਥਪਕਣਾਂ ਬਣੀਆਂ ਹੁੰਦੀਆਂ ਸੀ, ਫਿਰ ਅਸੀਂ ਗੋਹਾ ਉਹ ਇਕੱਠਾ ਕਰ ਦਿੰਦੀ ਸੀ, ਅਸੀਂ ਫਿਰ ਥੱਪ ਲੈਂਦੇ ਸਾਂ, ਉਹੀ ਅਸੀਂ ਬਾਲਦੇ ਸੀ। ਤੰਦੂਰਾਂ 'ਚ ਵੀ ਸਾਰੀ ਗਰਮੀ ਅਸੀਂ ਤੰਦੂਰ ਤਾਂਦੇ ਸਾਂ, ਇੱਕ ਦੋ ਤੰਦੂਰ ਹੁੰਦੇ ਸੀ, ਇੱਕ ਨੇ ਸਵੇਰੇ ਤਾ ਲੈਣਾ, ਫਿਰ ਉਹਨੇ ਰੋਟੀਆਂ ਲਾ ਲੈਣੀਆਂ, ਫਿਰ ਦੂਜੀ ਨੇ ਤਾ ਲੈਣਾ, ਫਿਰ ਤੀਜੀ ਨੇ ਤਾ ਲੈਣਾ, 12-1 ਵਜੇ ਤੱਕ ਤੰਦੂਰ ਚੱਲਦੇ ਰਹਿੰਦੇ ਸੀ। ਜਿਹਨੂੰ ਰੋਟੀ ਦੀ ਪਹਿਲੋਂ ਲੋੜ ਹੁੰਦੀ ਸੀ, ਉਹਨਾਂ ਦੇ ਕਿਸੇ ਨੇ ਬਾਹਰ ਜਾਣਾ ਹੁੰਦਾ ਸੀ, ਜਾਂ ਬੱਚਿਆਂ ਦੇ, ਸਾਡੀਆਂ ਰੋਟੀਆਂ ਪੱਕੀਆਂ ਨੇ, ਮੇਰੀ ਚਾਚੀ ਨੇ ਉੱਥੋਂ ਹੀ ਰੋਟੀਆਂ ਚੁੱਕਣੀਆਂ, ਆਪਦੇ ਜਵਾਕਾਂ ਨੂੰ ਖਵਾ ਕੇ ਆਖਣਾ ਜਾਓ ਤੁਸੀਂ, ਫਿਰ ਉਹਨਾਂ ਪਕਾਉਣੀਆਂ, ਬਸ ਇਸ ਤਰ੍ਹਾਂ ਇਕੱਠੇ ਖਾ ਲੈ, ਰਲਿਆ ਮਿਲਿਆ। ਜਿਹਦੀਆਂ ਪਹਿਲਾਂ ਪੱਕਦੀਆਂ ਸੀ ਉਹਦੀਆਂ ਤਾਂ ਸਵੇਰੇ ਸਵੇਰੇ ਸਾਰੀਆਂ ਖਾ ਜਾਂਦੇ ਸੀ, ਮਗਰੋਂ ਜਿਹਨਾਂ ਪਕਾਉਣੀਆਂ ਫਿਰ ਉਹਨਾਂ ਦੀਆਂ ਦੁਪਹਿਰੇ ਖਾ ਲੈਣੀਆਂ। ਉਹੀ ਰੋਟੀਆਂ ਅਸੀਂ ਦੁਪਹਿਰੇ ਖਾਂਦੇ ਸੀ, ਅਸੀਂ ਵਾਰ ਵਾਰ ਨਹੀਂ ਸੀ ਪਕਾਉਂਦੇ। ਤੇ ਤੁਸੀਂ ਕਿਹਾ ਕਿ ਤੁਹਾਡੀਆਂ ਮੱਝਾਂ ਬਹੁਤ ਸੀ, ਤੁਸੀਂ ਕਦੇ ਖੁਦ ਧਾਰਾ ਕੱਢੀਆਂ ਮੱਝਾਂ ਚੋਈਆਂ ਕਦੇ? ਹਾਂ, ਅਸੀਂ ਮੱਝਾਂ ਜਦੋਂ ਜਿਵੇਂ ਕਣਕ ਦੀ ਬਿਜਾਈ ਹੁੰਦੀ ਸੀ, ਝੋਨੇ ਦੀ ਬਿਜਾਈ ਹੁੰਦੀ ਸੀ, ਉਦੋਂ ਜਿਹੜੇ ਸੀਰੀ ਤੇ ਹਰੇਕ ਘਰ ਨੇ ਰੱਖੇ ਹੁੰਦੇ ਸੀ, ਉਦੋਂ ਫਿਰ ਉਹਨਾਂ ਵੱਟਾਂ ਵੱਟਾਂ ਬਣਾਉਣੀਆਂ, ਉਹਨਾਂ ਦਾ ਵਿਹਲ ਨਹੀਂ ਸੀ ਹੁੰਦਾ, ਉਹ ਪੁੱਠੇ ਪੁੱਠੇ ਤੇ ਪਾ ਜਾਂਦੇ ਸੀ ਮੱਝਾਂ ਨੂੰ। ਫਿਰ ਅਸੀਂ ਧਾਰਾਂ ਭੈਣ ਭਰਾ ਰਲ ਕੇ ਆਪ ਕੱਢਦੇ ਸੀ, ਮੇਰਾ ਭਰਾ ਕੱਢਦਾ ਸੀ, ਮੈਂ ਕੱਢਦੀ ਸਾਂ, ਮੈਂ ਵੀ ਧਾਰਾਂ ਕੱਢ ਲੈਂਦੀ ਸਾਂ, ਉਹ ਫਿਰ ਉਹ ਵੀ ਕੱਢ ਲੈਂਦਾ ਸੀ। ਕਿੰਨੀਆਂ ਕਿੰਨੀਆਂ ਮੱਝਾਂ ਹੁੰਦੀਆਂ ਸੀ, 6-6, 7-7 ਮੱਝਾਂ ਚੋਣੀਆਂ ਹੁੰਦੀਆਂ, ਅੱਗੋਂ ਪਿੱਛੋਂ ਫਿਰ ਸੀਰੀ ਪਾਲੀ ਧਾਰਾਂ ਕੱਢ ਦਿੰਦੇ ਸੀ। ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਘਰ ਮੱਝਾਂ ਘੋੜੀਆਂ ਬਹੁਤ ਸੀ, ਘੋੜੀਆਂ ਸ਼ੌਂਕ ਨਾਲ ਹੀ ਰੱਖੀਆਂ ਸੀ ਜਾਂ ਤੁਹਾਡੇ ਚਾਚੇ ਬਾਬੇ ਘੋੜੀਆਂ 'ਤੇ ਕਿਧਰੇ ਜਾਂਦੇ ਸੀ? ਕੀ ਹਿਸਾਬ ਕੀ ਸੀ ਉਦੋਂ ਇਹ ਘੋੜੀਆਂ ਇੰਨੀਆਂ ਹੋਣ ਦਾ ਕੀ ਕਾਰਨ ਸੀ? ਮੇਰੇ ਚਾਚੇ ਬਾਬੇ ਜਿਵੇਂ ਮਾਝੇ ਦੇ ਸਨ, ਮਾਝੇ ਦੇ ਜੱਟ ਸਨ, ਸੰਧੂ ਜੱਟ, ਚੰਗਾ ਪਰਿਵਾਰ ਸੀ ਸਾਡਾ, ਪਿੱਛੋਂ ਖਾਨਦਾਨੀ ਪਰਿਵਾਰ ਸੀ, ਬੜਾ ਭੋਏ ਭਾਂਡਾ ਵੀ ਸਾਡੇ ਕੋਲ ਕਾਫੀ ਸੀ, ਇਹਨਾਂ ਦੀਆਂ ਵੱਡੇ ਵੱਡੇ ਲੀਡਰਾਂ ਮਨਿਸਟਰਾਂ ਨਾਲ ਇਹਨਾਂ ਦੀਆਂ ਦੋਸਤੀਆਂ ਸੀ। ਜਿਹੜਾ ਮੇਰਾ ਚਾਚਾ ਇੰਦਰ ਸਿੰਘ ਸੀ, ਉਹਦੀ ਇਲਾਕੇ ਦੇ ਵਿੱਚ ਪਿਛਲੇ 'ਚ ਵੀ ਅਤੇ ਇੱਥੇ ਵੀ ਉਹਦੀ ਬਣੀ ਸੀ, ਉਹ ਉਰਦੂ ਦੀਆਂ 8 ਜਮਾਤਾਂ ਪੜ੍ਹਿਆ ਸੀ, ਉਦੋਂ ਕੋਈ ਪੜ੍ਹਦਾ ਨਹੀਂ ਸੀ, ਉਹਨੂੰ ਥਾਣੇਦਾਰ ਦੀ ਨੌਕਰੀ ਵੀ ਮਿਲ ਗਈ ਸੀ। ਫਿਰ ਮੇਰੀ ਦਾਦੀ ਨੇ ਉਹਨੂੰ ਨੌਕਰੀ 'ਤੇ ਨਹੀਂ ਜਾਣ ਦਿੱਤਾ, ਵੀ ਮੇਰੇ ਪੁੱਤਾਂ ਦੇ ਕੋਲ ਸਾਰਾ ਕੁਛ, ਮੈਂ ਨਹੀਂ ਇਹਨੂੰ ਨੌਕਰ ਕਿਸੇ ਦਾ ਰਹਿਣ ਦੇਣਾ, ਅਤੇ ਦਾਦੀ ਮੇਰੀ ਨੇ ਜਿੱਦ ਕਰਕੇ ਅਤੇ ਉਹਨੂੰ ਜਾਣ ਨਹੀਂ ਦਿੱਤਾ, ਉਹਨੂੰ ਪੁਲਿਸ 'ਚ ਨੌਕਰੀ ਮਿਲ ਗਈ ਸੀ। ਇਸ ਕਰਕੇ ਉਹਦਾ ਪ੍ਰਤਾਪ ਸਿੰਘ ਕੈਰੋ ਨਾਲ ਵੀ ਉਹਦਾ ਮੇਲ ਜੋਲ ਸੀ, ਜਿਹੜੇ ਵੱਡੇ ਵੱਡੇ ਅੱਜ ਦੇ ਮੰਤਰੀ ਨੇ ਇਹ ਉਹਦੇ ਹਾਣ ਦੇ ਸਨ, ਉਹਨਾਂ ਨਾਲ ਕਾਫੀ ਮੇਲ ਜੋਲ ਸੀ। ਫਿਰ ਉਹਨਾਂ ਕਰਕੇ ਜਿਹੜਾ ਕੋਈ ਅਫਸਰ ਸਮਾਣੇ ਘੱਗੇ ਜਿਹੜਾ ਵੀ ਮਤਲਬ ਸਤਰਾਣੇ ਚੌਂਕੀ 'ਚ ਲੱਗਦਾ ਸੀ, ਉਸ ਅਫਸਰ ਦੀ ਪਹਿਲੇ ਦਿਨ ਰੋਟੀ ਸਾਡੇ ਘਰ ਹੁੰਦੀ ਸੀ। ਉਹ ਫਿਰ ਪੁਲਿਸ ਵਾਲੇ ਸਾਡੇ ਕੋਲ ਆਉਂਦੇ ਸੀ, ਇਹ ਉਹਨਾਂ ਕੋਲ ਜਾਂਦੇ ਸੀ, ਜੇ ਕੋਈ ਬੰਦਾ ਫੜਿਆ ਜਾਂਦਾ ਸੀ ਇਲਾਕੇ ਦਾ, ਫਿਰ ਉਹ ਵੀ ਇਹਨਾਂ ਨੂੰ ਲੈ ਕੇ ਜਾਂਦੇ ਸੀ, ਸਾਡਾ ਛਡਾਓ, ਜੇ ਕਿਸੇ ਦਾ ਝਗੜਾ ਝਾਂਜਾ ਕੋਈ ਵੀ ਹੁੰਦਾ ਸੀ, ਉਹ ਮੇਰੇ ਪਾਪੇ ਨੂੰ ਅਤੇ ਮੇਰੇ ਚਾਚੇ ਇੰਦਰ ਸਿੰਘ ਨੂੰ ਲੈ ਕੇ ਇਹ ਪੰਚਾਇਤਾਂ ਨੂੰ ਬੇਟਦੇ ਹੁੰਦੇ ਸਨ। ਫਿਰ ਕਾਫੀ ਸਾਡੇ ਕੋਲ ਅਫਸਰ ਪਟਵਾਰੀ ਜਿਵੇਂ ਕੋਈ ਵੀ ਸਾਂਝਾ ਬੰਦਾ ਆਉਂਦਾ ਸੀ, ਪਿੰਡ ਦਾ ਸਰਪੰਚ ਬਾਰੀਗਰ ਹੁੰਦਾ ਸੀ, ਉਹਦੇ ਘਰ ਉਹ ਚਾਹ ਪਾਣੀ ਨਹੀਂ ਸੀ ਪੀਂਦੇ, ਉਹ ਸਾਡੇ ਘਰ ਆ ਕੇ ਸਾਡੇ ਡੇਰੇ 'ਤੇ ਪੀਂਦੇ ਸੀ। ਇੱਕ ਵੱਖਰਾ ਵੱਡਾ ਸਾਰਾ ਪ੍ਰਾਹੁਣਿਆਂ ਵਾਸਤੇ ਕਮਰਾ ਬਣਾਇਆ ਸੀ, ਉੱਥੇ ਚੁੱਲ੍ਹਾ ਬਣਾਇਆ ਸੀ, ਉੱਥੇ ਮੀਟ ਬਣਦਾ ਸੀ, ਉੱਥੇ ਸ਼ਰਾਬ ਪੀਂਦੇ ਸੀ, ਘਰੋਂ ਅਸੀਂ ਤਾਂ ਰੋਟੀਆਂ ਪਕਾ ਕੇ ਉੱਥੇ ਘੱਲ ਦਿੰਦੇ ਸਨ, ਜਨਾਨੀਆਂ ਦਾ ਕੋਈ ਮਤਲਬ ਨਹੀਂ ਉੱਥੇ ਜਾਣ ਦਾ, ਅਤੇ ਬੰਦੇ ਆਪੇ ਹੀ ਮੀਟ ਬਣਾਉਂਦੇ ਸੀ, ਆਪੇ ਹੀ ਖਾਂਦੇ ਸੀ, ਭਾਂਡਿਆਂ ਦਾ ਟੋਕਰਾ ਭਰ ਕੇ ਘਰ ਲਿਆਉਂਦੇ ਸੀ, ਉਹ ਫਿਰ ਅਸੀਂ ਦਿਨੇ ਮਾਰੀਏ। ਅਤੇ ਜਨਾਨੀਆਂ ਨੂੰ ਉਸ ਵੇਲੇ ਕੋਈ ਇਜਾਜ਼ਤ ਨਹੀਂ ਸੀ ਕਿ ਉਹ ਕਮਰੇ 'ਚ ਜਾਣ ਜਾਂ ਕਿਸੇ ਨੂੰ ਖਾਣਾ ਸਰਵ ਕਰਨ, ਕੋਈ ਐਵੇਂ ਦਾ ਕੰਮ ਨਹੀਂ ਸੀ? ਜੇ ਕੋਈ ਵੀ ਪ੍ਰਾਹੁਣਾ ਆਉਣਾ ਨਾ, ਪਿੰਡ 'ਚੋਂ ਵੀ ਆਉਣਾ, ਉਹਨੇ ਬਾਹਰ ਬੈਠਕ 'ਚ ਬਹਿਣਾ, ਉਹਨੂੰ ਅਸੀਂ ਬੈਠਕਾਂ ਦੇ ਸਾਂ, 5-6 ਸਤੀਰ ਪਾ ਕੇ ਵੱਡੀ ਸਾਰੀ ਬੈਠਕ ਬਣਾਈ ਸੀ, ਉਹਦੇ 'ਚ 12-13 ਮੰਜੀਆਂ ਡੱਠੀਆਂ ਰਹਿੰਦੀਆਂ ਸੀ, ਕੁਰਸੀਆਂ ਵੀ ਲੱਕੜ ਦੀਆਂ, ਉਦੋਂ ਕੁਰਸੀਆਂ 4-5 ਕੁਰਸੀਆਂ, ਜਿਹੜੇ ਕੋਈ ਪੁਲਿਸ ਵਾਲੇ ਪੈਂਟਾਂ ਪੁੰਟਾਂ ਵਾਲੇ ਆਉਂਦੇ ਸੀ, ਉਹ ਫਿਰ ਕੁਰਸੀਆਂ 'ਤੇ ਬਹਿੰਦੇ ਸੀ। ਫਿਰ ਜੇ ਕਿਸੇ ਨੇ ਦਿਨੇ ਆਉਣਾ, ਫਿਰ ਆਂਡੇ ਬਾਲਣੇ, ਉਦੋਂ ਕਿਹੜਾ ਮਠਿਆਈਆਂ ਬਿਸਕੁਟ ਸੀ, ਆਂਡੇ ਬਾਲਣੇ, 15-20 ਜੱਗ ਚਾਹ ਦਾ ਬਣਾਉਣਾ, ਨਾਲ ਕੱਚ ਦੀਆਂ ਗਲਾਸੀਆਂ, ਅਤੇ ਉੱਥੇ ਹੀ ਰੱਖੀਆਂ ਸੀ ਬਾਰੀ 'ਚ, ਫਿਰ ਉੱਥੇ ਹੀ ਉਹਨਾਂ ਖਾ ਪੀ ਕੇ ਉੱਥੇ ਹੀ ਚਲੇ ਜਾਣਾ, ਜਿਹੜਾ ਕੋਈ ਰਾਤ ਰਹਿੰਦਾ ਸੀ ਉਹਦੇ ਵਾਸਤੇ ਫਿਰ ਮੀਟ ਬਣਦਾ ਸੀ। ਨਹੀਂ, ਤੁਸੀਂ ਕਿਹਾ ਕੋਈ ਅਫਸਰ ਜਿਹੜੇ ਪੈਂਟਾਂ ਵਾਲੇ ਆਉਂਦੇ ਸੀ, ਉਹਨਾਂ ਨੂੰ ਤੁਸੀਂ ਕੁਰਸੀਆਂ 'ਤੇ ਬਿਠਾਉਣਾ, ਅਤੇ ਉਦੋਂ ਮਤਲਬ ਤੁਹਾਡੇ ਦਾਦੇ ਬਾਬਿਆਂ ਦੇ ਕੀ ਪਹਿਰਾਵੇ ਹੁੰਦੇ ਸੀ, ਉਦੋਂ ਕੀ ਪਾਉਂਦੇ ਸੀ, ਪੈਂਟ ਕਮੀਜ਼ਾਂ ਸੀ ਜਾਂ ਕੁਛ ਹੋਰ ਸੀ? ਮੇਰੇ ਪਿਓ ਹੋਣੀ ਅਤੇ ਦਾਦਾ ਦੇ ਵੇਖਿਆ ਹੀ ਨਹੀਂ, ਪਿਓ, ਤਾਇਆ, ਚਾਚਾ ਅਤੇ ਚਾਦਰਾਂ ਬਣਦੇ ਸਨ, ਚਿੱਟੀਆਂ ਚਾਦਰਾਂ, ਜੁੱਤੀਆਂ ਲੱਕ ਦੀ ਵੀ ਕਹਿ ਰਹੇ, ਆਰਕੰਡੀ ਦੀਆਂ ਪੱਗਾਂ ਬਣਦੇ ਸਨ, ਆਰਕੰਡੀ ਦੀ ਪੱਗ ਬਹੁਤ ਮਸ਼ਹੂਰ ਹੈ, ਇੱਥੋਂ ਨਹੀਂ ਮਿਲਦੀ, ਅੰਮ੍ਰਿਤਸਰੋਂ ਹੀ ਮਿਲਦੀ ਹੈ। ਬਾਕੀ ਜੁੱਤੀਆਂ ਸਾਡੀ ਸੰਭਾਲ 'ਚ ਵੀ ਅਤੇ ਮਰਦਿਆਂ ਤੀਕ ਵੀ ਉਹਨਾਂ ਜੁੱਤੀਆਂ ਪਾਕਿਸਤਾਨ ਦੀਆਂ ਹੀ ਹੰਡਾਈਆਂ, ਉਹ ਪਾਕਿਸਤਾਨੀ ਜੁੱਤੀ ਪਾਉਂਦੇ ਸਨ, ਖੁੱਸੇ ਹੁੰਦੇ ਸੀ ਤਿੱਲੇ ਵਾਲੇ। ਬਾਕੀ
ਤਿੱਲੇ ਦੀ ਬੂਟੀ ਵਾਲੀ ਵੀ ਜੁੱਤੀ ਹੁੰਦੀ ਸੀ, ਕੋਈ ਉਹਨਾਂ ਬਜ਼ਾਰੂ ਜੁੱਤੀ ਨਹੀਂ ਪਾਈ, ਉਹ ਜੁੱਤੀਆਂ ਚਿੱਟੀਆਂ ਚਾਦਰਾਂ ਚਿੱਟੇ ਕਮੀਜ਼। ਫਿਰ ਉਹ ਜੁੱਤੀਆਂ ਕਿੱਥੋਂ ਲੈ ਕੇ ਆਉਂਦੇ ਸੀ? ਜਦੋਂ ਅੰਮ੍ਰਿਤਸਰ ਜਾਂਦੇ ਸੀ ਉੱਥੋਂ ਮਿਲ ਜਾਂਦੀਆਂ ਨੇ ਪਾਕਿਸਤਾਨੀ ਜੁੱਤੀਆਂ, ਸਭ ਕੁਛ ਮਿਲਦਾ। ਤੁਹਾਡੇ ਚਾਚੇ ਬਾਬੇ ਅੰਮ੍ਰਿਤਸਰ ਤੋਂ ਜੁੱਤੀਆਂ ਲੀੜੇ ਕੱਪੜੇ ਲੈ ਕੇ ਆਉਂਦੇ ਸੀ, ਫਿਰ ਅੰਮ੍ਰਿਤਸਰ ਸਾਹਿਬ ਤੁਸੀਂ ਕਿਵੇਂ ਜਾਂਦੇ ਸੀ? ਮਤਲਬ ਤੁਹਾਡੇ ਚਾਚੇ ਬਾਬੇ ਘੋੜੀਆਂ 'ਤੇ ਹੀ ਇੰਨੀ ਦੂਰ ਦਾ ਸਫ਼ਰ ਕਰਦੇ ਸੀ, ਕਿਉਂਕਿ ਉਦੋਂ ਤੁਸੀਂ ਦੱਸਿਆ ਜ਼ਿਆਦੀਆਂ ਬੱਸਾਂ ਟ੍ਰੇਨਾਂ 'ਤੇ ਨਹੀਂ ਸੀ ਨਾ ਕਾਰਾਂ ਹੁੰਦੀਆਂ ਸੀ, ਫਿਰ ਤੁਸੀਂ ਇੰਨੀ ਦੂਰ ਤੱਕ ਦਾ ਸਫ਼ਰ ਕਿਵੇਂ ਉਹ ਕਰਦੇ ਸੀ? ਬੱਸਾਂ 'ਤੇ ਉਦੋਂ ਹੈਗੀਆਂ ਸੀ, ਘੋੜੀ ਜ਼ਿਆਦਾ ਦੂਰ ਤੱਕ ਨਹੀਂ ਨਾ, ਘੋੜੀ 'ਤੇ ਜਿਵੇਂ 10 ਕਿਲੋਮੀਟਰ 15 ਕਿਲੋਮੀਟਰ ਹੱਦ 20 ਕਿਲੋਮੀਟਰ ਤੱਕ ਹੀ ਘੋੜੀ 'ਤੇ ਜਾਂਦੇ ਸਨ, ਅਤੇ ਵੀ ਪਿੰਡਾਂ ਪੁੰਡਾਂ ਵਿੱਚ ਜਿੱਥੇ ਜਾਣਾ ਘੋੜੀਆਂ 'ਤੇ, ਜਿੱਥੇ ਕੋਈ ਬੱਸ ਗੱਡੀ ਨਹੀਂ ਜਾਂਦੀ। ਜਦੋਂ ਅੰਮ੍ਰਿਤਸਰ ਜਾਂਦੇ ਸੀ ਉਦੋਂ ਫਿਰ ਉਹ ਤਿਆਰ ਹੁੰਦੇ ਸੀ, ਫਿਰ ਉਹਨਾਂ ਨੂੰ ਮੁੰਡਿਆਂ ਨੂੰ ਨਾਲ ਬਿਠਾ ਲੈਂਦੇ ਸੀ, ਫਿਰ ਛਤਰਾਣੇ ਵੱਡੇ ਅੱਡੇ ਤੋਂ ਚੜ੍ਹਦੇ ਸੀ ਬੱਸ 'ਤੇ, ਫਿਰ ਬਸ ਆਪਣੇ ਮਹੀਨੇ ਦੋ ਪਿੱਛੋਂ 'ਤੇ ਅੰਮ੍ਰਿਤਸਰ ਉਹ ਗੇੜਾ ਲਾ ਹੀ ਆਉਂਦੇ ਸੀ, ਕੱਪੜੇ ਜੁੱਤੀਆਂ ਜੋ ਵੀ ਉਹਨਾਂ ਨੂੰ ਉੱਧਰ ਉਹਨਾਂ ਦੇ ਯਾਰ ਦੋਸਤ ਸੀ। ਜ਼ਮੀਨ ਸਾਡੀ ਸੀ, ਹੁਣ ਆ ਕੇ ਜ਼ਮੀਨ ਅਸੀਂ ਵੇਚੀ, ਠੇਕਾ ਠੁੱਕਾ ਵੀ ਲੈ ਕੇ ਆਉਂਦੇ ਹੁੰਦੇ ਸਨ, ਉਹ ਬੱਸ 'ਤੇ ਜਾਂਦੇ ਸਨ ਅੰਮ੍ਰਿਤਸਰ 'ਤੇ, ਫਿਰ ਦੂਰ ਪੈਂਦਾ ਨਾ ਬਹੁਤ। ਤੁਸੀਂ ਵੀ ਕਦੇ ਉਸ ਸਮੇਂ ਅੰਮ੍ਰਿਤਸਰ ਸਾਹਿਬ ਜਾ ਕੇ ਮੱਥਾ ਟੇਕਿਆ ਹੋਵੇ? ਤੁਹਾਡੀ ਮੰਮੀ ਨੇ ਜਾਂ ਸਾਰਾ ਪਰਿਵਾਰ ਕਦੇ ਅੰਮ੍ਰਿਤਸਰ ਸਾਹਿਬ ਗਏ ਸੀ? ਉਸ ਉਮਰ 'ਚ ਵਿਆਹ ਤੋਂ ਪਹਿਲਾਂ ਦੀ ਗੱਲ ਕਰੀਏ, ਉਸ ਉਮਰ 'ਚ ਕਦੇ ਤੁਸੀਂ ਗਏ ਹੋ? ਨਹੀਂ, ਸਾਲ 'ਚ ਇੱਕ ਗੇੜਾ ਤਾਂ ਸਾਡਾ ਲੱਗ ਹੀ ਜਾਂਦਾ ਸਾਰੇ ਪਰਿਵਾਰ ਦਾ, ਸਾਰੇ ਪਰਿਵਾਰ ਦਾ। ਜਿਵੇਂ ਹੁਣ ਕੋਈ ਰਿਸ਼ਤੇਦਾਰੀ 'ਚ ਵਿਆਹ, ਸਾਡੇ ਉੱਧਰ ਚਾਚੇ ਬਾਬੇ ਜਿਹੜੇ ਮਤਲਬ ਇਹਨਾਂ ਦਾ ਮੇਰੇ ਪਿਓ ਦਾ ਸ਼ਰੀਕਾ ਬਲਾਦਰੀ ਸੀ, ਉਹਨਾਂ 'ਚ ਉਹ ਸਾਡੇ ਘਰ ਵਿਆਹਾਂ 'ਤੇ ਆਉਂਦੇ ਸੀ, ਅਸੀਂ ਉਹਨਾਂ ਘਰ ਜਾਂਦੇ ਸਾਂ। ਫਿਰ ਵਾਰੀ ਨਾਲ ਸਾਨੂੰ ਇੱਕ ਵਾਰੀ ਜਿਵੇਂ ਵੀ ਮੇਰਾ ਪਿਓ ਕਹਿ ਦਿੰਦਾ ਸੀ ਐਤਕੀ ਤੇਰੀ ਵਾਰੀ, ਅਗਲੀ ਵਾਰੀ ਕੰਤੇ ਨੂੰ ਖੜਾਂਗੇ, ਅਗਲੀ ਵਾਰੀ ਫਿਰ ਵੱਡਿਆਂ ਦਾ ਮੁਕਾਬਲਾ ਹੁੰਦਾ ਸੀ ਵੀ ਇੱਕ ਜਾਣੇ ਨੇ ਘਰ ਰਹਿਣਾ। ਕਦੀ ਮੇਰਾ ਪਿਓ ਜਾਂਦਾ ਸੀ, ਕਦੀ ਮਾਂ ਘਰ ਰਹਿੰਦੀ ਸੀ, ਐਵੇਂ ਵੰਡ ਕੇ ਸਾਰੇ ਘਰਾਂ 'ਚ ਅੱਧੇ ਅੱਧੇ ਜੀ ਜਾਂਦੇ ਸੀ, ਅਤੇ ਅੱਧੇ ਅੱਧੇ ਅਸੀਂ ਸਾਲ 'ਚ ਸਾਨੂੰ ਗੇੜਾ ਲੱਗ ਹੀ ਜਾਂਦਾ ਸੀ ਉੱਧਰ ਰਿਸ਼ਤੇਦਾਰੀ 'ਚ। ਫਿਰ ਅਸੀਂ ਅੰਮ੍ਰਿਤਸਰ ਵੀ ਮੱਥਾ ਟੇਕ ਕੇ ਆਉਂਦੇ ਸੀ, 10-15 ਦਿਨ ਅਸੀਂ ਲਾ ਕੇ ਆਉਂਦੇ ਸੀ। ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਘੋੜੀਆਂ 'ਤੇ ਜਾਂ ਬੱਸਾਂ ਗੱਡੀਆਂ 'ਤੇ ਤੁਸੀਂ ਅੰਮ੍ਰਿਤਸਰ ਜਾਂਦੇ ਹੁੰਦੇ ਵਿਆਹਾਂ 'ਤੇ ਜਾਣਾ ਵਾਰੋ ਵਾਰੀ, ਅਤੇ ਫਿਰ ਹੁਣ ਇੱਥੋਂ ਮੈਨੂੰ ਤੁਹਾਡੇ ਹੀ ਵਿਆਹ ਦੀ ਗੱਲ ਯਾਦ ਆਉਂਦੀ ਹੈ, ਤੁਹਾਡਾ ਵਿਆਹ ਕਦੋਂ ਕਿਹੜੀ ਉਮਰ 'ਚ ਹੋਇਆ? ਮੇਰਾ ਵਿਆਹ ਛੋਟੀ ਦਾ ਹੀ ਹੋ ਗਿਆ ਸੀ, ਮਤਲਬ ਵੀ ਮੈਂ 18 ਸਾਲ ਦੀ ਸੀ ਜਦੋਂ ਮੇਰਾ ਵਿਆਹ ਹੋ ਗਿਆ ਸੀ। ਫਿਰ 15-16 ਸਾਲ ਦੀ ਸਮੇਂ ਜਦੋਂ ਲੱਗ ਪਏ ਸੀ ਕਰਨ ਵੀ ਹੁਣ ਕੁੜੀ ਜਵਾਨ ਹੋ ਗਈ ਹੈ, ਫਿਰ ਮੇਰੀ ਦਾਦੀ ਨੇ ਮੇਰੇ ਕੋਲ ਪਿਓ ਨੂੰ ਕੋਲ ਬਿਠਾ ਕੇ ਕਹਿਣਾ ਵੀ ਹੁਣ ਆਉਂਦੀ ਕੁੜੀ ਲਈ ਕੋਈ ਘਰ ਵੇਖੋ। ਰਿਸ਼ਤੇ ਬਹੁਤ ਆਉਂਦੇ ਸੀ, ਕਦੀ ਕਿਸੇ ਕਿਤੇ 10 ਪਾ ਦੇਣੀ, ਕਦੀ ਕਿਤੇ 10 ਪਾ ਦੇਣੀ। ਫਿਰ ਮੇਰੀ ਇਹ ਤਮੰਨਾ ਸੀ ਕਿ ਉਹ ਸਾਡੇ ਘਰ ਵਿੱਚ ਮੀਟ ਸ਼ਰਾਬ ਬਹੁਤ ਜ਼ਿਆਦਾ ਚੱਲਦਾ ਸੀ, ਅਸੀਂ 20-25 ਮੁਰਗੇ ਅਤੇ ਇੱਕ ਘਰ ਨੇ ਰੱਖੇ ਹੁੰਦੇ ਸੀ। ਅੱਜ ਇੱਕ ਘਰ ਮੁਰਗੇ ਬਣ ਗਏ, ਕੱਲ੍ਹ ਦੂਜੇ ਘਰ ਬਣ ਗਏ, ਸ਼ਰਾਬ ਵੀ ਘਰ ਦੀ ਕੱਢ ਕੇ ਪੀਂਦੇ ਸੀ, ਕਿਉਂ ਮੇਰੇ ਪਾਪੇ ਹੋਣਾਂ ਕੋਲ ਬਹੁਤ ਆਉਂਦੇ ਸੀ ਅਫਸਰ। ਫਿਰ ਸ਼ਰਾਬ ਤੋਂ ਮੈਨੂੰ ਬਹੁਤ ਨਫ਼ਰਤ ਆਉਂਦੀ ਸੀ, ਮੀਟ ਸ਼ਰਾਬ ਮੈਨੂੰ ਚੰਗਾ ਨਹੀਂ ਸੀ, ਬਿਲਕੁਲ ਵੀ ਚੰਗਾ ਨਹੀਂ ਸੀ ਲੱਗਦਾ, ਨਾ ਹੀ ਮੈਂ ਖਾਧਾ ਸੀ ਕਦੇ, ਨਾ ਮੈਂ ਕਦੇ ਬਣਾਇਆ ਸੀ। ਮੈਨੂੰ ਤਾਂ ਭਾਂਡੇ ਧੋਣ ਤੋਂ ਵੀ ਹਿਚਕੀ ਆਉਂਦੀ ਸੀ ਵੀ ਮੈਂ ਭਾਂਡੇ ਕਿਵੇਂ ਧੋਵਾਂ। ਮੈਂ ਆਪਦੀ ਮਾਂ ਨੂੰ ਕਹਿ ਦਿੰਦੀ ਸੀ ਮੈਂ ਨਹੀਂ ਭਾਂਡੇ ਧੋਣੇ, ਫਿਰ ਉਹ ਖਾਲ 'ਚ ਰੱਖ ਕੇ ਭਾਂਡੇ ਵਾਹਵਾ ਰੋੜ ਰੜ ਜਾਂਦਾ ਸੀ, ਉੱਤੋਂ ਫਿਰ ਅਸੀਂ ਬਾਅਦ 'ਚ ਧੋਂਦੇ ਸੀ। ਫਿਰ ਮੇਰੀ ਇਹ ਹੀ ਤਮੰਨਾ ਸੀ ਵੀ ਇਹ ਪਰਮਾਤਮਾ ਮੈਨੂੰ ਮੀਟ ਸ਼ਰਾਬ ਵਾਲਾ ਅੱਗੋਂ ਘਰ ਨਾ ਮਿਲੇ ਜਦੋਂ ਮੇਰੇ ਮੰਗਣ ਵਿਆਹ ਆਉਂਦੀ। ਪਹਿਲਾਂ ਤਾਂ ਮੈਨੂੰ ਇਹ ਪਤਾ ਹੀ ਨਹੀਂ ਸੀ ਕਦੇ ਵੀ ਮੈਂ ਇਹ ਘਰ ਛੱਡ ਕੇ ਵੀ ਕਦੇ ਚਲੇ ਜਾਂਗੀ। ਉਹ ਜਦੋਂ ਫਿਰ ਮੰਗਣ ਵਿਆਹ ਦੀ ਗੱਲ ਕਰਦੇ ਸੀ ਤੇ ਫਿਰ ਮੈਨੂੰ ਹੋਣਾ ਵੀ ਹੁਣ ਮੈਨੂੰ ਮੰਗਣ ਵਿਆਹਣਗੇ ਤੇ ਜੇ ਅੱਗੇ ਵੀ ਸ਼ਰਾਬੀ ਹੋ ਗਏ ਮੀਟ ਹੋ ਗਿਆ ਮੈਨੂੰ ਤੇ ਬੜਾ ਔਖਾ ਹੋ ਜਾਏਗਾ, ਪਰ ਮੇਰੀ ਪਰਮਾਤਮਾ ਨੇ ਨੇੜੇ ਹੋ ਕੇ ਸੁਣੀ, ਮੈਨੂੰ ਅੱਗੋਂ ਵੈਸ਼ਨੂੰ ਪਰਿਵਾਰ ਮਿਲੇ। ਤੇ ਕਿਹੜੇ ਸੰਚ ਤੁਹਾਡਾ ਵਿਆਹ ਹੋਇਆ ਤੇ ਕਿਵੇਂ ਤੁਹਾਡੇ ਰਿਸ਼ਤਾ ਕਿਵੇਂ ਹੋਇਆ, ਕੀ ਹਿਸਾਬ ਹੁੰਦੇ ਸੀ ਉਦੋਂ ਵਿਆਹਾਂ ਦੇ? ਰਿਸ਼ਤਾ ਮੇਰਾ ਐਵੇਂ ਹੋਇਆ ਸੀ ਵੀ ਜਿਹੜੀ ਮੇਰੀ ਸੱਸ ਸੀ ਤੇ ਮੇਰੀ ਚਾਚੀ ਸੀ ਇੱਕ ਪਿੰਡ ਦੀਆਂ ਸੀ, ਪਿੱਛੋਂ ਪਾਕਿਸਤਾਨ 'ਚੋਂ, ਇਹਨਾਂ ਦਾ ਕਤਲੂਈ ਪਿੰਡ ਸੀ, ਇਹ ਇਕੱਠੀਆਂ ਉੱਥੇ ਖੇਡੀਆਂ ਪਲੀਆਂ ਵੀ ਭੈਣਾਂ ਹੀ ਸਨ, ਅਤੇ ਫਿਰ ਇਹਨਾਂ ਦਾ ਉਹਨਾਂ ਨਾਲ ਆਉਣ ਜਾਣ ਸੀ, ਅਤੇ ਉਹ ਫਿਰ ਮੇਰੀ ਸੱਸ ਨੇ ਉਹਨੂੰ ਕਿਹਾ ਹੋਣਾ ਵੀ ਤੂੰ ਰਿਸ਼ਤਾ ਕਰਾ, ਫਿਰ ਉਹਨੇ ਆਖਿਆ ਵੀ ਮੈਂ ਆਪਣੇ ਜੇਠ ਦੀ ਮੇਰਾ ਪਿਓ ਮੇਰੀ ਚਾਚੀ ਦਾ ਜੇਠ ਲੱਗਦਾ ਸੀ ਵੀ ਮੈਂ ਉਹਦਾ ਕਰਾ ਦੇਣੀ। ਇਸ ਤਰ੍ਹਾਂ ਗੱਲਬਾਤ ਚੱਲੀ, ਫਿਰ ਮੇਰਾ ਰਿਸ਼ਤਾ ਹੋ ਗਿਆ, ਮੈਂ 2 ਸਾਲ ਮੰਗੀ ਰਹੀ। ਅਤੇ ਪਹਿਲਾਂ ਤਾਂ ਉਹ ਕਦੇ ਸਾਡੇ ਘਰ ਵੀ ਜਿਵੇਂ ਮੇਰੀ ਚਾਚੀ ਦੀ ਭੈਣ ਸੀ ਉਹ ਕਦੇ ਆਉਂਦੇ ਜਾਂਦੇ ਸੀ, ਫਿਰ ਜਦੋਂ ਮੈਂ ਮੰਗੀ ਗਈ ਸਾਂ ਫਿਰ ਮਨ੍ਹਾ ਕਰਤਾ ਸੀ ਵੀ ਉਦੋਂ ਐਵੇਂ ਦਾ ਸਿਸਟਮ ਹੁੰਦਾ ਸੀ ਵੀ ਕੋਈ ਉਹਨਾਂ ਦਾ ਜੀ ਇੱਥੇ ਨਹੀਂ ਆਉਣਾ ਚਾਹੀਦਾ ਸਾਡੇ ਪਿੰਡ, ਅਤੇ ਉਦੋਂ ਐਵੇਂ ਦਾ ਹੀ ਰਿਵਾਜ਼ ਸੀ। ਜਦੋਂ ਕੁੜੀ ਮੰਗੀ ਜਾਂਦੀ ਸੀ ਫਿਰ ਨਾ ਕੋਈ ਸਹੁਰਿਆਂ ਦਾ ਆਉਂਦਾ ਸੀ, ਨਾ ਕੋਈ ਵਿਆਹ ਕਰਕੇ ਬਸ ਸਿੱਧਾ ਜਾਂਦੀ ਸੀ। ਅਤੇ ਜਦੋਂ ਤੁਹਾਡੀ ਮੰਗਣੀ ਹੋਈ ਤੁਸੀਂ ਦੱਸਿਆ ਤੁਸੀਂ ਕੋਈ ਫੋਟੋ ਵੇਖੀ ਜਾਂ ਮਤਲਬ ਕਿਸੇ ਦੀ ਫੋਟੋ ਵਿਖਾਈ ਤੁਹਾਨੂੰ ਜਾਂ ਤੁਹਾਡੀ ਕੋਈ ਫੋਟੋ ਭੇਜੀ, ਕੋਈ ਐਵੇਂ ਦਾ ਰਿਵਾਜ਼ ਸੀ ਉਦੋਂ?
ਨਾ ਉਦੋਂ ਤੇ ਕੁੜੀ ਵੀ ਨਹੀਂ ਸੀ ਵੇਂਦਾ ਮੁੰਡਾ ਵੇਖਣ ਜਾਂਦੇ ਸੀ ਸਿਰਫ ਬੰਦੇ ਬੰਦੇ ਉਹ ਵੀ ਇੱਕ ਦੋ ਜਾਣੇ ਮੇਰਾ ਚਾਚਾ ਤੇ ਮੇਰਾ ਪਿਓ ਗਏ ਸੀ ਤੇ ਬਸ ਰੁਪਈਆ ਤਾਰ ਕੇ ਤੇ ਆ ਕੇ ਉਹਨਾਂ ਕਹਿਤਾ ਵੀ ਅਸੀਂ ਮੁੰਡਾ ਮੰਨ ਲਾਇਆ ਬਾਅਦ 'ਚ ਫਿਰ ਉਹਨਾਂ ਛੁਹਾਰਾ ਲਾਇਆ ਫਿਰ ਜਦੋਂ ਛੁਹਾਰਾ ਲਾਇਆ ਫਿਰ ਜਿਹੜੀ ਕੋਈ ਛਾਪ ਛੂਪ ਜੋ ਛੁਹਾਰੇ ਦਾ ਹੁੰਦਾ ਹੈ ਉਹ ਮੇਰੀ ਚਾਚੀ ਤੇ ਚਾਚਾ ਲੈ ਕੇ ਗਏ ਸੀ ਫਿਰ ਕੋਈ ਨਹੀਂ ਜਾਂਦਾ ਦੁਬਾਰੇ ਬਸ ਉਹ ਹੀ ਛੁਹਾਰਾ ਲਾ ਆਏ ਸੀ ਫਿਰ 2 ਸਾਲ ਮੈਂ ਮੰਗੀ ਰਹੀ 2 ਸਾਲ ਬਾਅਦ ਮੇਰਾ 81 'ਚ ਵਿਆਹ ਹੋ ਗਿਆ 16 ਸਾਲਾਂ ਦੀ ਤੁਹਾਡੀ ਮੰਗਣੀ ਹੋ ਗਈ ਫਿਰ 18 'ਚ ਵਿਆਹ ਹੋ ਗਿਆ 18 ਸਾਲਾਂ ਦੀ ਹੋਈ 19 ਲੱਗਾ ਸੀ ਜਦੋਂ ਮੇਰਾ ਵਿਆਹ ਹੋ ਗਿਆ ਜਦੋਂ ਵਿਆਹ ਨੇੜੇ ਆ ਗਿਆ ਉਦੋਂ ਫਿਰ ਕਿਵੇਂ ਉਦਾਸੀ ਸੀ ਕਿ ਘਰ ਛੱਡ ਕੇ ਜਾਣਾ ਪਏਗਾ ਜਾਂ ਮਨ 'ਚ ਥੋੜਾ ਚਾਅ ਵੀ ਸੀ ਕਿ ਆਪਣਾ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨੀ ਹੈ ਨਵੇਂ ਘਰ ਜਾ ਕੇ ਤੇ ਬਾਕੀ ਭੈਣ ਭਰਾਵਾਂ ਦਾ ਕੀ ਮਨ ਸੀ ਉਹਨਾਂ ਦਾ ਮਤਲਬ ਕੀ ਰਿਐਕਸ਼ਨ ਸੀ ਨਹੀਂ ਉਦੋਂ ਸਾਰੇ ਬੱਚੇ ਭੋਲੇ ਹੁੰਦੇ ਸੀ ਕੁੜੀਆਂ ਵੀ ਬਹੁਤ ਔਖਾ ਸੀ 2-2 ਮਹੀਨੇ ਜਿੰਨਾ ਚਿਰ ਵਿਆਹ ਧਰਿਆ ਰਹਿੰਦਾ ਸੀ ਕੁੜੀ 1-2 ਵਾਰੀ ਦਿਨ 'ਚ ਜ਼ਰੂਰ ਰੋਂਦੀ ਸੀ ਜਦੋਂ ਉਹਦੀ ਕੋਈ ਚੀਜ਼ ਖਰੀਦ ਕੇ ਲਿਆਉਂਦੇ ਸੀ ਵੀ ਹਾਂ ਤੇਰੇ ਸੂਟ ਲਿਆਉਂਦੇ ਨੇ ਆ ਰਜਾਈਆਂ ਲਿਆਉਂਦੀਆਂ ਉਦੋਂ ਹੀ ਕੁੜੀ ਅੰਦਰ ਵੜ ਕੇ ਮੈਂ ਤੇ ਆਪ ਬਹੁਤ ਰੋਂਦੀ ਸਾਂ ਵੀ ਮੈਂ ਕਿਵੇਂ ਜਾਵਾਂਗੀ ਹੁਣ ਦਾ ਜ਼ਮਾਨਾ ਤੇ ਬੜਾ ਚੁਸਤ ਚਲਾ ਕੇ ਉਦੋਂ ਨਹੀਂ ਸੀ ਇਹੋ ਜਿਹਾ ਹਿਸਾਬ ਉਦੋਂ ਇੰਜੀ ਅਜੀਬ ਹੀ ਲੱਗਦਾ ਸੀ ਵੀ ਕਿਵੇਂ ਇਹ ਘਰ ਛੱਡ ਕੇ ਮੈਂ ਕਿਵੇਂ ਜਾਵਾਂਗੀ ਤੇ ਕਦੀ ਬਹੁਤ ਰੋਂਦੀਆਂ ਸੀ ਕੁੜੀਆਂ ਮਾਵਾਂ ਧੀਆਂ ਤੁਸੀਂ ਇਕੱਠੇ ਵੀ ਰੋਏ ਵਿਆਹ ਤੋਂ ਪਹਿਲਾਂ ਦੀ ਗੱਲ ਹੈ ਵੀ ਮਾਵਾਂ ਧੀਆਂ ਤੁਸੀਂ ਜਾਂ ਦੋਵੇਂ ਭੈਣਾਂ ਇਕੱਠੇ ਤੁਸੀਂ ਰੋਏ ਹੋਵੋ ਵੀ ਇਹ ਮਾਂ ਨੇ ਸੋਚਿਆ ਹੋਏ ਵੀ ਮੇਰੀ ਧੀ ਛੱਡ ਕੇ ਘਰ ਚਲੇ ਜਾਏਗੀ ਨਵੇਂ ਘਰ ਚਲੇ ਜਾਏਗੀ ਕੋਈ ਐਸੀ ਗੱਲ ਕੋਈ ਚੇਤਾ ਕੋਈ ਐਸੀ ਗੱਲ ਹੋਈ ਹੋਏ ਹਾਂ ਬਹੁਤ ਜਦੋਂ ਫਿਰ ਮੈਂ 2 ਸਾਲ ਪਹਿਲਾਂ ਮੰਗੀ ਸਾਂ ਫਿਰ ਇਹਨਾਂ ਨੂੰ ਛੁਹਾਰਾ ਵੀ ਮੁੰਡੇ ਦੀ ਛੁਹਾਰਾ ਲੈ ਕੇ ਗਏ ਸੀ ਮੇਰੀ ਚਾਚੀ ਚਾਚਾ ਫਿਰ ਉਹਨਾਂ ਅੱਗੋਂ ਸ਼ਗਨ ਭੇਜਿਆ ਸੀ ਮੇਰੇ ਵਾਸਤੇ ਉਹਨਾਂ ਵੀ ਛਾਪ ਭੇਜੀ ਸੀ ਸੂਟ ਭੇਜੇ ਸੀ ਫਿਰ ਉਹ ਸਾਰੀਆਂ ਚਾਚੀਆਂ ਤਾਈਆਂ ਇਕੱਠੀਆਂ ਹੋ ਕੇ ਫਿਰ ਜਦੋਂ ਸ਼ਗਨ ਦਾ ਜਿੱਦਣ ਸ਼ਗਨ ਦੀ ਤਿਆਰੀ ਕੀਤੀ ਵੀ ਅੱਜ ਇਹਨੂੰ ਸ਼ਗਨ ਲਾਉਣਾ ਫਿਰ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਰੋਂਦੀ ਰਹੀ ਫਿਰ ਮੇਰੀ ਮਾਂ ਵੀ ਮੇਰੇ ਗੱਲ ਅਲੱਗ ਅਲੱਗ ਰੋਵੇ ਭੈਣ ਵੀ ਭਰਾ ਵੀ ਸਾਰੇ ਹੀ ਰੋਂਦੇ ਸਨ ਮੇਰੇ ਚਾਚੇ ਤਾਈਆਂ ਕੁੜੀਆਂ ਵੀ ਐਵੇਂ ਹੀ ਸੀ ਬਸ ਰੋਂਦਿਆਂ ਨੂੰ ਵੇਖ ਕੇ ਸਾਰੇ ਰੋਣ ਲੱਗ ਜਾਂਦੇ ਮੇਰਾ ਪਿਓ ਫਿਰ ਮੈਨੂੰ ਚੁੱਪ ਕਰਾਉਂਦਾ ਕਰਾਉਂਦਾ ਉੱਚੀ ਉੱਚੀ ਉਹ ਵੀ ਰੋਣ ਲੱਗ ਗਿਆ ਬਹੁਤ ਰੋਇਆ ਵਾ ਇਹ ਸੱਚਾਈ ਹੈ ਕੋਈ ਝੂਠ ਨਹੀਂ ਹੈਗਾ ਮੇਰਾ ਚਾਚਾ ਵੀ ਖੁਦ ਜਿਹੜਾ ਮੇਰਾ ਰਿਸ਼ਤਾ ਕਰਕੇ ਆਇਆ ਸੀ ਉਹ ਵੀ ਰੋਇਆ ਕਿੰਨੇ ਪਿਆਰ ਸੀ ਉਦੋਂ ਰਿਸ਼ਤਿਆਂ 'ਚ ਇੱਕ ਰੋਂਦੇ ਨੂੰ ਵੇਖ ਕੇ ਸਾਰੇ ਪਰਿਵਾਰ ਨੇ ਰੋ ਪੈਣਾ ਗੱਲ ਲੱਗਦਾ ਕਿ ਸਾਰੇ ਰੋਏ ਜਿਸ ਦਿਨ ਫਿਰ ਰਿਸ਼ਤਾ ਜਿਸ ਦਿਨ ਪਹਿਲੇ ਇੱਕ ਦਿਨ ਦੀ ਗੱਲ ਦੱਸੀ ਵੀ ਸਾਰੇ ਦਿਨ ਰੋਂਦੇ ਰਹੇ ਉਸ ਦਿਨ ਫਿਰ ਰਾਤੀ ਨੀਂਦ ਆ ਗਈ ਸੀ ਜਾਂ ਬਸ ਐਵੇਂ ਫਿਰ ਪਰਿਵਾਰ ਰੋ ਕੇ ਮਨ ਹਲਕਾ ਹੋ ਗਿਆ ਸੀ ਮਨ ਹਲਕਾ ਹੋ ਗਿਆ ਫਿਰ ਰਜੇਵਿਆਂ 'ਚ ਰੁੱਝ ਗਏ ਫਿਰ ਇੱਕ ਦੂਜੇ ਵੱਲ ਉਹਦੀ ਵੀ ਮੰਗਣੀ ਹੋਈ ਹੈ ਉਹਦੀ ਵੀ ਹੋਈ ਹੈ ਕੁਛ ਥੋੜ੍ਹਾ ਬਹੁਤਾ ਚਾਅ ਵੀ ਹੁੰਦਾ ਹੈ ਕੁਛ ਬਸ ਗਮੀ ਵੀ ਹੁੰਦੀ ਹੈ ਫਿਰ ਵੇਖੋ ਵੇਖੀ ਫਿਰ ਸਹੁਰਿਆਂ ਦੀਆਂ ਕੁੜੀਆਂ ਗੱਲਾਂ ਕਰਦੀਆਂ ਨੇ ਤੇਰੀ ਸੱਸ ਕਿਵੇਂ ਦੀ ਹੈ ਤੇਰੇ ਸਹੁਰੇ ਮਾਪਿਆਂ ਤੋਂ ਚੋਰੀ ਚੋਰੀ ਫਿਰ ਐਵੇਂ ਇਹਨਾਂ ਗੱਲਾਂ 'ਚ ਪੈ ਜਾਈਦਾ ਬਸ ਫਿਰ ਮੇਰੇ ਸਹੁਰੇ ਨੇ ਕਿਹਾ ਵੀ ਅਸੀਂ ਵੈਸ਼ਨੂੰ ਰੋਟੀ ਸਾਨੂੰ ਚਾਹੀਦੀ ਫਿਰ ਵੈਸ਼ਨੂੰ ਰੋਟੀ ਬਣਾਈ ਹਲਵਾਈ ਪਾਇਆ ਕਈ ਦਿਨ ਮਠਿਆਈਆਂ ਬਣਾਈਆਂ ਫਿਰ ਬਹੁਤ ਜਿਹੜੀ ਬਰਾਤ ਆਈ ਸੀ ਸਾਰੇ ਮੰਨ ਗਏ ਸੀ ਵੀ ਇਹਨਾਂ ਬਹੁਤ ਹੀ ਸੋਹਣਾ ਵਿਆਹ ਕੀਤਾ ਵੀ ਇਹੋ ਜਿਹੀ ਜਨ ਦੀ ਸੇਵਾ ਕਦੀ ਨਹੀਂ ਅਸੀਂ ਬੜੀਆਂ ਬਰਾਤਾਂ 'ਤੇ ਗਏ ਹਾਂ ਇਹੋ ਜਿਹੀ ਸੇਵਾ ਨਹੀਂ ਕਦੀ ਹੋਈ ਜਿਹੋ ਜਿਹੀ ਮਨਾਵੀਆਂ ਨੇ ਸੇਵਾ ਕੀਤੀ ਫਿਰ ਉਸ ਸਮੇਂ ਅਨੁਸਾਰ ਮੈਨੂੰ ਦਾਜ ਵੀ ਬਹੁਤ ਜ਼ਿਆਦਾ ਦਿੱਤਾ ਸੀ ਵੀ ਉਦੋਂ ਬਿਸਤਰੇ ਪੇਟੀਆਂ ਪੱਖੇ ਜੋ ਵੀ ਰਿਵਾਜ਼ ਹੁੰਦਾ ਸੀ ਉਦੋਂ ਸਾਰਾ A-to-Z ਮੱਝਾਂ ਤੋਂ ਲੈ ਕੇ ਸਾਰਾ ਹੀ ਦਾਜ ਮੈਨੂੰ ਦਿੱਤਾ ਸੀ ਸੋਨਾ ਬਹੁਤ ਪਾਇਆ ਸੀ ਉਦੋਂ ਆ AC-UC ਐਵੇਂ ਦੀਆਂ ਕੋਈ ਚੀਜ਼ਾਂ ਤਾਂ ਹੁੰਦੀਆਂ ਨਹੀਂ ਸੀ ਬਸ ਜੋ ਵੀ ਸਮੇਂ ਦੇ ਹਿਸਾਬ ਨਾਲ ਫਿਰ ਉਦੋਂ ਲੋਕ ਵਿਖਾਲਾ ਪਾਉਂਦੇ ਸੀ ਫਿਰ ਲੋਕ ਵੇਖਣ ਆਏ ਬੱਲੇ ਬੱਲੇ ਬੜਾ ਦਾਜ ਆਇਆ ਰੋਟੀ ਦਾ ਬੜਾ ਦਾਜ ਆਇਆ ਰੋਟੀ ਦਾ ਬਸ ਐਵੇਂ ਉਦੋਂ ਐਵੇਂ ਦੇ ਰਿਵਾਜ਼ ਸੀ ਹੁਣ ਤਾਂ ਕੋਈ ਨਾ ਵਿਖਾਲਾ ਪਾਉਂਦਾ ਨਾ ਕੋਈ ਦਾਜ ਵੇਖਦਾ ਨਾ ਕੋਈ ਦਾਜ ਦੀ ਗੱਲ ਕਰਦਾ ਅਤੇ ਜਦੋਂ ਤੁਹਾਡੀ ਜਦੋਂ ਬਰਾਤ ਆਈ ਹੈ ਜੰਝ ਆਈ ਉਹ ਕਿਵੇਂ ਉਦੋਂ ਘੋੜੀਆਂ ਅਤੇ ਗੱਡੀਆਂ ਅਤੇ ਕੀ ਹਿਸਾਬ ਸੀ ਉਦੋਂ ਜੰਝਾਂ ਬਰਾਤਾਂ ਦਾ ਬਸ ਇੱਕ ਕਾਰ ਲਿਆਉਂਦੇ ਸੀ ਇੱਕ ਅੱਧੀ ਕੁੜੀ ਬਿਠਾਉਣ ਵਾਸਤੇ ਬਾਕੀ ਬਸ ਤੇ ਕਿਵੇਂ ਬਹੁਤ ਹੀ ਮਤਲਬ ਬਹੁਤ ਬਰਾਤ ਆਈ ਆ ਉਦੋਂ ਛੋਟੇ ਜਿਹੇ ਵਿਆਹ ਹੁੰਦੇ ਨਹੀਂ ਵਾਧੂ ਬਰਾਤ ਆਈ ਸੀ ਤੇ ਜਿਹੜੀ ਜਦੋਂ ਤੁਹਾਡਾ ਵਿਆਹ ਹੋ ਗਿਆ ਫਿਰ ਨਵੇਂ ਘਰ ਆ ਕੇ ਕੋਈ ਫਰਕ ਲੱਗਿਆ ਵੀ ਕਹਿਣ ਦਾ ਭਾਵ ਵੀ ਪੁਰਾਣੇ ਘਰ ਨਾਲੋਂ ਇੱਕ ਨਵੀਂ ਜ਼ਿੰਦਗੀ ਸ਼ੁਰੂ ਕੀਤੀ ਉਦੋਂ ਉਸ ਸਮੇਂ ਕੀ ਦਿਲ ਦੇ ਵਿੱਚ ਚੱਲਦਾ ਸੀ ਕਿਹੋ ਜਿਹਾ ਉਹ ਕਿਹੋ ਜਿਹੀਆਂ ਯਾਦਾਂ ਬਣੀਆਂ ਕਿਹੋ ਜਿਹਾ ਸਫ਼ਰ ਸੀ ਉਹ ਵਾਲਾ ਕੋਈ ਡਰ ਸੀ ਜਾਂ ਚਾਅ ਸੀ ਕਿਵੇਂ ਦੇ ਰੀਤੀ ਰਿਵਾਜ਼ ਸੀ ਸਾਰਾ ਕੁਛ ਕਿਵੇਂ ਸੀ ਬਸ ਸਹੀ ਸੀ ਕਿਉਂ ਅਸੀਂ ਡੇਰੇ ਤੇ ਰਹਿੰਦੇ ਸਾਂ ਅਸੀਂ ਡੇਰੇ ਸਾਡਾ ਆਪਣਾ ਪਰਿਵਾਰ ਸੀ ਉੱਥੇ ਸਾਰਾ ਸਹੁਰੇ ਮੇਰੇ ਪਿੰਡ 'ਚ ਰਹਿੰਦੇ ਸੀ ਆਂਢ ਗੁਆਂਢ ਦੀਆਂ ਕੁੜੀਆਂ ਸੀ ਸਾਰਾ ਦਿਨ ਮੇਰੇ ਕੋਲ ਆ ਕੇ ਬਹਿ ਜਾਂਦੀਆਂ ਸੀ ਬਸ ਪਿੰਡ ਸੀ ਪਿੰਡ ਦੇ ਤਰ੍ਹਾਂ ਤਰ੍ਹਾਂ ਦੇ ਲੋਕ ਸੀ ਘੁੰਡ ਕੱਢ ਕੇ ਬਾਹਰ ਨਿਕਲਣਾ ਹੁੰਦਾ ਸੀ ਮੈਂ 2-3 ਸਾਲ ਮੈਂ ਘੁੰਡ ਵੀ ਕੱਢਦੀ ਰਹੀ ਜਦੋਂ ਕਿਤੇ ਘਰ ਕਿਸੇ ਦੇ ਵਿਆਹ ਫੰਕਸ਼ਨ ਜਾਂ ਗੁਰਦੁਆਰੇ ਜਾਣਾ ਫਿਰ
ਡਬਲ ਚੁੰਨੀ ਲੈ ਕੇ ਜਾਣਾ, ਇੱਕ ਸੂਟ ਨਾਲ ਦੀ ਚੁੰਨੀ ਲੈਣੀ, ਉੱਤੇ ਫੁਲਕਾਰੀ ਜਾਂ ਮਤਲਬ ਜਿਹੜੀ ਉੱਤੇ ਦੂਹਰੀ ਚੁੰਨੀ, ਉਹ ਸਾਰੀਆਂ ਜਿਹੜੀਆਂ ਉਦੋਂ ਦੀਆਂ ਜਨਾਨੀਆਂ ਸਭ ਨੂੰ ਪਤਾ, ਉਹ ਦੂਹਰੀ ਚੁੰਨੀ ਉੱਤੇ ਲੈ ਕੇ ਜਾਣੀ ਹੁੰਦੀ ਸੀ ਅਤੇ ਇਕੱਲੀਆਂ ਨਹੀਂ ਸੀ, ਇਕੱਲਿਆਂ ਬਾਹਰ ਨਹੀਂ ਨਿਕਲਣਾ। ਮੈਂ ਤਾਂ ਕਈ ਸਾਲ ਹੀ ਆਪਦੇ ਘਰੋਂ ਜਿਹੜਾ ਕੂੜਾ ਸਵਾਹ ਹੁੰਦਾ ਸੀ ਉਹ ਵੀ ਇੱਕ ਗੁੱਠ 'ਚ ਜਗ੍ਹਾ ਬਣਾਈ ਸੀ, ਉਹ ਉੱਥੇ ਹੀ ਸੁੱਟ ਦੇਣਾ। ਮੁੜ ਕੇ ਅੱਠੀ ਦਸੀਂ ਦਿਨੀ ਚੂੜੀ ਨੇ ਆਉਣਾ, ਉਹਨੇ ਚੁੱਕ ਕੇ ਲੈ ਜਾਣਾ, ਗੇਟ ਨਹੀਂ ਖੁੱਲ੍ਹ, ਸਾਰਾ ਦਿਨ ਬਾਹਰ ਨਹੀਂ ਨਿਕਲਣਾ। ਚੰਗਾ ਪਰਿਵਾਰ ਸੀ, ਸੱਸ ਸਹੁਰਾ ਚੰਗੇ ਸੀ, ਸਹੁਰਾ ਮੇਰਾ ਬੜਾ ਗੁਣੀ ਗਿਆਨੀ ਸੀ, ਬਹੁਤ ਮਤਲਬ ਪੰਜ ਬਾਣੀਆਂ ਦਾ ਅਤੇ ਸੁਖਮਨੀ ਸਾਹਿਬ ਦਾ ਪਾਠ ਉਹ ਰੋਜ਼ ਜਵਾਨੀ ਕਰਦੇ ਸਨ, ਬਹੁਤ ਉਹ ਸਾਖੀਆਂ ਕਹਾਣੀਆਂ ਸੁਣਾਉਂਦੇ ਸਨ, ਮੈਨੂੰ ਵੀ ਸੁਣਾਉਂਦੇ ਸਨ, ਮੇਰੇ ਤੋਂ ਕਈ ਵਾਰਾਂ ਬਹਿ ਕੇ ਸੁਣ ਵੀ ਜਾਂਦੇ ਸਨ ਕਿ ਤੂੰ ਸੁਣਾ ਤੈਨੂੰ ਕੁਛ ਆਉਂਦਾ, ਅਤੇ ਫਿਰ ਮੈਨੂੰ ਸੰਗ ਲੱਗਦੀ ਸੀ, ਕਹਿੰਦੇ ਨਹੀਂ ਨਹੀਂ ਤੂੰ ਆਹ ਸਾਖੀ ਮੈਨੂੰ ਸੁਣਾ ਲੈ, ਉਹ ਕਿਤਾਬ ਲਿਆ ਕੇ ਦਿੰਦੇ ਸੀ, ਫਿਰ ਆਖਣਾ ਹਾਂ ਠੀਕ ਹੈ ਅਤੇ ਉਹ ਤੋਂ ਵਧੀਆ ਪੜ੍ਹ ਲੈਂਦੀ ਹਾਂ। ਇਹ ਵਧੀਆ ਸਨ, ਮਿਹਨਤੀ ਪਰਿਵਾਰ ਸੀ ਸਾਰਾ, ਤੜਕੇ ਉੱਠ ਕੇ ਦੁੱਧ ਦਾ ਵੀ ਕੰਮ ਕਰਦੇ ਸੀ, ਕੋਈ ਜਣਾ ਦੁੱਧ ਲੈਣ ਚਲੇ ਜਾਂਦਾ ਸੀ, ਕੋਈ ਮੱਝਾਂ ਚੋਣ ਚਲੇ ਜਾਂਦਾ ਸੀ। ਮੇਰੀ ਸੱਸ ਦੇ ਹੱਥਾਂ 'ਤੇ ਵੀ ਮਤਲਬ ਉਹਨੂੰ ਚਮੜੀ ਦਾ ਕਸੂਰ ਹੋਇਆ ਸੀ, ਉਹ ਕੰਮ ਨਹੀਂ ਸੀ ਕਰ ਸਕਦੀ। ਇੱਥੇ ਮੈਨੂੰ ਪੂਰਾ ਕੰਮ ਵੀ ਨਹੀਂ ਸੀ ਅਜੇ, ਵੀ ਉਮਰ ਮੇਰੀ ਜ਼ਿਆਦਾ ਨਹੀਂ ਸੀ ਹੈਗੀ, ਫਿਰ ਮੈਨੂੰ ਸਾਰੇ ਕੰਮਾਂ ਦੀ ਵੀ ਜਾਚ ਆ ਗਈ, ਫਿਰ ਸਰ ਘਰ ਦਾ ਕੰਮ ਮੈਂ ਸੰਭਾਲਿਆ। ਵਧੀਆ ਸੀ, ਵੈਸ਼ਨੂੰ ਸੀ, ਫਿਰ ਮੈਨੂੰ ਕੋਈ ਦਿੱਕਤ ਨਹੀਂ ਲੱਗੀ, ਕੋਈ ਜ਼ਿਆਦਾ ਪ੍ਰਾਹੁਣੇ ਨਹੀਂ ਸੀ ਆਉਂਦੇ, ਕੋਈ ਮੀਟ ਸ਼ਰਾਬ ਦਾ ਹੈ ਨਹੀਂ ਸੀ। ਇਹ ਤਿੰਨ ਭਰਾ ਸੀ, ਇੱਕ ਇਹਨਾਂ ਦੀ ਭੈਣ ਸੀ, ਬਸ ਬੇਬੇ ਸੀ, ਬਾਪੂ ਸੀ, ਮਾਂ ਨੂੰ ਬੇਬਿਆਂ ਦੇ ਸੀ, ਪਿਓ ਨੂੰ ਬਾਪੂ ਆਉਂਦੇ ਸਨ, ਅਤੇ ਬਾਪੂ ਇਹਨਾਂ ਦਾ ਬੜਾ ਗੁਣੀ ਗਿਆਨੀ ਸੀ, ਉਹ ਜ਼ਿਆਦਾ ਪੈਲੀ 'ਤੇ ਹੀ ਰਹਿੰਦੇ ਸਨ, ਸਵੇਰੇ ਸ਼ਾਮ ਘਰ ਆਉਂਦੇ ਸੀ, ਗੇੜਾ ਲਾ ਜਾਂਦੇ ਸੀ, ਸਵੇਰੇ ਆ ਕੇ ਆਉਣ ਸਾਰ ਰੱਖਣਾ, ਮੇਰਾ ਨਾਂ ਨਾ ਬਲਜੀਤ ਰੱਖ ਲਿਆ, ਬਲਜੀਤ ਮੈਨੂੰ ਮਿੱਠਾ ਪਾਣੀ ਬਣਾ ਦੇ, ਬਲਜੀਤ ਮੈਨੂੰ ਮਿੱਠੀ ਲੱਸੀ ਬਣਾ ਦੇ ਦਹੀਂ ਦੀ ਭੰਨ ਕੇ, ਬਸ ਐਵੇਂ ਦੀਆਂ ਉਹਨਾਂ ਦੀਆਂ ਛੋਟੀਆਂ ਛੋਟੀਆਂ ਡਿਮਾਂਡਾਂ ਹੁੰਦੀਆਂ ਸੀ, ਲੈ ਮੇਰਾ ਝੱਗਾ ਧੋ ਦੇ, ਝੱਗਾ ਲਾ ਕੇ ਦੇਣਾ, ਮੈਂ ਧੋ ਦੇਣਾ, ਫਿਰ ਮੈਨੂੰ ਬੜੀਆਂ ਆਸ਼ੀਰਵਾਦਾਂ ਦੇਣੀਆਂ, ਤੂੰ ਬਹੁਤ ਚੰਗੀ ਆ, ਰੱਬ ਨੇ ਤੈਨੂੰ ਬੜੇ ਭਾਗ ਲਾਉਣੇ ਨੇ, ਪਰ ਮੈਂ ਤਾਂ ਖਰੇ ਵੇਖਣੇ ਨੇ ਕਿ ਨਹੀਂ ਵੇਖਣੇ, ਪਰ ਤੈਨੂੰ ਪਰਮਾਤਮਾ ਨੇ ਬਹੁਤ ਭਾਗ ਲਾਉਣੇ ਨੇ। ਮੈਨੂੰ ਹੁਣ ਵੀ ਉਹ ਗੱਲਾਂ ਯਾਦ ਨੇ ਵੀ ਉਹਨਾਂ ਦੀ ਆਸ਼ੀਰਵਾਦ ਨਾਲ ਮੈਨੂੰ ਪਰਮਾਤਮਾ ਨੇ ਕਿਰਪਾ ਕਰਕੇ ਬਹੁਤ ਭਾਗ ਲਾਏ ਨੇ। ਫਿਰ ਅੱਗੇ ਜਦੋਂ 2 ਸਾਲ ਡੇਰੇ ਦਾ ਐਡਾ ਵੱਡਾ ਪਰਿਵਾਰ ਛੱਡ ਕੇ, 60-70 ਜੀ ਛੱਡ ਕੇ, ਇੰਨੇ ਭੈਣ ਭਰਾ ਛੱਡ ਕੇ, ਇੱਥੇ ਛੋਟਾ ਜਿਹਾ ਪਰਿਵਾਰ, ਬੇਬੇ ਬਾਪੂ 3 ਭਰਾ ਸੀ ਇਹ ਅਤੇ 1 ਭੈਣ ਸੀ, ਛੋਟਾ ਜਿਹਾ ਪਰਿਵਾਰ 5-7 ਜਣਿਆਂ ਦਾ, ਅਤੇ ਫਿਰ ਕਿਵੇਂ ਦਿਲ ਲੱਗ ਗਿਆ ਜਾਂ ਕਦੀ ਮਨ 'ਚ ਗੱਲ ਆਈ ਵੀ ਮੈਂ ਇੰਨਾ ਵੱਡਾ ਪਰਿਵਾਰ ਛੱਡ ਕੇ ਕਿੱਥੇ ਆ ਗਈ ਹਾਂ, ਜਾਂ ਐਵੇਂ ਦੀ ਕੋਈ ਉਦਾਸੀ ਮਨ ਦੇ ਵਿੱਚ ਪਰਿਵਾਰ ਨੂੰ ਛੱਡਣ ਤੋਂ ਲੈ ਕੇ ਆਈ ਕੋਈ ਐਵੇਂ ਦੀ ਗੱਲ? ਫਿਰ ਆਉਂਦਾ ਵੀ ਸੀ, ਕਦੇ ਨਹੀਂ ਨਹੀਂ ਸੀ ਦਿਲ ਲੱਗਦਾ, ਫਿਰ ਆਂਢ ਗੁਆਂਢ ਚੰਗਾ ਸੀ, ਗੁਆਂਢ ਦੀਆਂ ਕੁੜੀਆਂ ਮੇਰੇ ਕੋਲ ਆ ਜਾਂਦੀਆਂ ਸੀ, ਕਦੀ ਮੇਰੇ ਤੋਂ ਚਾਦਰ ਸਿੱਖ, ਕਦੀ ਸਿਲਾਈਆਂ ਸਿੱਖ, ਕੁੜੀਆਂ 3-4 ਆ ਕੇ ਬੈਠੀਆਂ ਰਹਿੰਦੀਆਂ ਸੀ। ਇੱਕ ਸਾਡੇ ਸਾਹਮਣੇ ਘਰ ਹੁੰਦਾ ਸੀ ਬੇਬੇ ਘੁੰਮਣ, ਉਹ ਆ ਜਾਂਦੀ ਸੀ, ਬਸ ਗਲੀ ਕੋਰਨਰ 'ਤੇ ਘਰ ਸੀ, ਆਵਾਜਾਈ ਲੋਕਾਂ ਨੂੰ ਲੰਘਦਿਆਂ ਆਉਂਦਿਆਂ ਵਿੱਚੋਂ ਗੇਟ ਦਿਓ ਵੇਖਦੇ ਰਹਿੰਦੇ ਸੀ, ਬਸ ਹੌਲੀ ਹੌਲੀ ਫਿਰ ਘਰ ਦੀ ਜੀ ਲੱਗ ਜਾਂਦਾ। ਥੋੜ੍ਹੇ ਦਿਨ ਹੀ ਫਿਰ ਮੇਰੇ ਪੇਕੇ ਨੇੜੇ ਸੀ, ਉਹ ਮੈਨੂੰ ਮਿਲ ਜਾਂਦੇ ਸੀ, ਕਦੀ ਮੇਰਾ ਭਰਾ ਮੈਨੂੰ ਲੈ ਜਾਂਦਾ ਸੀ, 2 ਦਿਨ ਮੈਂ ਰਹਿ ਆਉਂਦੀ ਸਾਂ, ਜ਼ਿਆਦਾ ਚਿਰ ਤਾਂ ਮੈਂ ਰਹਿ ਨਹੀਂ ਸੀ ਸਕਦੀ ਕਿਉਂ ਮਾਤਾ ਕੰਮ ਨਹੀਂ ਸੀ ਕਰ ਸਕਦੇ, ਅਤੇ ਇਸੇ ਕਰਕੇ ਫਿਰ ਹੌਲੀ ਹੌਲੀ ਫਿਰ ਘਰ 'ਚ ਖੁੱਬ ਜਾਈਦਾ, ਫਿਰ ਲੋਕਾਂ ਵੱਲ ਵੇਖ ਕੇ ਫਿਰ ਦਿਲ ਲੱਗ ਗਿਆ। ਅਤੇ ਫਿਰ ਤੁਹਾਡਾ ਭਰਾ ਤੁਹਾਨੂੰ ਬੱਸ 'ਤੇ, ਮੋਟਰਸਾਈਕਲ 'ਤੇ, ਗੱਡੀ 'ਤੇ ਜਾਂ ਕਿਵੇਂ ਲੈਣ ਆਉਂਦੇ ਹੁੰਦੇ ਸੀ? 1-2 ਵਾਰੀਆਂ ਪਹਿਲਾਂ ਤਾਂ ਜਦੋਂ ਪਹਿਲੀ ਵਾਰ ਮੈਨੂੰ ਕਾਰ 'ਤੇ ਲੈਣ ਆਏ, ਦੂਜੀ ਵਾਰ ਫਿਰ ਉਹ ਕਾਰ ਕਰਕੇ ਮੈਨੂੰ ਲੈਣ ਆਏ, ਜਦੋਂ ਫਿਰ ਤੀਜੇ ਫਿਰ ਮੈਨੂੰ ਮਿਲਣ ਵਾਸਤੇ ਲੈਣ ਆਇਆ, ਮੇਰੇ ਪਾਪਾ ਕਹਿੰਦਾ ਵੀ ਲੈ ਆ 2 ਦਿਨ ਕੁੜੀ ਮਿਲ ਜਾਏਗੀ, ਅਤੇ ਮੇਰਾ ਭਰਾ ਮੈਨੂੰ ਘੋੜੀ 'ਤੇ ਲੈਣ ਆਇਆ, ਅਤੇ ਉਹਨੇ ਮੈਨੂੰ ਘੋੜੀ 'ਤੇ ਮਤਲਬ ਵੀ ਮੈਂ ਚਾਦਰ ਚੁਦਰ ਲੈ ਕੇ ਘੁੰਡ ਕੱਢ ਕੇ ਉਹਨੇ ਘੋੜੀ ਖਿਲਾਰ ਕੇ ਮੈਨੂੰ ਬਿਠਾ ਲਿਆ ਘੋੜੀ 'ਤੇ। ਜਦੋਂ ਘੋੜੀ ਗਲੀ ਦੇ ਵਿੱਚੋਂ ਲੰਘੀ, ਸਾਡੇ ਪਿੰਡ 'ਚ ਕਦੀ ਘੋੜੀਆਂ ਕਿਸੇ ਕੋਲ ਹੈ ਨਹੀਂ ਸੀ, ਉਹਨਾਂ ਵੇਖੀਆਂ ਨਹੀਂ, ਸਾਰੇ ਚੀਕਾਂ ਮਾਰਨ ਲੱਗੇ ਪਏ, ਉਹ ਗਿਆਨੀਆਂ ਦੀ ਰੋਟੀ ਘੋੜੀ 'ਤੇ ਜਾਂਦੀ, ਉਹ ਉਰੇ ਆ ਤੈਨੂੰ ਕੀ ਵਿਖਾਵਾਂ, ਉਰੇ ਆਉਂਦੇ ਨੂੰ ਕੀ। ਬੜਾ ਮੈਨੂੰ ਵੀ ਅਜੀਬ ਜਿਹਾ ਲੱਗਿਆ, ਫਿਰ ਮੈਂ ਬਾਅਦ 'ਚ ਕਹਿਤਾ ਆਪਦੇ ਪਿਓ ਨੂੰ ਵੀ ਮੈਂ ਮੈਨੂੰ ਅੱਜ ਤੋਂ ਅੱਗੇ ਘੋੜੀ 'ਤੇ ਨਾ ਲੈ ਕੇ ਆਇਓ। ਅੱਜ ਫਿਲਮਾਂ ਦੇ ਵਿੱਚ, ਗਾਣਿਆਂ ਦੇ ਵਿੱਚ ਲੋਕਾਂ ਦੇ ਸ਼ੌਂਕ ਨੇ ਘੋੜੀਆਂ ਰੱਖਣ ਦੇ, 5-5, 10-10 ਲੱਖ ਦੀ ਘੋੜੀ। ਸਮੇਂ ਦੀ ਤਬਦੀਲੀ ਵੇਖੋ ਕਿ ਉਦੋਂ ਇਸ ਚੀਜ਼ ਨੂੰ ਮਜ਼ਾਕ ਦੇ ਤੌਰ 'ਤੇ ਵੀ ਕਿਤੇ ਨਾ ਕਿਤੇ ਸਮਝਿਆ ਜਾਂਦਾ ਸੀ, ਪਰ ਅੱਜ ਉਹਨਾਂ ਚੀਜ਼ਾਂ ਨੂੰ ਲੋਕ ਸ਼ੌਂਕ ਦੇ ਤੌਰ 'ਤੇ ਹੀ ਵੇਖਦੇ ਨੇ। ਸੋ ਸਮੇਂ ਦੀ ਤਬਦੀਲੀ ਨੂੰ ਅਸੀਂ ਰੋਕ ਨਹੀਂ ਸਕਦੇ, ਸਮਾਂ ਚੱਲਦਾ ਰਹਿੰਦਾ, ਜ਼ਿੰਦਗੀ ਦਾ ਸਫ਼ਰ ਚੱਲਦਾ ਰਹਿੰਦਾ, ਅਤੇ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਵੱਖਰੀਆਂ ਵੱਖਰੀਆਂ ਚੀਜ਼ਾਂ ਵੇਖਣ ਨੂੰ ਮਿਲਦੀਆਂ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਟ੍ਰੇਨ ਦੇ ਸਫ਼ਰ ਵਿੱਚ ਆਪਾਂ ਪਿੰਡ, ਸ਼ਹਿਰ, ਵੱਖਰੀਆਂ ਵੱਖਰੀਆਂ ਥਾਵਾਂ ਵੇਖਦੇ ਹਾਂ, ਜੀਵਨ ਦੇ ਸਫ਼ਰ ਦੇ ਵਿੱਚ ਆਪਾਂ ਬੜਾ ਕੁਛ ਵੱਖਰਾ ਵੱਖਰਾ ਵੇਖਦੇ ਹਾਂ, ਵੱਖਰੇ ਵੱਖਰੇ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਐਕਸਪੀਰੀਅੰਸ ਕਰਦੇ ਹਾਂ, ਦੁੱਖ, ਸੁੱਖ, ਚਾਅ, ਖੇਡ
ਖੇਡਾਂ ਖੇਡਣੀਆਂ ਬਚਪਨ ਦੇ ਵਿੱਚ, ਫਿਰ ਵੱਡੇ ਹੋਣਾ ਪੜ੍ਹਾਈ ਕਰਨੀ, ਇਸ ਸਾਰਾ ਚੀਜ਼ਾਂ ਦੇਖਦੇ ਹਾਂ ਆਪਾਂ। ਇਸੇ ਤਰ੍ਹਾਂ ਇਹਨਾਂ ਨੂੰ ਸਵਾਲ ਪੁੱਛਦੇ ਰਹਾਂਗੇ, ਇਹਨਾਂ ਦੇ ਜੀਵਨ ਬਾਰੇ ਜਾਣਦੇ ਰਹਾਂਗੇ। ਸੋ ਅੱਗੇ ਫਿਰ ਤੁਹਾਡਾ ਮਤਲਬ ਅੱਗੇ ਦੇ ਸਫ਼ਰ ਬਾਰੇ ਕੁਝ ਦੱਸੋ ਵੀ ਵਿਆਹ ਹੋਣ ਤੋਂ ਬਾਅਦ, ਉਸ ਤੋਂ ਅੱਗੇ ਦਾ ਸਫ਼ਰ ਜਦੋਂ ਇੱਕ ਦੋ ਸਾਲ ਬਾਅਦ ਦਿਲ ਲੱਗ ਗਿਆ, ਕਿਉਂਕਿ ਇੱਥੇ ਆ ਕੇ ਇੱਕ ਨਵਾਂ ਜਨਮ ਹੋਇਆ, ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਹੋਈ, ਸਾਰਾ ਪਰਿਵਾਰ ਛੱਡ ਕੇ ਇੱਕ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਹੋਈ ਵਿਆਹ ਤੋਂ ਬਾਅਦ। ਉਹ ਵਿਆਹ ਤੋਂ ਬਾਅਦ ਤੋਂ ਜਿਹੜੀ ਨਵੀਂ ਇੱਕ ਟ੍ਰੇਨ, ਜਿਵੇਂ ਕਹਿ ਲਈਏ ਆਪਾਂ ਕਿ ਆਪਾਂ ਬੱਸ ਬਦਲਦੇ ਹਾਂ ਜਦੋਂ ਕਿਸੇ ਸ਼ਹਿਰ, ਇੱਕ ਸ਼ਹਿਰ ਤੋਂ ਦੂਸਰੇ ਜਾਂਦੇ ਹਾਂ, ਆਪਾਂ ਉਸ ਸ਼ਹਿਰ ਪਹੁੰਚ ਕੇ ਬੱਸ ਬਦਲ ਕੇ ਆਪਾਂ ਅਗਲੇ ਸ਼ਹਿਰ ਦੀ ਬੱਸ ਲੈਂਦੇ ਹਾਂ। ਸੋ ਇੱਥੇ ਤੁਸੀਂ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਵਿਆਹ ਤੱਕ ਦੀ ਇੱਕ ਟ੍ਰੇਨ ਦੇ ਵਿੱਚ, ਵਿਆਹ ਹੋਣ ਤੱਕ ਦਾ ਸਫ਼ਰ ਤੈਅ ਕੀਤਾ, ਫਿਰ ਅੱਗੇ ਤੁਸੀਂ ਇੱਕ ਹਿਸਾਬ ਦੀ ਟ੍ਰੇਨ ਜਾਂ ਬੱਸ ਬਦਲੀ, ਵਿਆਹ ਹੋਇਆ, ਜ਼ਿੰਦਗੀ ਦਾ ਇੱਕ ਨਵਾਂ ਸਫ਼ਰ ਸ਼ੁਰੂ ਹੋਇਆ, ਉਹਦੇ ਬਾਰੇ ਦੱਸੋ ਕਿ ਉਹ ਕਿਵੇਂ ਬੀਤਿਆ। ਬਸ ਉਹ ਤਾਂ ਕੰਮਾਂ ਧੰਦਿਆਂ 'ਚ ਹੀ ਟਾਈਮ ਨਿਕਲ ਜਾਂਦਾ ਸੀ, ਦਿਲ 'ਤੇ ਫਿਰ ਹੌਲੀ ਹੌਲੀ ਲੱਗ ਹੀ ਜਾਂਦਾ ਹਰੇਕ। ਇਹ ਰੀਤੀ ਰਿਵਾਜ਼ ਹੈ ਨਾ, ਫਿਰ ਆਪਣੇ ਦੇਸ਼ ਦੀ ਪਰੰਪਰਾ ਹੈ। ਰਾਜੇ ਰਾਣੀਆਂ ਦੀਆਂ ਵੀ ਕੁੜੀਆਂ ਦੂਜੇ ਘਰ ਹੀ ਜਾ ਕੇ, ਉਹਨਾਂ ਨੂੰ ਇਹ ਹੁੰਦਾ ਵੀ ਅਸੀਂ ਜਾਣਾ ਤਾਂ ਹੈ ਹੀ ਹੈ, ਫਿਰ ਦਿਲ 'ਤੇ ਲੱਗ ਹੀ ਜਾਂਦਾ। ਉਸੇ ਤਰ੍ਹਾਂ ਜਿਵੇਂ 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 ਚਲੋ ਅੱਗੋਂ ਪਰਿਵਾਰ ਵੀ ਚੰਗਾ ਸੀ, ਕੋਈ ਸ਼ਰਾਬ ਨਹੀਂ ਸੀ ਪੀਂਦਾ, ਕੋਈ ਝਿੜਕ ਝੰਬ ਨਹੀਂ ਸੀ, ਸ਼ਹਿਰ ਵਰਗਾ ਪਿੰਡ ਸੀ, ਸਾਡੇ ਸਹੂਲਤਾਂ ਜਿਹੜੀਆਂ ਨਹੀਂ ਸੀ ਹੈਗੀਆਂ, ਇੱਥੇ ਸਾਰੀਆਂ ਸਹੂਲਤਾਂ ਸੀ, ਲਾਗੇ ਦੁਕਾਨਾਂ ਸੀ, ਚੰਗੇ ਚੰਗੇ ਗੁਰਦੁਆਰੇ ਸੀ, ਦਿਨ ਦਿਆਰ ਬਹੁਤ ਮੰਨਦੇ ਸੀ, ਮਤਲਬ ਵਿਸਾਖੀ ਦਿਵਾਲੀ ਲੋਹੜੀ ਜਿਵੇਂ ਮੇਲੇ ਮੇਲੇ ਵਾਕੂ ਹੁਣ ਵੀ ਸਾਡੇ ਪਿੰਡ 'ਚ ਹੁਣ ਵੀ ਵਿਸਾਖੀ ਅਤੇ ਗੁਰਪੁਰਬ ਗੁਰੂ ਨਾਨਕ ਦਾ ਨਗਰ ਕੀਰਤਨ ਨਿਕਲਦੇ ਨੇ। ਉਸ ਤਰ੍ਹਾਂ ਕਰਕੇ ਫਿਰ ਜਦੋਂ ਸਹੁਰਿਆਂ ਤੋਂ ਪੇਕੇ ਆਈਦਾ ਸੀ, ਫਿਰ ਚਾਣਾ ਸਾਰਾ ਦੱਸੀਦਾ ਸੀ ਵੀ ਸਾਡੇ ਆਹ ਹੈ ਸਾਡੇ ਆਹ ਹੈ, ਐਵੇਂ ਟਾਈਮ ਪਾਸ ਹੋ ਗਿਆ। ਫਿਰ ਮੇਰੇ ਵਿਆਹ ਤੋਂ ਡੇਢ ਸਾਲ ਬਾਅਦ ਮੇਰੀ ਵੱਡੀ ਬੇਟੀ ਹੋਈ। ਫਿਰ ਜਦੋਂ ਬੇਟੀ ਹੋਈ, ਫਿਰ ਮੈਨੂੰ ਸ਼ੁਰੂ ਤੋਂ ਹੀ ਇਹ ਸ਼ੌਂਕ ਸੀ ਵੀ ਮੈਨੂੰ ਹੁਣ ਤੱਕ ਵੀ, ਹੁਣ ਮੈਂ ਬਜ਼ੁਰਗ ਹੋ ਗਈ ਹਾਂ, ਪਰ ਮੈਨੂੰ ਹੁਣ ਵੀ ਇਹ ਆ ਵੀ ਮੈਨੂੰ ਪੜ੍ਹਨਾ ਚਾਹੀਦਾ ਸੀ। ਅਤੇ ਮੇਰਾ ਇਹ ਖੁੰਝਿਆ ਜਿਹੜਾ ਵੇਲਾ ਵੀ ਨਹੀਂ ਖੁੰਝਿਆ, ਵੇਲਾ ਖੰਝਾਇਆ ਵੀ ਨਹੀਂ, ਪੜ੍ਹ ਹੀ ਨਹੀਂ ਸਕੀ, ਕਿਉਂ ਹਾਲਾਤ ਹੀ ਐਵੇਂ ਦੇ ਸੀ, ਨਾ ਤਾਂ ਕੋਈ ਸਕੂਲ ਹੀ ਨਹੀਂ ਸੀ ਹੈਗਾ, ਪੜ੍ਹਨਾ ਕਿੱਥੇ ਸੀ, ਕੋਈ ਰਸਤਾ ਨਹੀਂ ਸੀ, ਉਹ ਮੈਂ ਦੱਸ ਹੀ ਚੁੱਕੀ ਹਾਂ। ਅੱਗੋਂ ਫਿਰ ਮੈਨੂੰ ਇਹ ਸੀ, ਤਮੰਨਾ ਇਹ ਸੀ ਵੀ ਮੇਰੇ ਬੱਚੇ ਨਾ ਕਦੀ ਅਧੂਰੇ ਰਹਿ ਜਾਣ, ਹੋਰ ਕੁਛ ਹੋਵੇ ਨਾ ਹੋਵੇ ਮੈਂ ਬੱਚਿਆਂ ਨੂੰ ਪੜ੍ਹਾਈ ਜਿੱਥੋਂ ਤੱਕ ਵੀ ਹੋ ਸਕੇ ਮੈਂ ਫੁੱਲ ਪੜ੍ਹਾਈ ਕਰਾਉਣ। ਫਿਰ ਬਸ ਜਦੋਂ ਹੋਈ, ਮੇਰੀ ਇਹੀ ਤਮੰਨਾ ਸੀ, ਮੈਂ ਇਹੀ ਆਉਂਦੀ ਸਾਂ ਵੀ ਮੈਂ ਇਹਨੂੰ ਬਹੁਤ ਪੜ੍ਹਾਉਣਾ ਹੈ, ਵੀ ਮੈਂ ਨਹੀਂ ਪੜ੍ਹ ਸਕੀ ਪਰ ਮੈਂ ਆਪਣੇ ਬੱਚੇ ਵੱਧ ਤੋਂ ਵੱਧ ਵੀ ਜਿੰਨਾ ਵੀ ਸਾਡੇ 'ਚ ਜ਼ੋਰ ਹੋਇਆ ਸੀ ਉਨੇ ਹੀ ਪੜ੍ਹਾਉਣੇ ਨੇ। ਪਿੰਦਰ ਪਾਉਣੇ 3 ਸਾਲਾਂ ਦੀ ਸੀ, ਫਿਰ ਅਸੀਂ ਉਹਨੂੰ ਪ੍ਰਾਈਵੇਟ ਸਕੂਲ 'ਚ ਪੜ੍ਹਨੇ ਪਾ ਤਾ, ਪਿੰਡ 'ਚ ਹੀ ਸਕੂਲ ਸੀ, ਅੰਗਰੇਜ਼ੀ ਸਕੂਲ ਸੀ। ਫਿਰ 3 ਕੁ ਸਾਲ ਉਹ ਪਿੰਡ ਪੜ੍ਹੀ, ਫਿਰ 4th ਕਲਾਸ ਤੋਂ ਉਹਨੂੰ ਪਾਤਣਾ ਪੜ੍ਹਨ ਲਾ ਤਾ। ਇੱਥੇ ਦੋਵੇਂ ਭੈਣਾਂ ਗਰਲੇ ਸਕੂਲ 'ਚ ਪੜ੍ਹੀਆਂ ਨੇ ਪਾਤਣਾ, ਅਤੇ ਪਿਆਰ ਬਹੁਤ ਮਿਲਿਆ ਮੇਰੀ ਬੇਟੀ ਨੂੰ ਮੇਰੇ, ਕਿਉਂ ਅਗਲੇ ਘਰ ਵੀ ਕੋਈ ਬੱਚਾ ਨਹੀਂ ਸੀ ਹੈਗਾ ਉਹਨਾਂ ਕੋਲ, ਮੇਰੇ ਹੀ ਬੱਚੇ ਪਹਿਲੋਂ ਹੋਏ, ਜੇਠ ਮੇਰੇ ਦਾ ਵਿਆਹ ਨਹੀਂ ਸੀ ਹੋਇਆ, ਦਿਓਰ ਮੇਰਾ ਪਟਿਆਲੇ ਪੜ੍ਹਦਾ ਸੀ ਉਹ ਛੋਟਾ ਸੀ, ਨਾਨ ਦੇ ਬੇਟੇ ਸੀ ਦੋ ਆਪਣੇ ਘਰ ਰਹਿੰਦੇ ਸੀ। ਦਾਦੀ ਨਾਲ ਬਹੁਤ ਪਿਆਰ ਸੀ ਦਾਦੀ ਦਾ, ਉਹ ਸਾਰਾ ਦਿਨ ਉਹਨੂੰ ਖਡਾਉਂਦੀ ਸੀ, ਬਸ ਕਦੀ ਕਿਸੇ ਦੇ ਘਰ ਲੈ ਜਾਣਾ, ਕਦੀ ਕਿਸੇ ਦੇ ਘਰ ਲੈ ਜਾਣਾ, ਜਦੋਂ ਉਹਨੇ ਘਰ ਆਉਣਾ ਮੈਂ ਦੁੱਧ ਪਿਆਉਣਾ, ਉਹਨੇ ਫਿਰ ਆਖਣਾ ਚੱਲੋ ਬਾਹਰ, ਬੜਾ ਉਹਨੇ ਤੰਗ ਕਰਨਾ ਸਾਨੂੰ, ਘਰ ਹੀ ਨਹੀਂ ਸੀ ਖਲੋਂਦੀ। ਫਿਰ ਮੈਂ ਉਹਦੀ ਦਾਦੀ ਨੂੰ ਆਖਣਾ ਤੁਸੀਂ ਇਹਨੂੰ ਭੈੜਾ ਗਜਾ ਦਿੱਤਾ ਵੀ ਇਹ ਤਾਂ ਘਰ ਹੀ ਨਹੀਂ ਬਹਿੰਦੀ, ਉਹਨੇ ਫਿਰ ਵਿਚਾਰੀ ਨੇ ਲੈ ਕੇ ਕੁੱਛੜ ਚੁੱਕ ਕੇ ਫਿਰ ਤੁਰ ਪੈਣਾ। ਐਵੇਂ ਬਸ ਸਮਾਂ ਲੰਘਦਾ ਗਿਆ। ਫਿਰ ਉਹਦੇ ਤੋਂ 3 ਸਾਲ ਬਾਅਦ ਫਿਰ ਕਿੰਦਰ ਹੋਈ, ਫਿਰ ਛੋਟੀ ਗੁੱਡੀ 2 ਸਾਲਾਂ ਦੀ ਸੀ, ਫਿਰ ਮੇਰੇ ਬੇਟਾ ਹੋਣ ਵਾਲਾ ਸੀ, ਫਿਰ ਮੇਰੇ ਮੰਮੀ ਡੈਡੀ ਉਹਨੂੰ ਲੈ ਗਏ ਵੀ ਅਸੀਂ ਇਹਨੂੰ ਵੀ ਤੇਰੇ ਕੋਲ ਬੱਚੇ ਨਹੀਂ ਸਾਂਭੇ ਜਾਣੇ। ਫਿਰ 3 ਸਾਲ ਹੋ ਰਹੀ ਹੈ ਮੇਰੇ ਪੇਕੇ, ਜਦੋਂ 4.5 ਸਾਲਾਂ ਦੀ ਹੋਈ ਫਿਰ ਉਹਨੂੰ ਵੀ ਅਸੀਂ ਜਾ ਕੇ ਪਾਤਣਾ ਪੜ੍ਹਨੇ ਪਾ ਦਿੱਤੀ। ਪਿੱਛੇ ਵੀ ਮੇਰਾ ਹੀ ਵਿਆਹ ਪਹਿਲੋਂ ਹੋਇਆ ਸੀ, ਉਹਨਾਂ ਕੋਲ ਵੀ ਬੱਚਾ ਕੋਈ ਨਹੀਂ ਸੀ, ਬੱਚੇ ਦਾ ਉਹਨਾਂ ਨੂੰ ਚਾਅ ਬੜਾ ਸੀ। ਉਹ ਪਿੰਦਰ ਨਾਲ ਵੀ ਬਹੁਤ ਪਿਆਰ ਕਰਦੇ ਸੀ, ਪਰ ਪਿੰਦਰ ਸਾਡੇ ਕੋਲ ਇਕੱਲੀ ਸੀ, ਅਸੀਂ ਉਹਨੂੰ ਘੱਲ ਨਹੀਂ ਸਕੇ। ਜਦੋਂ ਦੂਜੀ ਗੁੜੀਆ ਹੋਈ ਉਹਨੂੰ ਫਿਰ ਉਹ ਲੈ ਆਏ, ਉਹਨਾਂ ਬਹੁਤ ਹੀ ਮਤਲਬ ਮੇਰੀ ਭੈਣ ਵੀ ਕੁਆਰੀ ਸੀ, ਭਰਾ ਸੀ, ਸਾਰਾ ਦਿਨ ਉਹਨੂੰ ਗੋਦੀ ਚੁੱਕ ਕੇ ਰੱਖਦੇ ਸੀ, ਬਹੁਤ ਹੀ ਕੁੜੀ ਨਾਲ ਉਹਨਾਂ ਲਾਡ ਪਿਆਰ ਕੀਤਾ। ਫਿਰ ਉਹ ਆਖਣ ਲੱਗੇ ਵੀ ਮੇਰਾ ਪਿਓ ਆਖੇ ਕੁੜੀ ਸਾਨੂੰ ਦੇ ਦੇ, ਮੈਂ ਆਖਿਆ ਨਹੀਂ ਅੱਜ ਤਾਂ ਤੁਸੀਂ, ਜੇ ਕੱਲ੍ਹ ਨੂੰ ਫਿਰ ਸਾਰਿਆਂ ਆਪਣੇ ਘਰਾਂ ਬਾਹਰਾਂ ਵਾਲੇ ਹੋਣਾ ਹੈ, ਅਤੇ ਵੀ ਮੈਂ ਕੁੜੀ ਨਹੀਂ ਦੇ ਸਕਦੀ ਵੀ ਮੈਂ ਤਾਂ ਇਹਨੂੰ ਲਿਜਾਵਾਂਗੀ। ਫਿਰ 4.5 ਸਾਲਾਂ ਦੀ ਜਦੋਂ ਹੋਈ ਫਿਰ ਮੈਂ ਲਿਆ ਕੇ ਉਹਨੂੰ ਪਾਤਣਾ ਪੜ੍ਹਨੇ ਪਾ। ਉਦੋਂ ਬਾਅਦ 'ਚ ਮੇਰੇ ਭਰਾਵਾਂ ਦੇ ਵਿਆਹ ਹੋਏ, ਫਿਰ ਉਹਨਾਂ ਦੇ ਬੱਚੇ ਹੋ ਗਏ, ਫਿਰ ਉਹ ਵੀ ਆਪਣੇ ਘਰ ਬੱਚਿਆਂ 'ਚ ਬਿਜੀ ਹੋ ਗਏ। ਫਿਰ ਕਿੰਦਰ 2.5 ਸਾਲਾਂ ਦੀ ਸੀ, ਫਿਰ ਯਾਦਵਿੰਦਰ ਹੋਇਆ, ਫਿਰ ਯਾਦਵਿੰਦਰ ਤੋਂ 2.5 ਸਾਲ ਬਾਅਦ ਨਵਜੋਤ ਹੋਇਆ।